ਪਹਿਲਾਂ ਚੰਡੀ ਦੀ ਵਾਰ ਪੜ੍ਹ ਕੇ ਫਿਰ ਮੈਂ ਜਾਂਦਾ ਫਾਈਟ ਕਰਨ ਜੀ। ਤੁਹਾਨੂੰ ਸ਼ਹੀਦਾਂ ਦੀ ਧਰਤੀ ਤੋਂ ਆ ਉੱਥੋਂ ਹਨ ਤੇ ਕੁਦਰਤੀ ਤੌਰ ਤੇ ਵੀ ਹਰੇਕ ਸਿੱਖ ਦੇ ਬਲੱਡ 'ਚ ਹੈਗਾ ਹੀ ਆ ਲਾਣਾ ਹਨ ਉਹਨਾਂ ਦਾ ਬਾਅਦ ਪਤਾ ਨਹੀਂ ਹੈਗਾ ਨਿਹੰਗ ਸਿੰਘਾਂ ਦਾ ਲੈਵਲ ਹੈ ਕੀ। ਇੱਡੀ ਵੱਡੀ ਗੱਲ ਆ, ਇਟਸ ਅ ਬਿਗ ਸੈਲੀਬ੍ਰੇਸ਼ਨ। ਉਸ ਅੱਜ ਬੁਲੀ ਬਹੁਤ ਹੁੰਦਾ ਸਕੂਲ ਦੇ ਵਿੱਚ। ਹਾਂ ਇੱਕ ਵਾਰ ਮੈਨੂੰ ਬਹੁਤ ਕੁੱਟਿਆ ਤੇ ਫਿਰ ਮੈਂ ਕਿਹਾ ਨਹੀਂ ਬਹੁਤ ਹੋ ਗਿਆ ਹੁਣ। ਸਾਰੇ ਵੀਰੇ ਇੱਕ ਦੂਜੇ ਨੂੰ ਹੈਲਪ ਕਰਦੇ ਆ, ਇਹ ਸਾਰੇ ਜਾਣੇ ਆਪਣੇ ਦਿਮਾਗ ਚੋਂ ਕੱਢ ਦੇਣ। ਇਹ ਆਪਣੇ ਕੀ ਮੈਸੇਜ ਹੈ ਆਪਣੇ ਲੋਕਾਂ ਨੂੰ ਕਿ ਸ਼ਰਾਬ ਪੀਂਦਾ ਜਿਹੜੇ ਬੰਦੇ ਮੈਨੂੰ ਵਧੀਆ ਲੱਗੇ ਆ ਪਰਮਾਤਮਾ ਮੇਰੇ ਨੇੜੇ ਲਿਆਤੇ। ਭਾਈ ਜਗਰਾਜ ਸਿੰਘ Waheguru Ji Ki Fateh. Guys, welcome back to the Sikh Warrior Project podcast. We've got a special guest with us today. We got Yadwinder Singh, straight from Punjab, from Chumkur side. We also got Arandeep Singh with us, special guest. I thought you went, you know, he's a special guest. Yeah, well, another special guest, Arandeep Singh. But yeah, Yadwinder Singh, please introduce yourself. ਸਾਨੂੰ ਦੱਸੋ ਜਿਹਨਾਂ ਨੂੰ ਨਹੀਂ ਪਤਾ ਯਦਵਿੰਦਰ ਸਿੰਘ ਕੌਣ ਹੈ, ਉਹਨੂੰ please ਦੱਸੋ, and then we can get Arandeep as well after. ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਮੇਰਾ ਨਾਮ ਹੈਗਾ ਯਦਵਿੰਦਰ ਸਿੰਘ ਜੀ। ਮੈਂ ਪ੍ਰੋਫੈਸ਼ਨਲ MMA ਫਾਈਟਰ ਹਾਂ ਅਤੇ ਚਮਕੌਰ ਸਾਹਿਬ ਪੰਜਾਬ ਤੋਂ ਬਿਲੋਂਗ ਕਰਦਾ। ਅਤੇ ਮੈਂ ਪਹਿਲਾਂ ਉੱਥੇ ਹੀ ਆਪਣੀ ਗੇਮ ਸਟਾਰਟ ਕਰੀ ਸੀ ਭਲਵਾਨੀ ਤੋਂ, ਅਤੇ ਬਾਅਦ 'ਚੋਂ ਉਹਨੂੰ ਮੈਂ ਹੌਲੀ ਹੌਲੀ MMA ਦੇ ਵਿੱਚ ਸ਼ੁਰੂ ਤੋਂ ਹੀ MMA ਦੇ ਵਿੱਚ ਆਉਣਾ ਸੀਗਾ ਅਤੇ ਰੀਅਲ ਫਾਈਟ ਕਰਨੀ ਸੀਗੀ। ਅਤੇ ਰੀਅਲ ਫਾਈਟ ਦਾ ਬਾਅਦ 'ਚ ਪਤਾ ਲੱਗਿਆ ਉਹਦਾ ਨਾਮ MMA ਆ। ਅਤੇ ਫਿਰ ਇੱਦਾਂ ਕਰਕੇ ਫਿਰ MMA ਦੀ ਜਰਨੀ ਸਟਾਰਟ ਹੋਈ। ਪਹਿਲਾਂ ਭਲਵਾਨੀ ਤੋਂ ਸਟਾਰਟ ਕਰਿਆ ਮੈਂ ਜੀ ਚਮਕੌਰ ਸਾਹਿਬ। ਅੱਛਾ, ਸੋ ਕਿੱਡੀ ਵੱਡੀ ਗੱਲ ਆ, ਚਮਕੌਰ ਸਾਹਿਬ ਤੋਂ ਪੰਜਾਬ ਤੋਂ ਨਾ ਮੁੰਡਾ ਇੱਕ ਮੈਂ ਜੋ ਪਹਿਲੀ ਵਾਰੀ ਸੁਣਿਆ ਨਾ ਇਹ ਜਿਹੜੀ ਗੱਲ ਜੋ ਮੈਂ ਸੁਣੀ ਸੀ ਨਾ ਵੀਰੇ, ਮੈਂ ਕਿਹਾ ਕਿੱਡੀ ਖੁਸ਼ੀ ਵਾਲੀ ਗੱਲ ਆ ਹੈ ਨਾ। ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਤੁਸੀਂ ਅੱਜ ਕੱਲ੍ਹ ਚੀਜ਼ਾਂ ਸੁਣਦੇ ਆ ਗੱਭਰੂਆਂ ਦੀਆਂ ਯੰਗਸਟਰਾਂ ਦੀਆਂ ਹੈ ਨਾ, ਅਤੇ ਉਹ ਸ਼ਾਇਦ ਹੋਰ ਪਾਸੇ ਆ ਗੱਲਾਂ, ਪਰ ਬਹੁਤ ਘੱਟ ਸੁਣਦੇ ਤੁਸੀਂ। ਜਿਵੇਂ ਪੰਜਾਬ ਦਾ ਇੱਕ ਪ੍ਰੋਫੈਸ਼ਨਲ MMA ਫਾਈਟਰ ਆ, ਭਲਵਾਨੀ ਕਰਦਾ, ਸਿਹਤ ਆਦਿ ਵਧੀਆ ਰੱਖਦਾ, ਅਤੇ ਇਹ ਇੱਦਾਂ ਦੇ ਕੰਮ ਕਰਦੇ ਸੀ। ਜੋ ਪਹਿਲੀ ਵਾਰੀ ਮੈਂ ਇਸ ਗੱਲ ਸੁਣੀ ਸੀ ਨਾ, ਮੈਨੂੰ ਬਹੁਤ ਖੁਸ਼ੀ ਹੋਈ। ਸੋ ਅਸੀਂ ਤੁਹਾਡੇ ਲਈ ਬਹੁਤ ਧੰਨਵਾਦੀ ਹਾਂ, ਤੁਸੀਂ ਅੱਜ ਆਏ ਆ ਸਾਡੇ ਨਾਲ ਗੱਲਬਾਤ ਕਰਨੀ ਹੈ, ਅਤੇ ਆਪਾਂ ਬਸ ਇਹੀ ਜਾਣਕਾਰੀ ਲੈਣਾ ਚਾਹੁੰਦੇ ਤੁਹਾਡੇ ਤੋਂ ਅੱਜ ਵੀ ਇਹ ਕੰਮ ਸ਼ੁਰੂ ਕਿੱਦਾਂ ਹੋਇਆ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਜਿਨ੍ਹਾਂ ਨੂੰ ਨਹੀਂ ਪਤਾ ਨਾ। ਪਰ ਪਹਿਲੀ ਵਾਰੀ ਕਦੋਂ ਮਨ 'ਚ ਆਇਆ ਤੁਹਾਨੂੰ ਵੀ ਨਾ ਮੈਂ ਇਹ ਕੰਮ 'ਚ ਪੈਣਾ? ਪਹਿਲਾਂ ਜੀ ਪਹਿਲੀ ਗੱਲ ਤਾਂ ਚਮਕੌਰ ਸਾਹਿਬ ਤੋਂ ਹਨ ਜੀ, ਆਪਣੀ ਸ਼ਹੀਦਾਂ ਦੀ ਧਰਤੀ ਤੋਂ ਆ ਉੱਥੋਂ ਹਨ। ਅਤੇ ਕੁਦਰਤੀ ਤੌਰ 'ਤੇ ਵੀ ਹਰੇਕ ਸਿੱਖ ਦੇ ਬਲੱਡ 'ਚ ਹੈਗਾ ਹੀ ਆ ਲਾਣਾ ਹਨ ਜੀ। ਅਤੇ ਬਾਅਦ 'ਚ ਪਤਾ ਲੱਗ ਜਾਂਦਾ ਗੇਮ ਦਾ ਨਾਮ। ਤਾਂ ਪਹਿਲਾਂ ਮੈਂ WWE ਦੇਖੀ ਸੀਗੀ, ਅਤੇ WWE ਮੈਨੂੰ ਐਂ ਲੱਗਦਾ ਸੀ ਸੱਚੀ ਦੀ ਫਾਈਟ ਆ, ਇਹ ਤੁਹਾਡਾ ਲੱਗੇ ਰੀਅਲ ਆ। ਇਹ ਵੱਡਾ ਫੈਨ ਹੈ WWE ਦਾ। ਨਹੀਂ ਮੈਂ ਵੀ ਬਹੁਤ ਸੀਗਾ, ਮੈਂ ਫੈਨ ਇੱਦਾਂ ਸੀਗਾ ਜੇ ਕੋਈ ਮੈਨੂੰ ਕਹਿ ਦਿੰਦਾ ਸੀਗਾ ਨਕਲੀ ਆ ਸਕ੍ਰਿਪਟ ਆ ਕਿਸੇ, ਅਤੇ ਮੈਂ ਲੜਨ ਲੱਗ ਜਾ। ਅਤੇ ਮੈਂ ਸੋਚਿਆ ਵੀ ਨਹੀਂ ਮੈਂ WWE ਕਰਨੀ ਆ, ਕਿਉਂਕਿ ਸ਼ੁਰੂ ਤੋਂ ਮੈਨੂੰ ਸਪੋਰਟਸ ਦੇ ਵਿੱਚ ਹੀ ਸੀਗਾ, ਸਪੋਰਟਸ ਦੇ ਵਿੱਚ ਵੀ ਕੰਬੈਟ ਸਪੋਰਟਸ, ਕਿਉਂਕਿ ਮੈਂ ਲੜਾਈ ਕਰਨੀ ਛੋਟੇ ਹੁੰਦੇ ਅਤੇ ਇੱਦਾਂ ਮੈਂ ਫਾਈਟ ਕਰਨੀ। ਤਾਂ ਮੈਂ ਬਹੁਤ ਛੋਟਾ ਸੀਗਾ, ਮੈਂ ਆਪਣੇ ਤਾਏ ਹੁਣਾਂ ਦੇ ਘਰ ਜਾ ਕੇ ਨਾ, ਸਾਡੇ ਤਾਂ ਕੇਬਲ ਹੁੰਦੀ ਨਹੀਂ ਸੀਗੀ ਪਿੰਡ 'ਚ, ਅਤੇ ਮੈਂ ਸ਼ਹਿਰ ਜਾਂਦਾ ਹੁੰਦਾ ਸੀ, ਉਹਨਾਂ ਦੇ ਘਰ ਜਾ ਕੇ ਨਾ ਮੈਂ ਉਹ WWE ਦੇਖਦਾ ਹੁੰਦਾ ਸੀ। ਮੈਨੂੰ ਕਿਸੇ ਨੇ ਉਹੀ ਪੁੱਛ ਲਿਆ, ਮੇਰੀ ਭੈਣ ਨੇ, ਕਹਿੰਦੀ ਤੈਂ ਵੱਡਾ ਹੋ ਕੇ ਕੀ ਬਣਨਾ? ਅਤੇ ਸਭਾ ਦੇ ਦਿਨ ਸੀਗੇ ਆਪਣੇ ਸ਼ਹੀਦੀ ਦਿਹਾੜੇ ਹੁੰਦੇ ਵੀ, ਅਤੇ ਸ਼ਹੀਦੀ ਦਿਹਾੜੇ ਦੀ ਗੱਲ ਆ, ਅਤੇ ਮੈਂ ਉੱਥੇ ਸਭਾ 'ਤੇ ਉੱਥੇ ਸ਼ਹਿਰ ਜਾਂਦੇ ਹੁੰਦੇ ਸੀਗੇ, ਅਤੇ ਮੈਨੂੰ ਕਹਿੰਦੇ ਵੀ ਤੈਂ ਕੀ ਬਣਨਾ? ਮੇਰੇ ਮੂੰਹ 'ਚ ਆਪਣਾ ਨਿਕਲਿਆ, ਮੈਂ ਕਿਹਾ ਮੈਂ ਆਹ ਬਣਨਾ। ਅਤੇ ਗ੍ਰੇਟ ਕਾਲੀ ਨਹੀਂ ਸਟੋਨ ਕੋਲਡ ਅਤੇ ਰੌਕ ਦੀ ਕੋਈ ਫਾਈਟ ਚੱਲਦੀ ਸੀਗੀ ਭੈਣ 'ਤੇ, ਅਤੇ ਮੈਂ ਤੇ ਵੱਡੀ ਗੱਲ ਸੀ ਜਿੱਦਾਂ ਬੋਰਡ ਵੀ ਸੀ ਨਾ ਬਾਈਕ ਤੇ। ਹਾਂਜੀ ਸੌਰੀ ਮੇਨ ਤਾਂ ਉਹੀ ਸੀ, ਕਿਉਂਕਿ ਉਹ ਗੁਰੂ ਸਾਹਿਬ ਦੀ ਕਿਰਪਾ ਹਨ, ਹੁਕਮ ਹੋਣਾ ਹੁੰਦਾ, ਹੁਕਮ ਦਾ ਸਭਾ ਹਨ। ਤਾਂ ਉਹ ਹੁਕਮ ਹੋਣਾ ਸੀਗਾ, ਉਹ ਮਿਲਾਉਣਾ ਸੀਗਾ ਵੀ ਮੈਨੂੰ ਚੱਲਣਾ MMA ਦਾ ਕੋਈ ਦੂਰ ਤੱਕ ਨਾਮ ਨਹੀਂ ਸੀਗਾ ਉਦੋਂ, ਅਤੇ ਉਹ ਇੱਕ ਰਾਹ ਹੀ ਬਣਨਾ ਸੀਗਾ। ਤਾਂ ਉਹ ਰਾਹ ਬਣ ਗਿਆ ਉੱਥੇ। ਮੇਰੇ ਦਿਮਾਗ 'ਚ ਸੀਗਾ ਵੀ ਉਹ ਛੋਟੇ ਹੁੰਦੇ ਮੈਂ ਕਿਹਾ ਆਹ ਬਣੂਗਾ ਰੈਸਲਰ ਬਣੂਗਾ। ਅਤੇ ਉਸ ਟਾਈਮ ਮੈਂ ਆਈ ਥਿੰਕ 4th ਜਾਂ 5th 'ਚ ਸੀਗਾ ਜੀ। ਅਤੇ ਬਾਅਦ 'ਚੋਂ ਹੌਲੀ ਹੌਲੀ ਪੜ੍ਹਾਈ ਦਾ ਪ੍ਰੈਸ਼ਰ ਪੈ ਗਿਆ, ਘਰ ਦੇ ਕਹਿੰਦੇ ਪੜ੍ਹਾਈ ਕਰਨੀ ਹੈ ਨਾ, ਅਤੇ ਗਿਆ ਵੀ ਬਣਨਾ ਹੈ ਨਾ, ਅਤੇ ਉਹ ਦਿਮਾਗ 'ਚੋਂ ਹੌਲੀ ਹੌਲੀ ਕਰਕੇ ਨਿਕਲ ਗਿਆ। ਪਰ ਦਿਮਾਗ 'ਚ ਸੀਗਾ ਵੀ ਕਰਨਾ ਕੁਛ ਇੱਦਾਂ ਦਾ ਹੀ ਆ, ਵੀ ਲੜਨੇ ਵਾਲਾ ਹੈ ਨਾ ਇੱਦਾਂ ਕੁਛ। ਅਤੇ ਬਾਅਦ 'ਚੋਂ ਫਿਰ ਮੈਂ ਸਕੂਲ ਦੇ ਵਿੱਚ ਗਿਆ, ਫਿਰ ਮੈਂ ਮੋਟਾ ਬਹੁਤ ਸੀਗਾ ਜੀ, ਬਹੁਤ ਜ਼ਿਆਦਾ ਮੋਟਾ। ਅਤੇ ਉਸ ਟਾਈਮ ਨਾ ਮੈਨੂੰ ਬੁਲੀ ਬਹੁਤ ਹੁੰਦਾ ਸਕੂਲ ਦੇ ਵਿੱਚ। ਮੇਰਾ ਸਰੀਰ ਕੰਬਣ ਲੱਗ ਜਾਂਦਾ ਸੀਗਾ, ਜਾਂ ਮੇਰੇ ਕੋਲ ਕੋਈ ਕਰਦਾ ਸੀ ਨਾ, ਮੇਰੇ ਨਾਲ ਪੰਗਾ ਲੈਂਦਾ ਸੀ, ਕੋਈ ਅਟੈਕ ਕਰਦਾ ਸੀਗਾ, ਅਤੇ ਮੇਰੀ ਆਵਾਜ਼ ਕੰਬਣ ਲੱਗ ਜਾਂਦੀ ਸੀਗੀ, ਤਾਂ ਮੈਂ ਕੰਬਣ ਲੱਗ ਜਾਂਦਾ ਸੀਗਾ ਬਹੁਤ। ਠੀਕ ਹੈ। ਅਤੇ ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਇੱਦਾਂ ਦਾ ਮੈਨੂੰ ਇੱਕ ਚੀਜ਼ ਦਾ ਸੀਗਾ ਵੀ ਇਹ ਸਹਿਣਾ ਨਹੀਂ ਹੈਗਾ। ਇਹ ਸ਼ੁਰੂ ਤੋਂ ਅੰਦਰ ਤੋਂ ਪਤਾ ਨਹੀਂ ਕੁਦਰਤੀ ਤੌਰ 'ਤੇ ਸੀਗਾ ਅੰਦਰ ਤੋਂ ਵੀ ਸਹਿਣਾ ਨਹੀਂ ਹੈਗਾ ਇਹ,
ਵੀ ਚੇਂਜ ਕਰਨਾ ਆਪਣੇ ਆਪ ਨੂੰ। ਤੇ ਫਿਰ ਮੈਂ ਕਿਹਾ ਵੀ ਨਹੀਂ ਚੇਂਜ ਕਰਨਾ, ਦੇਖੀ ਜਾਊਗੀ। ਫਿਰ ਮੈਂ ਇੱਕ ਵਾਰ ਮੈਨੂੰ ਬਹੁਤ ਕੁੱਟਿਆ ਸਕੂਲ ਦੇ ਵਿੱਚ, ਤੇ ਫਿਰ ਮੈਂ ਕਿਹਾ ਨਹੀਂ ਬਹੁਤ ਹੋ ਗਿਆ ਹੁਣ। ਤੇ ਮੇਰਾ ਇੱਕ ਦੋਸਤ ਸੀਗਾ, ਉਹ ਬਹੁਤ ਤਕੜਾ ਜਿਹਾ ਲੱਗਦਾ ਹੁੰਦਾ ਸੀ ਮੈਨੂੰ। ਮੈਂ ਉਹਨੂੰ ਪੁੱਛਿਆ, ਉਹ ਵੀ ਉਸ ਸਾਲ ਹੀ ਭਲਵਾਨੀ ਕਰਨੀ ਸ਼ੁਰੂ ਕਰੀ ਸੀਗੀ ਉਹਨੇ, ਤੇ ਬਾਅਦ 'ਚ ਉਹ ਹਟ ਗਿਆ। ਉਹ ਜਿਵੇਂ ਕਹਿੰਦੇ ਨੇ ਗੁਰੂ ਸਾਹਿਬ ਨੇ ਬਣਾਉਣਾ ਹੁੰਦਾ ਵੀ ਆਹ ਬੰਦਾ ਵੀ ਇਹਦੇ ਥਰੂ ਵੀ ਤੈਂ ਇੱਥੇ ਜਾਣਾ। ਉਦੋਂ ਕਿੰਨੀ ਉਮਰ ਸੀ ਤੁਹਾਡੀ? ਮੈਂ ਸੀਗਾ ਜੀ ਉਦੋਂ 12 ਸਾਲ ਦਾ, 11-12 ਸਾਲ ਦਾ ਸੀਗਾ। ਅੱਛਾ ਠੀਕ ਆ। ਹਾਂਜੀ। ਤੇ ਫਿਰ ਮੈਂ ਉਹਨੂੰ ਮਿਲਿਆ, ਮੈਂ ਕਿਹਾ ਤੂੰ ਤਕੜਾ, ਮੈਂ ਕਿਹਾ ਤੂੰ ਤਕੜਾ ਵੀ ਤੂੰ ਕੀ ਕਰਦਾ? ਕਹਿੰਦਾ ਮੈਂ ਘੁਲਦਾ। ਮੈਂ ਕਿਹਾ ਮੈਂ ਵੀ ਘੁਲਣਾ। ਤੇ ਬਾਅਦ ਚੋਂ ਇੱਕਦਮ ਫਲੈਸ਼ਬੈਕ ਵੱਜਿਆ ਵੀ ਮੈਂ ਵੀ ਪਹਿਲਾਂ ਵੀ ਮੈਂ ਸੋਚਦਾ ਹੁੰਦਾ ਸੀ ਨਾ ਵੀ ਆਹੀ ਕਰਨਾ। ਤੇ ਮੈਨੂੰ ਮੈਂ ਅਖਾੜੇ 'ਚ ਗਿਆ ਉੱਥੇ, ਤੇ ਮੈਂ ਆਪਣੇ ਡੈਡੀ ਨੂੰ ਲੈ ਕੇ ਗਿਆ। ਮੈਂ ਕਿਹਾ ਪਾਪਾ ਮੈਂ ਘੁਲਣਾ। ਡੈਡੀ ਕਿਉਂਕਿ ਇਕੱਲਾ ਮੁੰਡਾ ਸੀ, ਪਹਿਲਾਂ ਮੇਰੇ ਸਿਰ 'ਚ ਛੋਟੇ ਹੁੰਦੇ ਸੱਟ ਲੱਗੀ ਸੀ। ਓਕੇ। ਤੇ ਮੈਂ ਬਹੁਤ ਟਾਈਮ ਇੱਕ ਤਰ੍ਹਾਂ ਕੋਮਾ 'ਚ ਰਿਹਾ ਮੈਂ ਕਾਫੀ ਟਾਈਮ ਤੱਕ ਹੀ। ਤੇ ਆਲਮੋਸਟ ਮਹੀਨਾ 1.5 ਮਹੀਨਾ ਤੱਕ ਘਰਦਿਆਂ ਨੇ ਲੜਾਈ 'ਚ ਹੋਈ ਸੀ ਜਦੋਂ ਮੈਂ ਛੋਟਾ ਹੁੰਦਾ ਖੇਡਦੇ ਅੱਛਾ ਠੀਕ ਹੈ। ਤੇ ਬਹੁਤ ਜਿਵੇਂ ਕਹਿੰਦੇ ਆ ਬਾਬਾ ਬੁੱਢਾ ਜੀ ਜਾਣਾ ਕਦੇ ਕਿਤੇ, ਹਮ ਜੇ ਘਰ ਦੇ ਆਪਣੇ ਸਾਰੇ ਉੱਥੇ ਸਾਰੇ ਕਹਿੰਦੇ ਮਨ ਮੰਗਦੇ ਆ ਹਨਾ। ਤੇ ਮੈਨੂੰ ਛੋਟੇ ਹੁੰਦੇ ਸਟੋਰੀਆਂ ਸੁਣਾਉਣੀਆਂ ਵੀ ਅਸੀਂ ਇੱਥੇ ਤੇ ਕਰਕੇ ਤੈਨੂੰ ਮੰਗਿਆ ਹਨਾ, ਤੈਨੂੰ ਬਾਬਾ ਬੁੱਢਾ ਜੀ ਤੋਂ ਲਿਆਂਦਾ ਸੀ ਤੇ ਰਿਖਾ ਕਰਿਆ। ਤੇ ਉਹਨਾਂ ਦੇ ਮਨ 'ਚ ਬਹੁਤ ਡਰ ਸੀਗਾ ਵੀ ਭਲਵਾਨੀ ਕਰੂਗਾ, 60 ਫੇਲ ਲੱਜ ਜਾਣੇ ਨਾ, ਇਹ ਇਹਦਾ ਜਗਰ ਰਹਿਣਾ। ਪਰ ਮੰਮੀ ਮੇਰੀ ਬਹੁਤ ਉਹ ਦਲੇਰ, ਜਿਵੇਂ ਕਹਿੰਦੇ ਬਾਪੂ ਮੇਰਾ ਮੰਨਦਾ ਬਹੁਤ, ਉਹ ਸਪੋਰਟ ਬਹੁਤ ਕਰਦਾ, ਪਰ ਮੰਮੀ ਮੇਰੀ ਬਹੁਤ ਉਹ ਕਰਦੀ ਆ। ਕਹਿੰਦੀ ਕੋਈ ਨਹੀਂ ਕਰਨੀ ਆ ਤਾਂ ਕਰ ਲਾ ਕੋਈ। ਉਹਦਾ ਲਾਈਕ ਮੇਰਾ ਘਰ ਦਾ ਲਾਈਕ ਡਾਇਨਾਮਿਕਸ ਥੋੜਾ ਡਿਫਰੈਂਟ ਹੈ। ਮੰਮੀ ਕਹਿੰਦੀ ਉਹ ਰਹਿਣ ਦੇ ਸੱਟ ਲੱਗ ਜੂਗਾ, ਡੈਡ ਕਹਿੰਦਾ ਨਹੀਂ ਕਰਨਾ। ਸੋ ਇਹ ਵੈਸੇ ਡਿਫਰੈਂਟ ਹੈ। ਹਾਂ ਉਹੀ ਬਾਪੂ ਮੇਰੀ ਸਪੋਰਟ 'ਚ ਮੇਰੇ ਘਰ ਦੇ ਪੂਰੇ ਮੈਨੂੰ ਸਪੋਰਟ ਕਰਦੇ। ਪਰ ਮੰਮੀ ਫਿਰ ਮੈਂ ਉੱਥੇ ਗਿਆ, ਘੁਲਣ ਗਿਆ। ਤੇ ਮੈਂ ਜਦ ਉੱਥੇ ਜਾ ਕੇ ਦੇਖਿਆ, ਸਾਡਾ ਉਸਤਾਦ ਸੀ ਜੋਗਿੰਦਰ ਸਿੰਘ, ਤੇ ਮੈਂ ਉਹਨਾਂ ਨੂੰ ਦੇਖਿਆ ਤੇ ਉਹ ਉਹਨਾਂ ਨੂੰ ਦਿਖਦਾ ਨਹੀਂ ਸੀਗਾ ਪਹਿਲਾਂ ਦੀ ਨਾ ਸੀ। ਬਾਅਦ 'ਚ ਉਹਨਾਂ ਦੀ ਅੱਖਾਂ ਦੀ ਸਰਜਰੀ ਵਗੈਰਾ, ਸ਼ੂਗਰ ਸੀਗੀ, ਨਿਗਾਹ ਚਲੀ ਗਈ। ਤਾਂ 20-30 ਸਾਲ ਦੇ ਗੇੜ 'ਚ ਉਹਨੂੰ ਦਿਖਦਾ ਨਹੀਂ ਸੀਗਾ। ਮੈਂ ਉੱਥੇ ਗਿਆ ਪਹਿਲੀ ਵਾਰ, ਤੇ ਮੈਨੂੰ ਕਹਿੰਦੇ ਘੁਲਣਾ ਤਾਂ? ਮੈਂ ਕਿਹਾ ਹਾਂਜੀ, ਮੈਂ ਭਲਵਾਨ ਬਣਨਾ ਜੀ। ਮੈਂ ਕਹਿੰਦੇ ਅੱਛਾ, ਕਹਿੰਦੇ ਜੇ ਭਲਵਾਨ ਬਣ ਗਿਆ ਬਾਅਦ 'ਚ ਆਇਆ ਤਾਂ ਨਹੀਂ ਕਿਤੇ ਬਾਹਰ ਆ ਕੇ ਕੱਟਣ ਲੱਗ ਜਾਏਗਾ ਕਿਸੇ ਨੂੰ ਇੱਦਾਂ ਕਰਨ। ਪਰ ਮੇਰਾ ਪਲਾਨ ਹੋਈ ਸੀਗਾ ਵੀ ਮੈਂ ਗਰਮੀ ਦੀ ਛੁੱਟੀਆਂ 'ਚ ਉੱਥੇ ਮੈਂ ਭਲਵਾਨੀ ਸਿੱਖੂੰਗਾ, ਵੀ ਜਿਹੜੇ ਮੈਨੂੰ ਬੁਲੀ ਕਰਦੇ ਮੈਂ ਸਕੂਲ 'ਚ ਆ ਕੇ ਕੁੱਟਣੇ ਆ। ਪਲਾਨ ਮੇਰਾ ਉਹ ਸੀਗਾ, ਮੋਟੀਵੇਸ਼ਨ ਸੀ। ਹਾਂ। ਤੇ ਪਰ ਮੇਰੇ ਦਿਮਾਗ 'ਚ ਇੱਕਣ ਸੀਗਾ ਵੀ ਜੋ ਉਸਤਾਦ ਨੇ ਕਹਿ ਤਾ ਉਹੀ ਮੰਨਣਾ ਬਸ। ਤੇ ਉਦਣ ਮੇਰੇ ਦਿਮਾਗ 'ਚ ਇੱਕਣ ਸੀਗਾ, ਉਸਤਾਦ ਨੇ ਕਹਿਤਾ ਕਹਿੰਦੇ ਦੇਖੀ ਕਿਤੇ ਬਾਹਰ ਜਾ ਕੇ ਲੜਨਾ ਲੱਗ ਜੀ, ਐਂ ਨਾ ਕਰਦੀ, ਕਹਿੰਦੇ ਆਹ ਕੰਮ ਨਹੀਂ ਕਰਨਾ, ਉਹ ਨਹੀਂ ਕੰਮ ਕਰਨਾ। ਉਦਣ ਉਹ ਮੇਰੀ ਲਾਈਫ ਦਾ ਨਾ ਇੱਦਾਂ ਰਸਤਾ ਬਣਾ ਹੀ ਗਏ ਵੀ ਆਹ ਕੰਮ ਨਹੀਂ ਕਰਨਾ, ਨਸ਼ਾ ਨਹੀਂ ਕਰਨਾ ਹੈਗਾ, ਬਾਹਰ ਘੁੰਮਣਾ ਨਹੀਂ, ਅਵਾਰਾਗਰਦੀ ਨਹੀਂ ਕਰਨੀ ਹੈਗੀ, ਵੀ ਆਪਣੀ ਜਾਨ ਜੋ ਵੀ ਤੁਹਾਡੀ ਤਾਕਤ ਹੋ ਗਏ ਤੁਸੀਂ ਤਾਂ ਆਪਣੀ ਸਾਂਭ ਕੇ ਰੱਖਣੀ ਹੈ। ਇਹ ਜੇ ਵੀ ਭਲਵਾਨੀ ਤੇ ਲੜਾਈ ਦਾ ਬਹੁਤ ਦੂਰ ਤੱਕ ਕੋਈ ਰਿਸ਼ਤਾ ਨਹੀਂ ਹੈਗਾ। ਹਾਂ ਇੰਨਾ ਫਰਕ ਆ ਨਾ ਉਸਤਾਦ ਦਾ, ਕੋਚ ਦਾ, ਚੰਗੇ ਕੋਚ ਦਾ, ਚੰਗੇ ਉਸਤਾਦ ਦਾ। ਕੱਲਾ ਉਹ ਇਦਾਂ ਨਹੀਂ ਵੀ ਤੁਹਾਨੂੰ ਸਿਖਾਉਣਾ ਆ ਵੀ ਇਦਾਂ ਲੜੀਦਾ, ਇਦਾਂ ਕਰੀਦਾ, ਉਹ ਤੁਹਾਡੇ ਲਾਈਫ ਦੇ ਵਿੱਚ ਉਹ ਬਣ ਜਾਂਦਾ। ਮੈਟਰ ਹਰੇਕ ਚੀਜ਼ ਵਿੱਚ ਉਸਤਾਦ ਬਣ ਜਾਂਦਾ। ਹਾਂਜੀ ਬਹੁਤ ਵੱਡੀ ਗੱਲ ਆ। ਜਿਵੇਂ ਕੋਚ ਹੋਣਾ ਜਿਮ ਦੇ ਵਿੱਚ, ਕੋਚ ਸਾਡੇ ਵੀ ਕੋਚ ਆ ਨਾ, ਸੋ ਇਹ ਇੰਨਾ ਫਰਕ ਬਹੁਤ ਵਧੀਆ ਪੈਂਦਾ। ਉਸਤਾਦਾਂ ਦਾ ਬਹੁਤ ਫਰਕ ਪੈਂਦਾ ਜੀ। ਉਸਤਾਦ ਬੰਦੇ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ। ਤੇ ਉਹਨਾਂ ਮੇਰੀ ਲਾਈਫ ਉੱਥੋਂ ਤੋਂ ਮਗੇ ਬਣਾਤੀ, ਬੇਸ ਬਣਾਉਣਾ ਸ਼ੁਰੂ ਕਰਤਾ ਉਹਨਾਂ ਨੇ ਇੱਥੇ। ਤੇ ਮੈਂ ਭਲਵਾਨੀ ਕਰਨੀ ਸਟਾਰਟ ਕਰੀ। ਮੈਨੂੰ ਬਹੁਤ ਵਧੀਆ ਲੋਕਾਂ ਨੇ ਕਿਹਾ ਬਹੁਤ ਵਧੀਆ ਕੰਮ ਆ ਕਰਿਆ, ਤੇ ਕਈਆਂ ਨੇ ਕਿਹਾ ਵੀ ਕੀ ਆ ਤੂੰ ਆਹ ਕਿਹੜੇ ਕੰਮਾਂ 'ਚ ਪੈ ਗਿਆ, ਹੋ ਗਿਆ ਨਾ, ਰੋਕਣ ਲੱਗ ਜਾਂਦੇ ਵੀ ਭਲਵਾਨੀ ਕਰਦੇ ਆ ਵੀ ਇਹ 'ਚ ਫਿਊਚਰ ਕੀ ਆ ਜਾਂ ਕਿੱਦਾਂ ਕੀ ਆ। ਤੇ ਮੈਂ ਉਦੋਂ ਕੋਈ ਧਿਆਨ ਨਹੀਂ ਦਿੱਤਾ, ਮੈਂ ਆਪਣਾ ਲੱਗਿਆ ਰਿਹਾ ਭਲਵਾਨੀ 'ਚ। ਤੇ ਹੌਲੀ ਫਿਰ ਮੈਂ ਸੋਚਿਆ ਵੀ ਮੈਂ WWE ਰੈਸਲਰ ਬਣਨਾ ਸੀਗਾ। ਉਦੋਂ ਅਖਾੜੇ ਤੱਕ ਮੇਰੇ ਐਂ ਸੀਗਾ ਵੀ ਅਸਲੀ ਉਹ ਆ, ਅਖਾੜੇ ਤੱਕ ਮੇਰੇ ਦਿਮਾਗ 'ਚ ਆਈ ਸੀਗਾ। ਤੇ ਮੈਨੂੰ ਅਖਾੜੇ 'ਚ ਵੀ ਪੁੱਛਣਾ ਭਲਵਾਨਾਂ ਨੇ ਕੀ ਬਣਨਾ, ਮੈਂ ਕਿਹਾ ਮੈਂ ਬਾਹਰ ਜਾ ਕੇ ਨਾ WWE ਖੇਡਣੀ ਆ। ਫਿਰ ਤੇ ਕੋਸ਼ਿਸ਼ ਕੀਤਾ ਸੀ ਔਰ ਕਿਉਂ ਕਰਨ ਨੂੰ, ਮੈਂ ਉਹ ਚੋਕ ਸਲੈਮ ਵਗੈਰਾ ਵੱਡੇ ਸਟਾਬੋ। ਤੇ ਮੈਂ ਸਪੀਅਰ ਮਾਰਦਾ ਹੁੰਦਾ ਸੀ, ਗੋਲਡ ਵਾਰ ਨਹੀਂ ਬੋਲ ਆਇਆ। ਭਲਵਾਨੀ 'ਚ ਫਰਕ ਹੈਗਾ, ਸਪੀਅਰ ਵੱਜ ਸਕਦੀ ਹੈ ਭਲਵਾਨੀ 'ਚ। ਤੇ ਜੋਤਾਂ ਮਾਰੀਆਂ ਨਾ ਜਦੋਂ ਮਾਰਦਾ ਸੀ। ਹਾਂ, ਤੇ ਮੈਂ ਜਦ ਪਹਿਲੀ ਵਾਰ ਗਿਆ ਮੈਂ ਦਬਾ ਕੇ ਸਪੀਅਰ ਮਾਰਨੀ ਹੈ, ਘੁਲਣ ਲਾਇਆ ਨਾ, ਮੈਂ ਕਿਹਾ ਸਪੀਅਰ ਮਾਰਨੀ ਹੈ ਮੈਂ। ਤੇ ਮੈਂ ਗਿਆ, ਮੈਨੂੰ ਕਹਿੰਦੇ ਵੀ ਤੂੰ WWE ਵਾਲੇ ਮੂਵ ਸਾਡੇ ਪਰ ਮਾਰ ਕੇ ਦਿਖਾਈ। ਉਹਨਾਂ ਪਤਾ ਸੀਗਾ ਮੈਂ ਛੋਟਾ ਸੀਗਾ, ਤੇ ਕਹਿੰਦੇ ਤੂੰ ਆਪ ਮਾਰ ਕੇ ਦਿਖਾਈ ਸਾਡੇ ਪਰ। ਤਾਂ ਮੈਂ ਕੀ ਕਰਦਾ, ਮੈਂ ਸਪੀਅਰ ਮਾਰਦਾ ਮੇਰਾ ਵਧੀਆ। ਉਹ ਮੈਂ ਸਕੂਲ 'ਚ ਵੀ ਟਰਾਈ ਕਰਦਾ ਰਹਿੰਦਾ ਹੁੰਦਾ ਸੀ। ਤੇ ਉਹ ਪੱਟੀ ਲੱਗਣਾ, ਪੱਟੀ ਕਹਿ ਦਿੰਦੇ ਭਲਵਾਨੀ 'ਚ, ਕਹਿ ਦਿੰਦੇ ਪੰਜਾਬੀ 'ਚ ਪੱਟੀ ਲੱਗਣਾ, ਡਬਲ ਲੈਗ ਟੇਕ ਡਾਊਨ ਕਹਿ ਦਿੰਦੇ ਪੱਟੀ ਲੱਗਣਾ। ਠੀਕ ਆ। ਤੇ ਮੈਂ ਪੱਟੀ ਲੱਗ ਜਾਂਦਾ ਸੋਹਣਾ। ਤੇ ਉਹ ਕਹਿੰਦੇ ਚਲ ਠੀਕ ਆ, ਕਹਿੰਦੇ ਚੋਕ ਸਲੈਮ ਮਾਰ। ਮੈਂ ਉਹਨਾਂ ਦਾ ਕੰਮ ਆਹ ਸੀ ਵੀ ਅਸੀਂ ਇਹਨੂੰ ਦੱਸ ਦਈਏ ਵੀ ਆਹ ਨਕਲੀ ਆ। ਚੱਲ ਇੱਕ ਟਾਈਮ ਆਇਆ ਉਹਨੂੰ ਪਤਾ ਲੱਗ ਗਿਆ ਵੀ ਨਕਲੀ ਆ। ਉਦਣ ਮੇਰਾ ਪੂਰਾ ਮਨ ਖਰਾਬ ਹੋ ਗਿਆ। ਮੈਂ ਕਿਹਾ ਯਾਰ ਵੀ ਹੁਣ ਕਰਨਾ ਕੀ ਆ, ਮੈਂ ਤਾਂ ਫਿਊਚਰ ਦਾ ਕੁਛ ਸੁਣਿਆ ਸੋਚਿਆ ਹੀ ਨਹੀਂ ਹੈਗਾ ਕਰਨਾ ਕੀ ਆ ਹੁਣ। ਤੇ ਫਿਰ ਮੈਂ ਨਾ ਉਦੋਂ ਨਵਾਂ ਇੰਟਰਨੈਟ ਲੱਗਿਆ ਘਰੇ, ਉਹ ਲੋਡ ਹੁਣ ਬੜਾ ਟਾਈਮ ਲੱਗਦਾ ਹੁੰਦਾ ਸੀ। ਪਹਿਲਾਂ ਸ਼ੁਰੂ ਪਿੰਡਾਂ 'ਚ ਆਇਆ,
ਤੇ ਮੈਂ ਸਰਚ ਮੈਂ ਰੀਅਲ ਫਾਈਟਸ ਤਾਂ ਨਾ ਫਿਰ GSP ਦੀ ਫਾਈਟ ਆਈ ਸੀਗੀ। ਹਾਂ GSP ਦੀ ਫਾਈਟ ਆਈ ਤਾਂ ਮੈਂ ਪਹਿਲਾਂ ਉਹ ਦੇਖੀ। ਹਾਂ ਤੇ ਮੈਂ ਕਿਹਾ ਉਹਨੇ ਚੋਕ ਵਿੱਚੋਂ ਫੜੀ ਹੋਈ ਸੀ, ਉਹ ਪਿੱਛੇ ਗਿਰ ਗਿਆ। ਉਹ ਇੱਕਦਮ ਮੈਨੂੰ ਇਫੈਕਟ ਹੋਇਆ, ਮੈਂ ਕਿਹਾ ਆਹ ਅਸਲੀ ਚੀਜ਼ ਆ। ਤੇ ਬਾਅਦ ਚ ਫਿਰ ਆਇਆ BJ Penn ਨਾ ਬਲੱਡ ਐਚ ਮੇਰੇ ਦਿਮਾਗ 'ਚ ਹੋ ਗਿਆ। ਮੈਂ ਕਿਹਾ ਨਹੀਂ ਆਹੀ ਕਰਦਾ। ਮੈਨੂੰ ਕਾਫੀ ਟਾਈਮ ਜਦ ਮੈਂ ਸਟਾਰਟ ਵੀ ਕਰੀ ਸੀ ਮੈਨੂੰ ਪਤਾ ਨਹੀਂ ਸੀ ਵੀ MMA ਤੇ UFC 'ਚ ਡਿਫਰੈਂਸ ਕੀ ਆ। ਮੈਨੂੰ ਐ ਸੀ ਕਿ ਦੋਨੇ ਇੱਕੇ ਚੀਜ਼ ਆ। ਤੇ ਮੈਂ ਜਿਹਨੂੰ ਵੀ ਮੈਂ ਚੈੱਕ ਕਰਿਆ ਵੀ ਇੰਡੀਆ 'ਚ ਕਿੱਥੇ ਆ, ਪੰਜਾਬ 'ਚ ਤਾਂ ਕਿਤੇ ਨਹੀਂ ਮਿਲੀ ਹੈਗੀ। ਤੇ ਫਿਰ ਇੰਡੀਆ 'ਚ ਮੈਂ ਦੇਖਿਆ, ਫਿਰ ਇੰਡੀਆ 'ਚ 1-2 ਜਿਮਸ ਮਿਲੀਆਂ ਮੈਨੂੰ। ਤੇ ਫਿਰ ਮੈਂ ਉਹ ਮੁੰਬਈ ਦੇ ਵਿੱਚ ਸੀਗੇ, ਮਹਾਰਾਸ਼ਟਰ ਦੇ ਵਿੱਚ। ਪਹਿਲਾਂ ਮੈਂ ਨਾਸਿਕ ਗਿਆ, ਫਿਰ ਉੱਥੇ ਮੀਨਸ ਬਹੁਤ ਚੀਜ਼ਾਂ ਹੋਈਆਂ, ਪਰੇਡ ਹੋਈਆਂ। ਚੰਗੇ ਬੰਦੇ ਮਿਲ ਜਾਂਦੇ ਆ, ਬੁਰੇ ਬੰਦੇ ਮਿਲ ਜਾਂਦੇ ਆ। ਤਾਂ ਚੰਗੇ ਬੁਰੇ ਬੰਦੇ, ਪਰ ਮੇਰਾ ਰਸਤਾ ਬਣਦਾ ਗਿਆ ਜੀ ਆਪਣੇ ਆਪ। ਉਸ ਟਾਈਮ ਮੇਰੇ ਵਾਸਤੇ ਸਭ ਕੁਛ ਇੱਦਾਂ ਸੀਗਾ ਵੀ ਮੇਰੇ ਨਾਲ ਯਾਰ ਵਿੱਚ ਗਲਤ ਹੋ ਗਈਆਂ ਜਾਂ ਐਂ ਹੋ ਗਿਆ, ਹੈ ਨਾ। ਅਤੇ ਬਾਅਦ 'ਚੋਂ ਫਿਰ ਮੈਂ ਜਿਵੇਂ ਹੁਣ ਦੇ ਟਾਈਮ 'ਚ ਮੈਂ ਭਾਣਾ ਮੰਨਣ ਲੱਗ ਗਿਆ ਵੀ ਇਹ ਸਾਰੀਆਂ ਚੀਜ਼ਾਂ ਸਿਖਾਉਣੀਆਂ ਹੀ ਆ, ਚੰਗੇ ਵਾਸਤੇ ਹੁੰਦਾ। ਜੋ ਵੀ ਹੁੰਦਾ ਚੰਗੇ ਵਾਸਤੇ ਹੁੰਦਾ। ਅਤੇ ਉਹ ਸਾਰੀਆਂ ਚੀਜ਼ਾਂ ਆਉਣ ਲੱਗੀਆਂ। ਤਾਂ ਉੱਥੇ ਗਿਆ ਮੁੰਬਈ ਤੋਂ ਬਾਅਦ ਫਿਰ ਮੈਂ ਉਮਰ ਸੀਗੀ ਜਦੋਂ ਮੈਂ ਮੁੰਬਈ 'ਚ ਸੀਗਾ ਜੀ 16.5 ਸਾਲ 17 ਸਾਲ ਦਾ ਸੀਗਾ। ਜਦ ਮੰਮੀ ਡੈਡੀ ਨੇ ਕਹਿਤਾ ਜਾ ਵੜਾ ਕੇ ਉਹਨਾਂ ਨੇ ਮੇਰੇ ਘਰ ਦੇ ਮੈਂ ਉਹੀ ਪਹਿਲਾਂ ਦੱਸਿਆ ਜਿਵੇਂ ਬਹੁਤ ਸਪੋਰਟ ਕਰਦੇ ਨੇ। ਹਾਂ ਉਹਨਾਂ ਨੂੰ ਡਰ ਹੈਗਾ ਗੇਮ ਦਾ, ਬਹੁਤ ਡਰ ਆ। ਪਰ ਮੇਰੇ ਪਿਓ ਨੂੰ ਇੱਦਾਂ ਹੀ ਕਿ ਉਹਨੇ ਪੜ੍ਹਨਾ ਸੀਗਾ, ਉਹਨੂੰ ਮਨ ਕਰਦਾ ਸੀ ਮੈਂ ਪੜ੍ਹਨਾ, ਹੈ ਨਾ। ਅਤੇ 5-6 ਭਾਈ ਉਹ ਸੀਗੇ ਨਾ, ਭੈਣ ਭਾਈ ਸੀਗੇ ਸਾਰੇ ਜਾਣੇ। ਅਤੇ ਡੈਡੀ ਨੂੰ ਘਰ ਦੇ ਕੰਮਾਂ 'ਚ ਬਾਹਲਾ ਪੈ ਗਿਆ। ਡੈਡੀ ਨੂੰ ਐਂ ਹੋ ਗਿਆ ਵੀ ਯਾਰ ਵੀ ਮੈਂ ਵੀ ਆਪਦਾ ਉਹਨਾਂ ਪੜ੍ਹਨ ਦਾ ਵਾਜਾ ਮਨ ਸੀਗਾ, ਹੈ ਨਾ। ਅਤੇ ਵੀ ਮੈਂ ਵੀ ਪੜ੍ਹਨਾ ਸੀਗਾ, ਹੈ ਨਾ, ਵੀ ਇੱਦਾਂ ਭਾਈਆਂ ਵਾਂਗੂ ਆਫਿਸਰ ਵਗੈਰਾ ਜੋ ਵੀ ਬਣਨਾ ਸੀਗਾ। ਅਤੇ ਉਹਨਾਂ ਦਾ ਔਖਣ ਸੁਪਨੇ ਉਹਨਾਂ ਕਿ ਮੈਂ ਆਪਣੇ ਬੱਚਿਆਂ ਦੇ ਸਾਰੇ ਸੁਪਨੇ ਪੂਰੇ ਕਰਨੇ ਆ। ਠੀਕ ਆ। ਤਾਂ ਉਹ ਚੀਜ਼ ਨੂੰ ਬਹੁਤ ਸਪੋਰਟ ਕਰੀ ਉਹਨਾਂ ਨੇ ਵੀ ਜੋ ਕਰਦਾ ਕਰੀ ਜਾਵੇ, ਬਾਕੀ ਮਹਾਰਾਜ ਦੇ ਹੱਥ ਆ ਜੋ ਵੀ ਹੋਊਗਾ। ਜਿਵੇਂ ਇਕੱਲੇ ਗਏ ਉਹਨੇ ਪਹਿਲੀ ਵਾਰ ਮੈਨੂੰ ਛੱਡਣ ਗਏ ਜੀ। ਹਾਂ ਠੀਕ ਹੈ। ਅਤੇ ਬਾਅਦ 'ਚ ਫਿਰ ਮੈਂ ਉੱਥੇ ਰਿਹਾ 2-3 ਮਹੀਨੇ ਉੱਥੇ ਰਿਹਾ। ਫਿਰ ਮੈਂ ਮੁੰਬਈ ਚਲੇ ਗਿਆ। ਫਿਰ ਮੇਰਾ ਮੋਸਟਲੀ ਉਹ ਜਿਹੜਾ ਕੋਈ 17-18 ਸਾਲ ਦਾ ਜਿਹੜਾ ਕਹਿੰਦੇ ਆਪਣੇ ਪੰਜਾਬੀ ਕਹਿੰਦੇ ਵਿਗੜਨੇ ਵਾਲਾ ਟਾਈਮ ਆ, ਉਹ ਮੇਰਾ ਸਾਰਾ ਟ੍ਰੇਨਿੰਗ ਦੇ ਵਿੱਚ ਗਿਆ ਜੀ। ਉੱਥੋਂ ਮੁੰਬਈ 'ਚ ਰਿਹਾ, ਫਿਰ ਸਿੰਗਾਪੁਰ ਚਲਿਆ ਗਿਆ, ਥਾਈਲੈਂਡ ਚਲਿਆ ਗਿਆ, ਬਾਲੀ ਚਲਿਆ ਗਿਆ, ਇੱਦਾਂ ਫਿਰ ਚਾਈਨਾ, ਇੱਦਾਂ ਸਾਰੀਆਂ ਜਗ੍ਹਾ 'ਤੇ ਮੈਂ ਟ੍ਰੇਨਿੰਗ ਕਰਨ ਵਾਸਤੇ ਮੈਂ ਜਾਂਦਾ ਗਿਆ। ਅਤੇ ਉਹੀ ਬਾਪੂ ਮੇਰਾ ਸਾਰਾ ਮੇਰਾ ਸਪੋਂਸਰ ਮੇਰਾ ਬਾਪੂ ਹੁੰਦਾ। ਸਾਰਾ ਸਪੋਰਟ ਕੀਤਾ ਤਾਂ ਹਾਂ ਮੇਰੇ ਬਾਪੂ ਨੇ। ਕਿਉਂਕਿ ਪੰਜਾਬ 'ਚ ਆਪਾਂ ਜ਼ਮੀਨ ਵੇਚਣ ਨੂੰ ਬਹੁਤ ਉਹ ਮੰਨਦੇ ਆ, ਹੈ ਨਾ ਜੀ। ਮੇਰੇ ਬਾਪੂ ਨੇ 1 ਮਿੰਟ ਨਹੀਂ ਸੋਚਿਆ ਹੈਗਾ ਵੀ ਇਹ ਤੈਨੂੰ ਚਾਹੀਦੇ ਆ, ਬਸ ਠੀਕ ਆ। ਵਾਹਿਗੁਰੂ ਪੂਰਾ ਭਰੋਸਾ ਸੀ। ਭਰੋਸਾ ਸੀਗਾ। ਵਾਹਿਗੁਰੂ ਆ ਗੱਲ। ਹਾਂਜੀ ਆਹ ਇਹ ਗੱਲ ਪਿਓ ਵਾਲੀ ਗੱਲ। ਚਲੋ ਆਪਾਂ ਗੱਲ ਕਰਦੇ ਸੀ ਨਾ ਪਹਿਲਾਂ ਮੁੰਡਿਆਂ ਦੀ ਪੋਡਕਾਸਟ ਦੇ ਵਿੱਚ ਵੀ ਘਰ ਬਰਾ ਲੈਂਦੇ ਆ, ਫਿਰ ਆਪਾਂ ਹੋ ਜਾਂਦੇ ਨਾ ਢਿੱਲੇ ਜੇ ਥੋੜ੍ਹੇ ਜਿਹੇ। ਇੱਥੇ ਦੇਖ ਲਓ 2 ਮਿੰਟ ਲਾਏ ਬਾਪੂ ਨੇ, ਹੈ ਨਾ। ਪਰ ਹਾਂਜੀ ਫਿਰ ਤੁਸੀਂ ਪਹੁੰਚ ਗਏ ਫਿਰ ਉੱਥੇ। ਹਾਂਜੀ ਫਿਰ ਮੈਂ ਉਦੋਂ ਟ੍ਰੇਨਿੰਗ ਕਰੀ, ਉੱਥੋਂ ਫਿਰ ਮੇਰਾ ਫਾਈਟ ਦਾ ਕਰੀਅਰ ਸ਼ੁਰੂ ਹੋਇਆ। ਮੈਂ ਪਹਿਲੀ ਫਾਈਟ ਸੀਗੀ ਮੈਂ 18 ਸਾਲ ਦਾ, ਮੇਰੀ ਜਿਹੜੀ ਪਹਿਲੀ ਪ੍ਰੋ ਫਾਈਟ ਸੀਗੀ ਮੈਂ 18 ਸਾਲ ਦੀ MMA ਫਾਈਟ। ਹਾਂਜੀ। ਅਤੇ ਉਹ ਮੈਂ ਆਪਣੀ ਪਹਿਲੀ ਪ੍ਰੋ ਫਾਈਟ ਖੇਡੀ ਸੀਗੀ ਉੱਥੇ। ਐਮੇਚਰ ਖੇਡੀਆਂ ਸੀਗੀਆਂ ਪਹਿਲਾਂ ਅੱਗੇ ਹੋਈ। ਮੇਬੀ ਉਦੋਂ ਇੰਡੀਆ ਦੇ ਵਿੱਚ ਐਮੇਚਰ ਬਹੁਤ ਘੱਟ ਸੀਗਾ, ਫਾਈਟ ਸੀਨ ਬਹੁਤ ਘੱਟ ਹੋਗਾ। ਅਤੇ ਮੈਂ ਐਮੇਚਰ ਫਾਈਟਸ ਬਹੁਤ ਘੱਟ ਖੇਡੀਆਂ ਨੇ, ਪਰ ਮੈਂ BJJ ਟੂਰਨਾਮੈਂਟਸ ਬਹੁਤ ਖੇਡੇ ਨੇ। ਅਤੇ BJJ ਟੂਰਨਾਮੈਂਟਸ ਹੋ ਗਏ, ਰੈਸਲਿੰਗ ਹੋ ਗਈ, ਭਲਵਾਨੀ ਉੱਥੇ ਕੁਸ਼ਤੀ ਘੁਲਦਾ ਹੁੰਦਾ ਸੀ। ਮੈਟ ਰੈਸਲਿੰਗ ਸਕੂਲ ਦੇ ਵਿੱਚ ਸਟੇਟ ਤੱਕ ਖੇਡਣ ਗਿਆ ਮੈਂ, ਅਤੇ ਭਲਵਾਨੀ ਬਹੁਤ ਕਰੀ। ਅਤੇ ਉਹਦੇ ਬਾਅਦ ਆਪਣਾ BJJ ਕਰੀ, ਅਤੇ ਬਾਅਦ 'ਚੋਂ MMA ਸਟਾਰਟ ਕਰੀ। ਬੈਲਟਸ ਤੇਰੇ ਚੱਲਦੇ ਉੱਥੇ? ਹਾਂਜੀ ਕਿਉਂਕਿ ਮੈਂ ਬੈਲਟ ਦੇ ਕਿਨੇ ਧਿਆਨ ਦਿੱਤਾ, ਉਹ ਮੈਨੂੰ ਮਿਲੀ ਸੀਗੀ 2014 ਦੇ ਵਿੱਚ। ਮੈਂ ਬਲੂ ਬੈਲਟ ਬਣਿਆ ਸੀਗਾ। ਉਹਦੇ ਬਾਅਦ ਫਿਰ ਮੈਂ ਬੈਲਟ ਦਾ ਧਿਆਨ ਨਹੀਂ ਕਰਿਆ। ਫਿਰ ਮੈਂ ਪੂਰਾ ਇੰਟੂ MMA ਹੋ ਗਿਆ ਵੀ ਉਹ ਤਾਂ ਬਸ ਆਪਣਾ ਲੱਕ ਲੁਕਾਉਣ ਵਾਸਤੇ, ਬਾਕੀ ਤਾਂ ਆਪਾਂ ਆਪ ਕਵਰ ਕਰਨਾ ਪੈਂਦਾ। ਮੈਂ ਤਾਂ ਖੋਦਾ ਤਾਂ ਤਾਂ ਖੋਣ ਵਾਸਤੇ ਲਿਆ ਨਹੀਂ, ਬਾਕੀ ਆਪਣਾ ਟ੍ਰੇਨਿੰਗ ਦੇ ਵਿੱਚ ਆਪ ਕਵਰ ਹੈ ਨਾ, ਫਾਈਟ ਦੇ ਵਿੱਚ ਕਵਰ ਕਰਨਾ ਪੈਂਦਾ। ਅਤੇ ਉਹ ਹੈਗਾ ਹੀ। ਅਤੇ ਫਿਰ ਇੱਦਾਂ ਕਰਕੇ ਹੌਲੀ ਹੌਲੀ ਮੈਂ ਗਾਂ ਮਿਲੀ ਗਿਆ ਲੋਕਾਂ ਨੂੰ, ਅਤੇ ਆਪਣਾ ਕਰੀਅਰ ਅੱਗੇ ਚਲਾਈ ਗਿਆ। ਠੀਕ ਹੈ। ਹਾਂਜੀ ਬਹੁਤ ਵਧੀਆ ਗੱਲ ਆ। ਹਾਂਜੀ। ਅਤੇ ਬਾਪੂ ਵੱਲੋਂ ਫੁੱਲ ਸਪੋਰਟ, ਹੈ ਨਾ। ਹਾਂਜੀ ਬਾਪੂ ਵੱਲੋਂ ਪੂਰੀ। ਫਿਰ ਕਦੋਂ ਫਿਰ ਕਿੰਨੇ ਕੰਟਰੀ ਗਏ ਤੁਸੀਂ? ਕਾਫੀ ਕੰਟਰੀ ਹੈ ਨਾ, ਬਾਲੀ ਗਏ, ਥਾਈਲੈਂਡ ਗਏ। ਹਾਂਜੀ ਏਸ਼ੀਆ ਆਲਮੋਸਟ ਸਾਰਾ ਮੈਂ ਚਲੇ ਗਿਆ। ਫਿਰ ਹਰੇਕ ਕੰਟਰੀ ਫਾਈਟ ਕੀਤੀ ਸੀ ਕਿ ਫਾਈਟ ਨਹੀਂ, ਟ੍ਰੇਨਿੰਗ। ਅਤੇ ਕਈ ਜਿਵੇਂ ਮਲੇਸ਼ੀਆ ਹੋ ਗਈ, ਮਲੇਸ਼ੀਆ ਮੇਰੀ ਫਸਟ ਫਾਈਟ ਸੀਗੀ ਪ੍ਰੋ ਫਾਈਟ। ਅਤੇ ਉਹਦੇ ਬਾਅਦ ਫਿਰ ਮੈਂ ਸਿੰਗਾਪੁਰ ਖੇਡਿਆ, ਫਿਰ ਚਾਈਨਾ ਖੇਡਿਆ, ਅਤੇ ਇੱਦਾਂ ਕਰਕੇ ਆਈ ਥਿੰਕ ਬਸ ਉਹਦੇ ਬਾਅਦ ਫਿਰ ਦੁਬਈ, ਆਪਣੇ ਬਹਰੇਨ, ਅਤੇ ਇੱਦਾਂ ਕਰਕੇ ਸਾਰੀ ਜਗ੍ਹਾ ਦੇਖ ਲਿਆ, ਚਾਈਨਾ 'ਚ ਵੀ। ਅੱਛਾ। ਹਾਂਜੀ ਵਧੀਆ। ਫਿਰ ਉਹ ਤੁਹਾਨੂੰ ਸਾਥ ਲੈਂਦੇ ਆ? ਹਾਂਜੀ ਕਿਉਂਕਿ ਮੈਨੇਜਮੈਂਟ ਕੰਪਨੀਆਂ ਦੇ ਮੈਂ ਸਾਈਨ ਕਰਿਆ ਸੀਗਾ 1-2 ਨਾਲ, ਅਤੇ ਉਹਦੇ ਵਿੱਚ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਕਿੱਦਾਂ ਦੀ ਮੈਨੇਜਮੈਂਟ। ਕਦੋਂ ਤੁਹਾਡੀ ਸਾਈਨਿੰਗ ਹੋਈ ਜਿਵੇਂ ਕੋਈ ਵੱਡੀ ਅਫੀਸ਼ੀਅਲ ਬੋਡੀ ਤੋਂ? ਅਤੇ ਮੈਂ ਪਹਿਲੀ ਫਾਈਟ ਖੇਡੀ ਸੀਗੀ ਸਾਰਿਆਂ ਨੂੰ ਵੱਡੀ, ਉਹ WSF ਗਲੋਬਲ। ਅੱਛਾ।
ਤੇ ਜਿਵੇਂ ਹੁਣ PFL ਆ ਹਨਾ, ਇਹ ਪਹਿਲਾਂ WSF ਹੁੰਦੀ ਸੀਗੀ, ਤੇ ਜਿਵੇਂ ਹੁਣ PFL ਯੂਰਪ ਆ ਇਦਾਂ ਕਰਕੇ, ਤਾਂ ਉਹਨਾਂ ਦਾ ਇੱਕ ਬ੍ਰਾਂਚ ਸੀਗੀ WSF ਗਲੋਬਲ, ਤੇ ਉਹ ਪਹਿਲੀ ਵੱਡੀ ਪ੍ਰਮੋਸ਼ਨ ਸੀਗੀ ਜਿਹਦੇ ਵਿੱਚ ਮੈਂ ਖੇਡਿਆ ਸੀਗਾ। ਵਧੀਆ। ਤੇ ਉਦੋਂ ਮੈਨੂੰ ਇਦਾਂ ਉਹ ਬਣਾ ਕੇ ਲੈ ਕੇ ਗਈ ਸੀਗੀ, ਇੰਡੀਅਨ ਫਾਈਟਰਾਂ ਨੂੰ ਲੈ ਕੇ ਜਾਂਦੇ ਸੀਗੇ, ਪੰਜਾਬ ਦੇ ਜੋ ਵੀ ਆਪਣੇ ਇੰਡੀਆ ਦੇ ਜੋ ਵੀ ਫਾਈਟਰ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਹੁੰਦੇ ਸੀ, ਵੀ ਜਿਵੇਂ ਉਰੇ ਕਹਿ ਦਿੰਦੇ ਜਰਨੀ ਮੈਨ ਹਨਾ, ਹਾਂ ਵੀ ਜਰਨੀ ਮੈਨ ਇਨ ਦਾ ਸੈਂਸ ਉੱਦਾਂ ਨਹੀਂ ਵੀ ਇਹਨੇ ਤਾਂ ਹਾਰ ਨਹੀਂ ਆ। ਅੱਛਾ। ਤੇ ਉਹ ਮੈਨੂੰ ਇਦਾਂ ਲੈ ਕੇ ਗਏ ਸੀਗੇ ਕਿਉਂਕਿ ਮੇਰਾ ਰਿਕਾਰਡ ਸੀਗਾ 4-0 ਇਦਾਂ ਕੁਛ ਸੀਗਾ, ਤੇ ਮੈਂ ਮਲੇਸ਼ੀਆ 'ਚ ਜਿਹੜੇ ਹੋਰ ਪ੍ਰਮੋਸ਼ਨ ਸੀਗੇ ਉਹਨਾਂ 'ਚ ਖੇਡ ਕੇ ਨਾ ਪਰ 4-0 ਸੀ ਤੁਹਾਡਾ ਉਦੋਂ 4-0 ਸੀਗਾ ਪਹਿਲਾਂ, ਤੇ ਬਾਅਦ 'ਚੋਂ ਫਿਰ ਜਦ ਮੇਰਾ ਹੋ ਗਿਆ ਕਹਿੰਦੇ ਵੀ ਉਹਨਾਂ ਦਾ ਇੱਕ ਬੰਦਾ ਸੀਗਾ ਹੁਣ ਇੱਕ ਟੀਮ ਦਾ ਕੋਚ ਵੀ ਆ ਉਹ, ਤੇ ਮੈਂ ਉੱਥੇ ਖੇਡਿਆ ਤੇ ਉਹਦੇ ਵਾਸਤੇ ਮੈਨੂੰ ਲੈ ਕੇ ਗਏ ਸੀਗੇ ਵੀ ਉਹਨੇ ਜਿੱਤਣਾ, ਉਹਨਾਂ ਦਾ ਸਭ ਓਕੇ ਸੀਗਾ ਵੀ ਇਹ ਜਿੱਤਣਾ ਹੀ ਜਿੱਤਣਾ। ਤੇ ਮੈਂ ਗਿਆ ਉੱਥੇ ਜਾ ਕੇ, ਉਹ ਪਤਾ ਨਹੀਂ ਸਿਸਟਮ ਉਲਟਾ ਪੈ ਗਿਆ ਨਾ ਫਿਰ ਵਧੀਆ ਅਪੋਨੈਂਟ ਦਿੱਤਾ ਸੀ। ਹਾਂਜੀ ਉਹਨੂੰ ਮੈਂ ਡੋਮੀਨੇਟ ਕਰਿਆ ਪੂਰਾ ਹੀ ਉਹਨੂੰ। ਓਕੇ। ਤੇ ਉਸ ਟਾਈਮ ਮੈਂ ਵਾਈਟ ਬੈਲਟ ਸੀਗਾ, ਉਹ ਬਰਾਊਨ ਬੈਲਟ ਸੀਗਾ BJJ, ਤੇ ਮੈਂ ਫਿਰ ਚੰਗੀ ਤਰ੍ਹਾਂ ਉਹਦੀ ਗੇਮ 'ਚ ਉਹਨੂੰ ਫਿਰ ਚੰਗੀ ਤਰ੍ਹਾਂ ਠਕਾਈ ਕਰੀ ਉਹਦੀ ਇੱਥੇ। ਓ ਮਾਈ ਗॉड। ਸੋ ਉਹਨੂੰ ਲੱਗਦਾ ਸੀ ਕਿ ਉਹਨੇ ਜਿੱਤਣਾ, ਉਹ ਪ੍ਰਮੋਸ਼ਨ ਵਾਲਿਆਂ ਨੂੰ ਵੀ ਪਤਾ ਸੀਗਾ। ਹਾਂ, ਉਹ ਮੈਨੂੰ ਇਦਾਂ ਲੈ ਕੇ ਗਏ ਸੀਗੇ ਵੀ ਜਾਨੀ ਮਾਨਾਂਗਾ ਵੀ ਹਾਂ ਇਹਨੇ ਹਾਰਨਾ ਵੀ, ਚੱਲ ਇਹਦਾ ਰਿਕਾਰਡ ਵਧੀਆ ਇਦਾਂ ਕਰਦੇ ਆ ਨਾ, ਯੂਜ਼ ਕਰਦੇ ਆ ਵੀ ਰਿਕਾਰਡ ਵਧੀਆ, ਉਹਦੀ ਪ੍ਰੋਫਾਈਲ ਵਧੀਆ ਬਣੂਗੀ, ਤਾਂ ਇਦਾਂ ਲੈ ਕੇ ਗਏ ਸੀ। ਉਹ ਫੇਸ ਆਫ ਦੇ ਵਿੱਚ ਵੀ ਥੋੜਾ ਜਿਹਾ ਇੱਕ ਕਾਕੀ ਜਿਹਾ ਬਣਦਾ ਸੀਗਾ, ਤੇ ਉਹਨਾਂ ਸਾਰਿਆਂ ਨੂੰ ਪਤਾ ਸੀਗਾ। ਤੇ ਮੇਰੇ ਕੋਚ ਨੇ ਮੈਨੂੰ ਕਹਿਤਾ ਸੀ, ਕਹਿੰਦਾ ਯਾਦ ਵੀ ਤੈਨੂੰ ਫਾਈਟ ਮਿਲੀ ਤਾਂ ਹੈ ਵੀ ਤੈਨੂੰ ਉਹਨਾਂ ਨੇ ਸੋਚਿਆ ਵੀ ਹਾਰਨਾ ਤਾਂ ਕਿ ਉਹਨਾਂ ਬਹੁਤ ਓਵਰ ਕੌਨਫੀਡੈਂਸ। ਰਿਕਾਰਡ ਤੇ ਤੇਰਾ ਵਧੀਆ ਸੀ। ਹਾਂਜੀ, ਪਰ ਉਹਨਾਂ ਨੂੰ ਐ ਸੀਗਾ ਵੀ ਇਹਨੇ ਹਾਰ ਜਾਣਾ, ਵੀ ਇਹਦਾ ਵਾਈਟ ਬੈਲਟ ਆ, ਨਵਾਂ ਆਇਆ ਹੋਗਾ। ਹਾਂ ਬਰਾਊਨ ਬੈਲਟ ਆ, ਇੰਡੀਅਨ ਫਾਈਟਰ ਉਹਨਾਂ ਨੂੰ ਵੀ ਉਹਨਾਂ ਨੇ ਦੇਖ ਲਿਆ ਵੀ 4 ਜਿੱਤੀਆਂ ਹੋਈਆਂ ਨੇ ਹਨਾ, ਤੇ ਉਹਨੂੰ ਬੰਦੇ ਨੂੰ ਜ਼ਿਆਦਾ ਪੰਪ ਦੇਣਾ ਹਨਾ। ਸੋ ਇਹ ਨੂੰ ਜੋ ਹਰਾਤਾ ਉਹਨੂੰ ਹਰਾਤਾ ਵਾਈਟ ਬੈਲਟ ਬਰਾਊਨ ਬੈਲਟ ਦਾ ਵੀ ਗੱਲ ਸੀ ਹਨਾ। ਹਾਂ, ਤੇ ਉਹਨਾਂ ਨੂੰ ਵਧੀਆ ਜਿੱਤ ਜਾਣਾ ਉਹਨੇ। ਤੇ ਉਹ ਫਾਈਟ ਉਹ ਪੁੱਠੀ ਪੈ ਗਈ ਨਾ, ਉਹ ਪਹਿਲਾਂ ਹੀ ਬਣੀ ਉਹਨਾਂ ਦੀ। ਵਾਓ। ਉਹ ਪਰ ਮੈਨੇਜਰ ਨੇ ਆ ਕੇ ਕੁਝ ਕਿਹਾ ਸੀ ਮਗਰੋਂ, ਕਾਲੀ ਪਰ ਉਹਨਾਂ ਬੰਦੇ ਤਾਂ ਇਹ ਹਾਰਨਾ ਚਾਹੀਦਾ ਸੀ। ਨਹੀਂ ਹਾਰਨਾ ਚਾਹੀਦਾ ਨਹੀਂ, ਉਹ ਮਗਰ ਫਾਈਟ ਹੋ ਜਾਂਦਾ ਨਾ, ਉਹਨਾਂ ਨੂੰ ਪ੍ਰੈਸ਼ਰ। ਉਹ ਫਾਈਟ ਉਹੀ ਤੁਹਾਨੂੰ ਮੈਂ ਸਮਝਾ ਰਿਹਾ, ਫਾਈਟ ਉਹ ਨਹੀਂ ਤੀ, ਫਿਕਸ ਨਹੀਂ ਤੀ। ਜਿਵੇਂ ਕਹਿੰਦੀ ਵੀ ਉਹਨਾਂ ਨੂੰ ਆਇਆ ਸੀਗਾ ਵੀ ਮੈਂ ਮਾੜਾ, ਮੈਨੂੰ ਲੈ ਗਏ ਉਹਨਾਂ ਨੇ। ਆ ਕੀ ਕੀਤਾ ਨਾ, ਉਹ ਤਾਂ ਕਹਿੰਦੇ ਜਿੱਤ ਕੇ ਉਹਨਾਂ ਨੂੰ ਸਾਲ ਦਾ ਕੰਟਰੈਕਟ ਹੋਰ ਦਿੱਤਾ ਵਧਾ ਕੇ। ਹਾਂ, ਇਹ ਸਾਲ ਦਾ ਕੰਟਰੈਕਟ ਵਧਾ ਕੇ ਦਿੱਤਾ ਉਹਨਾਂ ਨੇ, ਫਿਰ ਮੈਂ ਸਾਲ ਦਾ ਇੱਕ ਹੋਰ ਕੰਟਰੈਕਟ ਨਾਲ ਸਾਈਨ ਕਰਿਆ। ਕਿੱਦਾਂ ਮਹਾਰਾਜ ਦੇ ਰੰਗ ਨਾ, ਕਿੱਦਾਂ ਦੇ ਰੰਗੇ ਤੁਰੀ ਜਾਂਦਾ ਰਹਿੰਦਾ ਸਾਨੂੰ ਹਨਾ, ਤੇ ਗਾਂ ਮਹਾਰਾਜ ਦੇ ਰੰਗੇ ਸਾਰੇ। ਫਿਰ ਹੁਣ ਫਿਰ ਮਗਰੋਂ ਤੁਹਾਡਾ ਵਿਆਹ ਹੋਇਆ ਹਨਾ। ਹਾਂਜੀ, ਵਿਆਹ ਮੇਰਾ ਮੈਂ 23 ਸਾਲਾਂ ਸੀਗਾ, ਵਿਆਹ ਮੇਰਾ ਯਾਦ ਹੋਇਆ ਜੀ। ਹਾਂਜੀ, ਤੇ ਬਾਅਦ ਚੋਂ ਫਿਰ ਮੈਂ ਹੁਣ ਮੇਰਾ ਇੱਕ ਮੁੰਡਾ ਵੀ ਹੈ। ਉਹਨੂੰ ਵੀ ਲਾਉਣਾ। ਹਾਂਜੀ, ਉਹੀ ਆ, ਮੈਂ ਆਪਣੇ ਬਾਪੂ ਤੋਂ ਉਹੀ ਸਿੱਖਣਾ। ਬਾਕੀ ਜਿਹੜਾ ਉਹਦਾ ਮਨ ਕਰੂਗਾ ਮੈਂ ਉਹਨੂੰ ਪੂਰੀ ਸਪੋਰਟ ਕਰਨੀ ਆ। ਠੀਕ ਹੈ। ਜੋ ਵੀ ਬੰਦਾ ਹੈ ਜੋ ਬੰਦੇ ਇੱਕ ਆਪਣੇ ਬਾਪੂ ਦੇ ਰਿਫਲੈਕਸ਼ਨ ਹੁੰਦੀ ਹੈ ਨਾ, ਤੁਸੀਂ ਅੱਜ ਹੋ ਹਨਾ, ਜਿਵੇਂ ਤੁਹਾਡੇ ਬਾਪੂ ਨੇ ਤੁਹਾਡੇ ਨਾਲ ਕਰਿਆ ਉਦੋਂ ਹੀ ਤੁਸੀਂ ਆਪਣੇ ਬੱਚੇ ਨਾਲ ਕਰੋਗੇ ਹਨਾ। ਤਾਂ ਮੇਰੇ ਬਾਪੂ ਨੇ ਮੈਨੂੰ ਮੇਰੀ ਸਪੋਰਟ ਕਰੀ, ਮੈਂ ਵੀ ਆਪਣੇ ਜਵਾਕ ਨੂੰ ਪੂਰੀ ਸਪੋਰਟ ਕਰੂੰਗਾ, ਜਿਹੜੀ ਮਰਜ਼ੀ ਗੇਮ 'ਚ ਜਾਵੇ, ਜੋ ਗੇਮ 'ਚ ਜਾਣਾ ਨਹੀਂ ਜਾਣਾ ਜੋ ਵੀ ਆ। ਪਰ ਇੱਕ ਬੰਦਾ ਬਣਨ ਦੇ ਲਾਇਕ ਉਹਨੂੰ ਗੇਮ ਸਿਖਾ ਦੇਣੀ ਵੀ ਆਪਣਾ ਡਿਫੈਂਸ ਕਰ ਸਕੇ, ਤੇ ਜੋ ਵੀ ਆ। ਤੇ ਚਮਕੌਰ ਸਾਹਿਬ ਦੇ ਵਿੱਚੋਂ ਉੱਥੇ ਓਬਵੀਅਸਲੀ ਇੰਨਾ ਸੋਹਣਾ ਗੁਰਦੁਆਰਾ ਹੈ, ਪਤਾ ਹੀ ਹੈ ਸਾਨੂੰ ਸਾਰਿਆਂ ਨੂੰ, ਪਰ ਉੱਥੋਂ ਤੁਹਾਡੀ ਸਿੱਖੀ ਜਰਨੀ ਵੀ ਉੱਥੋਂ ਹੀ ਸ਼ੁਰੂ ਹੋਈ। ਜਿਵੇਂ ਨਿੱਕੇ ਹੁੰਦੇ ਮਹਾਰਾਜ ਦੇ ਵੱਲ ਮਨ ਨਾਲ ਤੁਸੀਂ ਬਾਬਾ ਬੁੱਢਾ ਜੀ ਸਾਹਿਬ ਦੀ ਗੱਲ ਕੀਤੀ ਆ, ਘਰ ਵਾਲੇ ਵੀ ਸਿੱਖੀ 'ਚ ਸੀਗੇ, ਤੇ ਤੁਹਾਨੂੰ ਵੀ ਇੱਦਾਂ ਵੀ ਤੁਸੀਂ ਜਦੋਂ ਫਾਈਟ ਕਰਨ ਤੋਂ ਪਹਿਲਾਂ ਅਰਦਾਸ ਕਰਦੇ ਆ, ਜਾਂ ਕੋਈ ਹੈਗਾ ਜੋ ਕੋਈ ਕੁਛ ਕੋਈ ਹੈਗਾ ਜਿਹੜਾ ਤੁਸੀਂ ਰੋਜ਼ ਕਰਦੇ ਆ ਪ੍ਰੀ ਫਾਈਟ ਚੱਲ ਹੁੰਦੇ ਮਗੀ, ਜਿਵੇਂ ਹੁਣ ਉੱਥੇ ਜਗ੍ਹਾ ਤੇ ਅਸੀਂ ਤੇ ਹਨਾ ਭਾਗ ਗਾਣਾ ਮੈਂ ਹਨਾ ਜੀ ਚਮਕੌਰ ਸਾਹਿਬ ਤੋਂ ਹੀ, ਤਾਂ ਹਰ ਟਾਈਮ ਮਗੀ ਸ਼ਹੀਦਾਂ ਦੀਆਂ ਗੱਲਾਂ ਹਰ ਟਾਈਮ ਸੁਣਨੀਆਂ ਹਨਾ, ਤੇ ਘਰ 'ਚ ਵੀ ਉਹੀ ਸਾਰੀਆਂ ਗੱਲਾਂ ਕਰਦੇ ਉਹਨੇ ਜੋਸ਼ ਆਉਂਦਾ ਰਹਿੰਦਾ ਹਨਾ ਜੀ। ਮੈਂ ਉਹ ਚੀਜ਼ ਨੂੰ ਮੈਂ ਹਰੇਕ ਪਾਸੇ ਨੂੰ ਆਪਣੇ ਨੂੰ ਭਾਗਾਂ ਨਾਲ ਸਮਝਦਾ ਜੀ। ਜਦੋਂ ਤੁਸੀਂ ਦੂਜੇ ਕੰਟਰੀਆਂ 'ਚ ਗਏ ਹਨਾ, ਜਿਵੇਂ ਪਹਿਲਾਂ ਬੰਬੇ ਗਏ ਹਨਾ, ਸੋ ਚਮਕੌਰ ਸਾਹਿਬ ਨੂੰ ਛੱਡ ਕੇ ਬੰਬੇ, ਤੈਨੂੰ ਇੱਦਾਂ ਲੱਗਿਆ ਓਕੇ ਇੱਥੇ ਹੈ ਨਾ ਮੈਨੂੰ ਉਹਦਾ ਧਿਆਨ ਰੱਖਣਾ ਪੈਣਾ, ਉੱਦਾਂ ਹੀ ਰਹਿਣਾ ਆਪਾਂ ਹੈ ਨਾ, ਜਾਂ ਤੁਹਾਨੂੰ ਕਿਉਂਕਿ ਫਿਰ ਉਸੇ ਮਹਾਰਾਜ ਨੇ ਤੁਹਾਨੂੰ ਇੰਨੇ ਰਸਤੇ ਖੋਲ੍ਹੇ ਆ। ਹਾਂਜੀ, ਇੱਦਾਂ ਆਇਆ ਤੁਹਾਡੇ ਦਿਮਾਗ ਦੇ ਵਿੱਚ? ਜਾਂ ਮੈਂ ਚਲੋ ਉਹਦਾ ਨਹੀਂ ਕਰਦਾ ਹੈਗਾ, ਮਹਾਰਾਜ ਕਰਾਉਂਦਾ ਹੈ ਨਾ ਆਪ, ਮਹਾਰਾਜ ਦਾ ਹੁਕਮ। ਤੇ ਮੈਂ ਨਿਤ ਨੇਮੀ ਬਣਦਾ, ਮੈਂ ਜਿੰਨਾ ਕੋਸ਼ਿਸ਼ ਕਰ ਸਕਦਾ। ਛੋਟੇ ਹੁੰਦੇ ਤੇ ਘਰ 'ਚ ਪਾਠ ਕਰਦੇ ਹੁੰਦੇ ਸੀ ਨਾ ਸਾਰਿਆਂ ਨੂੰ, ਬਾਬੂ ਨੂੰ ਦੇਖ ਕੇ, ਤੇ ਮੈਂ ਵੀ ਨਿਤਨੇਮ ਕਰਨ ਦਾ ਮੈਂ ਉਹ ਕਰਦਾ ਵੀ ਮੈਂ ਲਗਾਤਾਰ ਨਿਤਨੇਮੀ ਬਣਾ ਹੀ। ਤੇ ਜਿੱਥੇ ਤੱਕ ਹੋ ਸਕਦਾ ਜੀ, ਹੁਣ ਟ੍ਰੇਨਿੰਗ ਦਾ ਕਈ ਵਾਰ ਹੋ ਜਾਂਦਾ, ਥੱਕ ਜਾਂਦਾ ਬੰਦਾ ਹੈ ਨਾ, ਛੇਤੀ ਸਾਜਰੇ ਉੱਠ ਨਹੀਂ ਪੈਂਦਾ, ਤੇ ਜਦ ਵੀ ਮੈਨੂੰ ਟਾਈਮ ਮਿਲਦਾ ਜੀ ਮੈਂ ਮਹਾਰਾਜ ਨਾਲ ਜੁੜਨ ਦਾ, ਉਹ ਅਕਾਲ ਪੁਰਖ ਦੀ ਸਿਫਤ ਕਰਨ ਦਾ ਹੈ ਨਾ, ਜਿੰਨਾ ਵੀ ਮੌਕਾ ਮਿਲਦਾ ਬੱਸ 'ਚ ਆਉਂਦੇ ਨੂੰ ਜਦ ਵੀ ਮੈਂ ਆਪਣਾ ਲੱਗਿਆ ਰਹਿਣਾ ਜੀ। ਤੇ ਉਹ ਹੈਗਾ ਤਾਂ ਮੈਨੂੰ ਕਦੇ ਦੂਰ ਲੱਗਿਆ ਹੀ ਨਹੀਂ ਹੈਗਾ।
ਸਾਨੂੰ ਤਾਂ ਛੋਟੇ ਹੁੰਦੇ ਨੂੰ ਪਹਿਲਾਂ ਚਮਕੌਰ ਸਾਹਿਬ ਦੇ ਦੱਸ ਦਿੰਦੇ ਸਿੰਘ ਸ਼ਹੀਦ ਹਰ ਟਾਈਮ ਨਾਲ ਨੇ। ਵਾਹਿਗੁਰੂ 96 ਕਰੋੜ ਸਿੰਘ ਨੇ, ਸਿੰਘ ਸ਼ਹੀਦ ਨੇ ਜਿਹੜੇ ਹਰ ਟਾਈਮ ਤੁਹਾਡੇ ਨਾਲ ਰਹਿੰਦੇ ਨੇ ਜੇ ਤੁਸੀਂ ਮੰਨੋ, ਹੈ ਨਾ ਜੀ। ਤਾਂ 96 ਕਰੋੜ ਹੀ ਖਾਲਸਾ ਤਾਂ ਹੀ ਬਣਨਾ, ਹੈ ਨਾ ਜੀ। ਅੱਗੇ ਜਾ ਕੇ ਮੁੰਡੇ ਤਿਆਰ ਹੋ ਰਹੇ ਨੇ ਜੋ ਵੀ ਆ, ਹੈ ਨਾ। ਅਬ ਇਹਨਾਂ ਦੇ ਇੱਥੇ ਹੀ ਗੱਲ ਤੇ ਹੁਣ ਆਉਣਾ ਹੈ ਨਾ ਵੀ ਮੁੰਡੇ ਹੁਣ ਜਿਵੇਂ ਤਿਆਰ ਕਰਨੇ ਆ ਇੱਥੇ ਹੁਣ ਇੰਗਲੈਂਡ ਦੇ ਵਿੱਚ ਕਾਫੀ ਕੰਮ ਸ਼ੁਰੂ ਹੋ ਗਏ। ਭਾਜੀ ਉਹਨਾਂ ਨੇ ਸ਼ੁਰੂ ਕੀਤਾ ਹੈ ਨਾ ਪ੍ਰੋਜੈਕਟ, ਇਹਦੇ ਨਾਲ ਵੀ ਸਾਡੇ ਜਿਮ 'ਚ ਕਾਫੀ ਮੁੰਡੇ ਆਉਣ ਲੱਗ ਪਏ ਹੈ ਨਾ। ਹਾਂਜੀ ਪੰਜਾਬ ਦੇ ਵਿੱਚ ਜਿੱਦਾਂ ਆਪਾਂ ਉਹ ਪਹਿਲੀ ਗੱਲ ਕੀਤੀ ਸੀ ਨਾ, ਹਾਂਜੀ ਵੀ ਆਪਾਂ ਮੈਂ ਆਈ ਡੋਨਟ ਨੋ ਬਾਈ ਯੂ ਹੈ ਨਾ, ਮੈਂ ਤਾਂ ਪਹਿਲੀ ਵਾਰੀ ਸੁਣਿਆ ਪੰਜਾਬ ਦਾ ਇੱਕ ਕੋਈ ਪ੍ਰੋਫੈਸ਼ਨਲ MMA ਫਾਈਟਰ ਆ। ਪੰਜਾਬ ਬਾਰੇ ਉੱਥੇ ਕੀ ਕੀਤਾ ਜਾਵੇ, ਯੂ نو ਉੱਥੇ ਤੁਸੀਂ ਕੀ ਕਹੋਗੇ ਯੰਗਸਟਰਾਂ ਨੂੰ, ਜਾਂ ਉੱਥੇ ਆਪਾਂ ਕਿੱਦਾਂ ਸਪੋਰਟ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਉਸ ਲੋਕਾਂ ਨੂੰ ਲੈ ਕੇ ਆ ਸਕਦੇ ਹਾਂ, ਉਸ ਤੇ ਜਿਹੜੇ ਮੁੰਡੇ ਆ ਸਪੈਸ਼ਲੀ ਉੱਥੇ ਹੁਣ ਇੰਨਾ ਕੁਝ ਹੋ ਰਿਹਾ, ਯੂ نو ਨਸ਼ੇ ਨੁਸ਼ੇ ਆ, ਸਰਕਾਰਾਂ ਦਾ ਹੱਥ ਵੀ ਉਹ ਵੱਡਾ ਹੁਣ ਉੱਥੇ, ਪਰ ਕੀ ਕਰ ਸਕਦਾ ਆਮ ਬੰਦਾ, ਮੈਂ ਆਮ ਬੰਦਾ ਕਿੱਦਾਂ ਦੀ ਸਿਹਤ ਨੂੰ ਕਿੱਦਾਂ ਸੰਭਾਲ ਸਕਦਾ, ਕਿੱਦਾਂ ਇਹ ਜਿਮ ਲੱਭ ਸਕਦਾ, ਕੀ ਕਰ ਸਕਦੇ ਹੋ? Guys, if you're liking this video and you've not yet subscribed to us, what are you waiting for? Click on subscribe now to keep up with more videos like this, where we interview influential people in the Sikh martial arts space, react to funny martial arts videos on controversial topics, and vlog our training and competitions. Also, don't forget to like this video. Enjoy the rest of the video. ਮੀਨਸ ਵੱਧ ਤੋਂ ਵੱਧ ਖੜੇ ਹੋਣੇ ਚਾਹੀਦੇ ਆ, ਹੈ ਨਾ ਜੀ। ਖਾੜਿਆਂ ਦੇ ਨਾਲ ਅੱਜ ਕੱਲ੍ਹ ਸੋਸ਼ਲ ਮੀਡੀਆ ਹੈ ਨਾ ਜੀ ਸਾਰਾ, ਜਿਵੇਂ ਤੁਹਾਡਾ ਹੁਣ ਪ੍ਰੋਜੈਕਟ ਚੱਲਦਾ ਪੋਡਕਾਸਟ ਵਾਲਾ ਨਾ ਜੀ, ਇਹ ਬਹੁਤ ਹੈਲਪਫੁਲ ਆ ਲੋਕਾਂ ਵਾਸਤੇ, ਹੈ ਨਾ ਜੀ। ਅਤੇ ਲੋਕ ਜ਼ਿਆਦਾਤਰ ਫੋਨਾਂ 'ਤੇ ਲੱਗੇ ਰਹਿੰਦੇ ਆ, ਉਹਨਾਂ ਨੂੰ ਜੇ ਜਿੱਥੇ ਉਹ ਮਾੜਾ ਗਿਆਨ ਆਪਣੇ ਅੰਦਰ ਲੈਂਦੇ ਆ, ਇਹੋ ਚੰਗੀਆਂ ਗੱਲਾਂ ਉਹਨਾਂ ਦੇ ਕੋਲ ਜਾਣਗੀਆਂ, ਆਪਣੇ ਬੰਦਾ ਕਿਤੇ ਨਾ ਕਿਤੇ ਮੋਟੀਵੇਟ ਹੁੰਦਾ। ਜੇ ਦੇਖਿਆ ਵੀ ਹਰੇਕ ਜੇ ਆਪਾਂ ਸਿੰਘ ਕਹਿ ਦਈਏ, ਸਿੱਖ ਕਹਿ ਦਈਏ, ਹੈ ਨਾ ਜੀ, ਅਤੇ ਉਹਨਾਂ ਦੇ ਅੰਦਰ ਉਹ ਫਾਈਟ ਵਾਲਾ ਸਿਸਟਮ ਹੈਗਾ ਹੀ ਹੈਗਾ, ਉਹ ਕੁਦਰਤੀ ਤੌਰ 'ਤੇ ਅੰਦਰ ਭਰਿਆ ਹੋਇਆ। ਉਹ ਬਸ ਇੱਕ ਵਾਰ ਕਿਸੇ ਨੇ ਜਗਾਉਣ ਦੀ ਲੋੜ ਆ। ਉਹ ਜਿੱਦਣ ਜਾਗ ਗਿਆ ਉਹ ਆਪਣੇ ਆਪ ਸ਼ੁਰੂ ਹੋ ਜਾਣਾ, ਉਹਨੇ ਆਪ ਹੀ ਰਸਤਾ ਬਣ ਜਾਣਾ ਉਹਦਾ ਜੀ। ਬਸ ਉਹੀ ਹੈ, ਸਹੀ ਗਿਆਨ ਉਹ ਬੰਦੇ ਨੂੰ ਮਿਲਣਾ ਚਾਹੀਦਾ ਸਹੀ ਟਾਈਮ 'ਤੇ। ਜਦ ਇੱਕ ਵਾਰ ਉਹ ਸਹੀ ਗਿਆਨ ਮਿਲ ਗਿਆ, ਇੱਕ ਚਿੰਗਾਰੀ ਜੀ ਲੱਗ ਗਈ, ਬਰੂਦ ਤਾਂ ਭਰਿਆ ਪਿਆ ਅੰਦਰ ਹੀ। ਆ ਵੀ ਸੋਹਣੀ ਗੱਲ ਸੀ, ਸਹੀ ਗੱਲ ਪਰ ਸਹੀ ਟਾਈਮ 'ਤੇ ਹੋਣੀ ਚਾਹੀਦੀ। ਹਾਂਜੀ ਹਾਂਜੀ, ਇਹ ਵੀ ਬਹੁਤ ਵੱਡੀ ਗੱਲ ਆ। ਕਿਉਂਕਿ ਜਦੋਂ ਤੁਸੀਂ ਉਹਦੇ ਤੇ ਆਇਆ ਨਾ, ਬਹੁਤ ਇੰਸਪਾਇਰਿੰਗ ਹੈ ਨਾ ਸਾਡੇ ਲਈ। ਆਪਾਂ ਜਿੰਨਾ ਆਪਾਂ ਕੋਸ਼ਿਸ਼ ਕਰ ਸਕਦੇ ਅਵੇਅਰਨੈਸ ਬਣਾਉਣ ਨੂੰ ਤੁਹਾਡੇ ਵਾਸਤੇ, ਯੂ نو ਤੁਹਾਨੂੰ ਸਪੋਰਟ ਕਰਨ ਨੂੰ ਆਪਾਂ ਕਰੋਗੇ। ਪਰ ਸਾਨੂੰ ਪਤਾ ਲਾਈਕ ਜਦੋਂ ਤੁਹਾਡਾ ਤੁਸੀਂ ਫਾਈਟ ਜਿੱਤੇ ਸੀ, ਆਪਾਂ ਸਾਨੂੰ ਥੱਲੇ ਵੀ ਦਿਖਾਇਆ ਸੀ ਤੁਸੀਂ ਨਾ ਚੋ head on choke, ਜਿਹਨਾਂ ਨੂੰ ਪਤਾ head on choke ਕਿੱਦਾਂ ਚੱਲਦੇ ਆ ਨਾ, you have to go to the other side to finish head on choke. But I saw Paji in one of his fights, he choked it out unconscious by not moving to the other side. He did head on, I've never seen it in my life, and he did head on choke from that same side, choked him out unconscious with the scene ਜਗਾਰਾ ਇੱਕ ਬਾਤ ਸੁਣਾਓ ਸਾਨੂੰ ਕੁਝ ਕੀ ਸੀ। ਅਤੇ ਜਦ ਵੀ ਮੈਂ ਫਾਈਟ ਖੇਡਦਾ ਹਾਂ ਨਾ, ਜਦ ਵੀ ਜਿੱਤਦਾ, ਓਬਵੀਅਸ ਪਹਿਲਾਂ ਚੰਡੀ ਦੀ ਵਾਰ ਪੜ੍ਹ ਕੇ ਫਿਰ ਮੈਂ ਜਾਂਦਾ ਫਾਈਟ ਕਰਨ ਜੀ। ਅਤੇ ਵੇਟ ਕੱਟ ਦੇ ਵਿੱਚ ਵੀ ਮੈਂ ਜ਼ਿਆਦਾਤਰ ਸੁਖਮਨੀ ਸਾਹਿਬ ਦਾ ਪਾਠ ਹੋ ਗਿਆ ਜਾਂ ਇੱਦਾਂ ਕਰਕੇ, ਤਾਂ ਸਿੱਖੀ ਅਤੇ ਮੈਂ ਫਾਈਟ ਦੋਨੇ ਨਾਲ ਦੀ ਨਾਲ ਚੱਲੀਆਂ ਗਈਆਂ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਧਿਆ ਕੇ, ਹੈ ਨਾ, ਕਿੱਡੇ ਬਲੀ ਸੀਗੇ, ਹੈ ਨਾ, ਉਹਨਾਂ ਦਾ ਚੋਲਾ ਦੇਖਿਆ ਤੁਸੀਂ, ਉੱਥੋਂ ਪਤਾ ਕਰ ਸਕਦੇ ਹੋ ਅਸੀਂ ਵੀ ਕਿੱਡੇ ਵੱਡੇ ਫਾਲੇ ਸੀ। ਅਤੇ ਉਹ ਇੱਕ ਗਲੀ ਮੈਂ ਸਾਖੀ ਵੀ ਸੁਣੀ ਸੀ, ਉਹ ਗਲੀ ਦੇ ਵਿੱਚ ਜਾਂਦੇ ਉਹਨੇ ਮੋਢੇ ਆਪਸ 'ਚ ਉਹ ਗਲੀ 'ਚ ਭਿੜਦੇ ਹੁੰਦੇ ਸੀਗੇ। ਅਤੇ ਜਿਵੇਂ ਹੁਣ ਮੀਰੀ ਪੀਰੀ ਦੀਆਂ ਦਾ ਹੈ, ਅਤੇ ਉਹ ਦੋਨੇ ਸਿੱਖੀ ਅਤੇ ਫਾਈਟ। ਓਬਵੀਅਸ ਮਹਾਰਾਜ ਦੀ ਹਲੇ ਮਿਹਰ ਹੋਈ ਨਹੀਂ ਮੇਰੇ 'ਤੇ, ਹੈ ਨਾ। ਅਤੇ ਮੇਰਾ ਸੁਪਨਾ ਵੀ ਕਹਿ ਦਿਓ ਵੀ ਮੈਂ ਅਰਦਾਸ ਕਰਦਾ ਹਰੇਕ ਵਾਰ ਵੀ ਜਿੱਦਣ ਮੇਰਾ ਫਾਈਟ ਕਰੀਅਰ ਖਤਮ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਵੀ ਫਿਲਹਾਲ ਮਗੀ ਗਾਂਹ ਜਾ ਕੇ ਜਦ ਆਪਣੇ ਖਾੜੇ ਬਣਨ ਲੱਗ ਗਏ, ਜਿਵੇਂ ਹੁਣ ਅੱਗੇ ਖਾੜੇ ਨੇ ਆਪਣੇ ਸਿੱਖਾਂ ਦੇ, ਹੈ ਨਾ ਜੀ, ਤਾਂ ਉਹਦੇ ਵਿੱਚ ਕੇਸਾਂ ਦਾ ਕੋਈ ਚੱਕਰ ਨਹੀਂ ਹੋਊਗਾ, ਹੈ ਨਾ ਜੀ। ਬਹੁਤ ਚੀਜ਼ਾਂ ਹੈਗੀਆਂ ਸਹੀ ਕਰ ਡੈਫੀਨਿਟਲੀ। ਅਤੇ ਜਿੱਦਣ ਕੰਮ ਕਰਦੇ ਆ, ਹਾਂ ਜਿੱਦਣ ਆਹ ਸਹੀ ਹੋ ਗਿਆ ਉਦਣ ਹੋ ਜਾਊਗਾ। ਬਟ ਮੇਰਾ ਏਮ ਆਹੀ ਵੀ ਮੈਂ ਨਿਹੰਗ ਸਿੰਘ ਬਣਨਾ, ਵੀ ਜਿੱਦਣ ਮੇਰਾ ਫਾਈਟ ਕਰੀਅਰ ਖਤਮ ਹੋ ਗਿਆ, ਮਗੀ ਜਦ ਮੈਂ ਹੋ ਗਿਆ। ਹਾਂਜੀ, at the moment ਆ ਤੁਹਾਡਾ ਮਿਸ਼ਨ ਹੈ ਨਾ, ਸਾਡਾ ਮਿਸ਼ਨ ਹੈ ਕਿ ਜਿੰਨਾ ਤੁਸੀਂ ਲਾਈਕ ਧਿਆਨ ਲਾ ਸਕਦੇ, to make to the top in pro fighting. But ਸਾਨੂੰ ਦੱਸੋ ਹੁਣ ਤੁਸੀਂ ਫਾਈਟ ਸਟਾਰਟ ਦਾ 2nd of August ਤੁਹਾਡੇ ਕੋਲ ਫਾਈਟ ਹੈਗਾ for the title. ਹਾਂਜੀ, ਸੋ ਪ੍ਰੈਪਰੇਸ਼ਨ ਕਿੱਦਾਂ ਚੱਲਦੀ ਹੈ, how does it feel, how do you feel for that day? ਅਤੇ 2 ਅਗਸਤ ਦੀ ਫਾਈਟ ਵਾਸਤੇ ਮੈਂ ਪੂਰਾ ਰੈਡੀ ਹਾਂ ਇਸ ਟਾਈਮ। ਅਤੇ ਮੈਂ ਉਰੇ ਮੈਨਚੈਸਟਰ ਟੌਪ ਟੀਮ 'ਚ ਆਇਆ, ਅਤੇ ਮੇਰੇ ਦੋਨੇ ਵੀਰੇ ਕੀੜੂ ਅਤੇ ਪਾਵ, ਅਤੇ ਇਹਨਾਂ ਕਰਕੇ ਮੈਂ ਉਰੇ ਆਇਆ, ਇਹ ਹੀ ਮੈਨੂੰ ਲੈ ਕੇ ਆਏ ਉਰੇ। ਅਤੇ ਮੇਰਾ ਸਾਰਿਆਂ ਨੂੰ ਇੱਕ ਗੇਮ 'ਚ ਹੋਲ ਸੀਗਾ, ਉਹ ਉਰੇ ਆ ਕੇ ਮੇਰਾ ਉਹ ਪੂਰਾ
ਕੰਪਲੀਟ ਹੋ ਗਿਆ। ਸੋ ਠੀਕ ਹੈ, ਮੈਨੂੰ ਲੱਗਦਾ ਵੀ ਮੈਂ ਬਹੁਤ ਜ਼ਿਆਦਾ ਇੰਪਰੂਵ ਹੋਇਆ। ਮੈਂ ਹਰੇਕ ਸਪਾਰਿੰਗ ਤੇ ਜਿੱਦਣ ਵੀ ਕਲਾਸ ਖਤਮ ਹੁੰਦੀ ਆ ਮੈਂ ਖੁਸ਼ ਹੋ ਕੇ ਜਾਂਦਾ ਉਰੋਂ, ਤੇ ਜਿੱਦਣ ਮੈਂ ਦੇਖਣਾ ਜਿਵੇਂ ਮਰਜ਼ੀ ਹੋਵੇ, ਪਰ ਮੈਨੂੰ ਆਪਣੇ ਆਪ ਮੈਂ ਬਹੁਤ ਖੁਸ਼ ਹੋ ਕੇ ਜਾਂਦਾ ਵੀ ਨਹੀਂ ਯਾਰ ਅੱਜ ਆ ਸਿੱਖਿਆ ਮੈਂ। ਡੇਲੀ ਇੰਪਰੂਵਮੈਂਟ ਹੁੰਦੀ ਆ, ਡੇਲੀ ਇੰਪਰੂਵਮੈਂਟ ਹੁੰਦੀ ਆ, ਤੇ ਮੈਨੂੰ ਫੀਲ ਵੀ ਹੁੰਦੀ ਆ। ਮੈਂ ਟਰਾਈ ਕਰਦਾ ਕਲਾਸਾਂ 'ਚ ਆ ਕੇ ਟਰਾਈ ਕਰਦਾ, ਤੇ ਮੇ ਬੀ 6 ਮਹੀਨੇ ਤੇ ਜੋ ਵੀ ਟ੍ਰੇਨਿੰਗ ਵਾਲਾ ਪ੍ਰੋਸੈਸ ਆ ਮੈਨੂੰ ਐਦਾਂ ਲੱਗਿਆ ਵੀ ਮੈਂ ਡੇਲੀ ਇੰਪਰੂਵ ਕਰ ਰਿਹਾ ਤੇ ਡੇਲੀ ਖੁਸ਼ ਹੋ ਕੇ ਜਾ ਰਿਹਾ ਉਰੋਂ, ਤੇ ਉਹਦੇ ਵਰਗੀ ਕੋਈ ਰੀਸ ਤਾਂ ਹੈ ਨਹੀਂ, ਹੈ ਨਾ। ਮੈਂ ਆ ਫਾਈਟ ਵਾਸਤੇ ਪੂਰਾ ਰੈਡੀ ਆ, ਤੇ ਬਹੁਤ ਕੋਈ ਵੱਖਰਾ ਕਰਨ ਦਾ ਮਨ ਕਰਦਾ ਫਾਈਟ ਦੇ ਵਿੱਚ ਵੀ ਹੈਗੇ ਮੇਰੇ ਕੋਲ ਹੋਰ ਸ਼ਾਸਤਰ ਵੀ ਹੈਗੇ ਨੇ। ਇੱਕ ਗੁਰੂ ਗੋਬਿੰਦ ਸਿੰਘ ਜੀ ਨੂੰ ਮੈਂ ਗੁਰੂ ਗੋਬਿੰਦ ਸਿੰਘ ਜੀ ਜਿੰਨਾ ਮੈਂ ਸੁਣਿਆ ਹੈ ਨਾ, ਤੇ ਕਹਿੰਦੇ ਵੀ ਉਹ ਮੇਰੇ ਵਰਗਿਆਂ ਨੂੰ ਮਗੀ ਦਰਸ਼ਨ ਨਹੀਂ ਦਿੰਦੇ, ਹੈ ਨਾ। ਤੇ ਉਹ ਚੀਜ਼ ਦਾ ਮੈਨੂੰ ਬੜਾ ਦੁੱਖ ਜਿਹਾ ਹੁੰਦਾ ਹੈ ਨਾ, ਕਹਿੰਦੇ ਸ਼ਾਸਤਰ ਧਾਰ ਕੇ ਜਾਣੇ ਪੈਂਦੇ ਆ, 5 ਸ਼ਾਸਤਰ, ਹੈ ਨਾ, ਇੱਦਾਂ ਹੀ ਕਹਿੰਦੇ ਸ਼ਾਸਤਰ ਵੀ ਹਾਲੇ ਗੁਰੂ ਗੋਬਿੰਦ ਸਿੰਘ ਦੀ ਪੈਠਾ ਮੇਰੇ ਵੱਲ। ਤੇ ਮੈਂ ਉਹਨੂੰ ਮੋਟੀਵੇਸ਼ਨ ਰੱਖਿਆ ਹੈ ਵੀ ਆਪਣੇ ਆਪ ਨੂੰ ਨਿਹੰਗ ਸਿੰਘਾਂ ਦਾ ਜਿੰਨਾ ਮੈਂ ਸੁਣਿਆ ਵੀ ਆਪਣੇ ਆਪ ਨੂੰ ਪੱਕਾ ਕਰ ਲਓ ਵੀ ਪਹਿਲਾਂ ਅੱਜ ਕੱਲ੍ਹ ਅੰਮ੍ਰਿਤ ਬਹੁਤ ਸੌਖਾ ਹੋ ਗਿਆ, ਹੈ ਨਾ। ਗੁਰਦੁਆਰਾ ਸਾਹਿਬ ਜਾਂਦੇ ਆ, ਅੰਮ੍ਰਿਤ ਛਕ ਲੈਂਦੇ ਆ, ਅੰਮ੍ਰਿਤ ਛਕ ਕੇ ਫਿਰ ਕਹਿ ਦਿੰਦੇ ਵੀ ਮੈਂ ਸਿੰਘ ਬਣ ਗਿਆ। ਸਹੀ ਗੱਲ, ਸਿੰਘ ਬਣਨ ਵਾਸਤੇ ਬਹੁਤ ਔਖਾ ਕੰਮ। ਵੀਰੇ ਮੈਂ ਵੀ ਇਹੀ ਗੱਲ ਕੀਤੀ ਆ, ਮੈਨੂੰ ਹੁਣ ਕਈ ਸਿੰਘ ਕਹਿੰਦੇ ਆ ਨਾ ਬਾਣਾ ਕਾ ਤੋਂ ਨਹੀਂ ਪਾਉਣਾ ਤੂੰ, ਹਨਾ। ਮੈਂ ਕਿਹਾ ਮੈਂ ਸਿੰਘ ਨੂੰ ਕਿਤੇ ਮੈਂ ਕਹਿੰਦਾ ਜਮਾਦਾ ਭਾਰ ਘਟਾ ਲਿਆ ਨਾ, ਮੈਂ ਉਦੋਂ ਬਾਣਾ ਪਾਉਣਾ, ਨਹੀਂ ਇਹ ਵੀ ਨਹੀਂ ਪਾਉਣਾ ਮੈਂ। ਮੇਰਾ ਗੱਲ ਸਹੀ ਗੱਲ ਆ, ਤੁਸੀਂ ਆਪਣਾ ਰੱਖਿਆ ਮੀਨਿੰਗ ਹੈ ਤੁਸੀਂ ਤਿਆਰ ਪਰ ਤਿਆਰ ਹੋ, ਤੁਸੀਂ ਰੈਡੀ ਆ ਸਰਵਿਸ ਲਈ, ਹਨਾ। ਆਈ ਥਿੰਕ ਜਿੰਨੇ ਸਿੰਘਾਂ ਨੇ ਅੰਮ੍ਰਿਤ ਛਕਿਆ ਹੋਇਆ, ਆਈ ਥਿੰਕ ਅਕਾਲ ਤੱਕ ਸਭ ਤੋਂ ਵੀ ਏਦਾਂ ਕੁਝ ਹੋਣਾ ਚਾਹੀਦਾ ਵੀ ਮਿਹਨਤ ਕਰਨੀ, ਵੀ MMA ਜਾਂ ਕੋਈ ਕੰਬੈਟ ਸਪੋਰਟ ਕਰਨੀ ਜ਼ਰੂਰੀ ਹੈ। ਕ੍ਰਾਈਟੇਰੀਆ ਹੋਣੀ ਚਾਹੀਦੀ, ਟੈਡ ਨਹੀਂ ਹੋਣਾ ਚਾਹੀਦਾ। ਨਹੀਂ ਵੀਰੇ ਉਹ ਜਿਹੜੀ ਗੱਲ ਆ ਨਾ, ਜਿਵੇਂ ਹੁਣ ਅੰਮ੍ਰਿਤ ਛਕ ਲੈਂਦੇ ਲੋਕੀ, ਹਨਾ, ਤੇ ਤੁਸੀਂ ਕਿਹਾ ਸੌਖਾ ਵੀ ਹੋ ਜਾਂਦਾ, ਤੇ ਬਾਣਾ ਪਾਉਣਾ ਵੀ ਮੈਨੂੰ ਵੀ ਬਹੁਤ ਮਹਿਸੂਸ ਹੋਇਆ। ਪਹਿਲਾਂ ਮੈਂ ਇੱਕਦਮ ਪਾਰ ਵੀ ਲਿਆ ਸੀ, ਕਿ ਫਿਰ ਮਗਰੋਂ ਮੈਨੂੰ ਲੱਗਿਆ ਮੈਂ ਆਧੇ ਕੰਮ ਤਾਂ ਕਰ ਵੀ ਨਹੀਂ ਸਕਦਾ, ਜਿਹੜੇ ਸਿੰਘਾਂ ਨੇ ਮੇਨ ਜਿਹੜੀ ਚੀਜ਼ਾਂ ਨਾ। ਫਿਰ ਕੀ ਹੋਣਾ ਚਾਹੀਦਾ, ਜਿਵੇਂ ਮਰਿਆਦੇ ਦੇ ਵਿੱਚ ਵੀ ਹੋਣਾ ਚਾਹੀਦਾ, ਜਾਂ ਹਰੇਕ ਸਿੰਘ ਜੋ ਅੰਮ੍ਰਿਤ ਛਕਦਾ ਉਹਨੂੰ ਹੋਣਾ ਚਾਹੀਦਾ ਟ੍ਰੇਨਿੰਗ ਜਾਣਾ। ਮਗਿਆ ਜਿਵੇਂ ਪਹਿਲਾਂ 52 ਹੁਕਮਨਾਮੇ ਆਪਾਂ ਨੂੰ ਗੁਰੂ ਸਾਹਿਬ ਨੇ ਦਿੱਤੇ ਹੋਏ ਆ, ਆਈ ਥਿੰਕ ਪਹਿਲਾਂ ਤਾਂ ਬੰਦੇ ਨੂੰ ਉਹ ਸਾਰੇ ਪੱਕੇ ਕਰਨੇ ਚਾਹੀਦੇ ਆ ਪਹਿਲਾਂ। ਮਗੀ ਕਿ ਆਪਾਂ ਸਾਰੇ ਜਾਣੇ ਦਿੱਖ ਤੇ ਇਸ ਟਾਈਮ ਆਈ ਥਿੰਕ ਮੋਸਟਲੀ ਜਿੰਨੇ ਅੱਜ ਕੱਲ੍ਹ, ਪਰ ਮੈਂ ਆਈ ਥਿੰਕ ਮੈਂ ਮਾਫੀ ਮੰਗਦਾ ਹਾਂ ਨਾ ਜੇ ਕਿਸੇ ਦੇ ਦਿਨ ਲੱਗੇ, ਆਪਾਂ ਦਿੱਖ ਤੇ ਵਾਲੇ ਜਾਣ ਲੱਗ ਗਏ, ਦਰਸ਼ਨ ਹੀ ਬਣ ਗਏ। ਹਾਂ, ਕਿਉਂਕਿ ਆਪਾਂ ਅਸਲੀ ਚੀਜ਼ ਭੁੱਲ ਗਏ, ਆਪਾਂ ਨੂੰ ਯਾਦ ਕਿਹਦੇ ਵਾਸਤੇ ਕਰਿਆ ਜਾਂਦਾ। ਆਪਾਂ ਨੇ 12 ਵਜਾਏ, ਹੈ ਨਾ, ਜਿਹੜੇ ਲੋਕਾਂ ਨੇ ਬਾਅਦ 'ਚ ਉਹਨੂੰ ਮਜ਼ਾਕ 'ਚ ਜੋਕ ਬਣਾਤਾ, ਹੈ ਨਾ, ਪਰ ਆਪਾਂ ਨੇ 12 ਵਜਾਏ, ਹੈ ਨਾ। ਉਹ ਕਾਹਦੇ ਵਾਸਤੇ ਸੀਗਾ, ਆਪਾਂ ਦੂਏ ਦੀ ਰੱਖਿਆ ਕਰਦੇ ਸੀ, ਉਹ ਧੀਆਂ ਭੈਣਾਂ ਇੱਜ਼ਤਾਂ ਬਚਾ ਕੇ ਲੈ ਕੇ ਆਉਂਦੇ ਸੀਗੇ। ਉਸ ਟਾਈਮ ਤੇ ਸਿੰਘ ਤਗੜੇ ਸੀਗੇ, ਠੀਕ ਹੈ ਨਾ, ਤੇ ਉਹ ਟ੍ਰੇਨਿੰਗ ਕਰਦੇ, ਸਭ ਕੁਝ ਕਰਦੇ ਸੀਗੇ। ਤਾਂ ਮੇਰਾ ਕਹਿਣਾ ਮਤਲਬ ਮੇਨ ਸੀਗਾ ਜੀ ਆਹ ਵੀ ਆਪਾਂ ਆਪਣੀ ਇਮੇਜ ਇੱਦਾਂ ਦੀ ਬਣੀ ਹੋਈ ਆ, ਚਲੋ ਹੁਣ ਖਰਾਬ ਕਰਨ ਨੂੰ ਇਮੇਜ ਬਹੁਤ ਤਰੀਕੇ ਚੱਲਦੀ ਰਹਿੰਦੇ, ਹੈ ਨਾ। ਜੇ ਆਪਾਂ ਆਪਣੇ ਆਪ ਨੂੰ ਡਿਫੈਂਡ ਕਰ ਸਕਦੇ ਨਾ, ਤੁਸੀਂ ਬਾਣਾ ਪਾਇਆ, ਦਾੜਾ ਸਾਹਿਬ ਰੱਖਿਆ, ਹੈ ਨਾ, ਕੇਸ ਰੱਖੇ ਆ, ਮਗੀ ਸ਼੍ਰੀ ਸਾਹਿਬ ਰੱਖੀ ਹੋਈ ਆ, ਆਪਾਂ ਨੇ ਇੱਥੇ ਤੇ ਬਾਹਰ ਨਹੀਂ ਕਰਨਾ। ਪਹਿਲੀ ਆਪਣੀਆਂ ਚੀਜ਼ਾਂ ਆ ਵੀ ਆ, ਹੈ ਨਾ। ਪਹਿਲਾਂ ਆਪਣੇ ਆਪ ਨੂੰ ਸਰੀਰਕ ਪੱਖੋਂ ਵੈਸੇ ਤਾਂ ਤਗੜੇ ਕਰ ਲਈਏ, ਆਪਾਂ ਆਪਣੀ ਰੱਖਿਆ ਕਰਨ ਜੋਗੇ ਹੋ ਜਾਈਏ, ਬਾਅਦ 'ਚ ਦੂਜੀ ਦੀ ਰੱਖਿਆ ਕਰਨ ਜੋਗੇ ਰਹੀਏ। ਫਿਰ ਉਹ ਸ਼੍ਰੀ ਸਾਹਿਬ ਵੀ ਆਪਣੇ 'ਤੇ ਸ਼ੋਭਾ ਹੁੰਦੀ ਹੈ ਨਾ ਉਹਦੀ। ਆਪਾਂ ਗੁਰੂ ਸਾਹਿਬ ਦੇ ਜੋ ਆਪਾਂ ਨੂੰ ਬਾਗ ਕੇਸ ਦਿੱਤੇ, ਹੈ ਨਾ, ਦਮਾਲਾ ਬੰਨ੍ਹਦੇ ਆ, ਫਿਰ ਆਪਾਂ ਉਹਦੀ ਸ਼ੋਭਾ ਫਿਰ ਹੁੰਦੀ ਆ। ਜੇ ਆਪਾਂ ਨੂੰ ਕੋਈ ਕੁੱਟ ਮਾਰ ਗਿਆ, ਹੈ ਨਾ, ਆਪਣੀ ਕੋਈ ਪੱਗ ਲਾ ਕੇ ਲੈ ਗਿਆ, ਉਹਦਾ ਕੀ ਫਾਇਦਾ, ਫਿਰ ਤਾਂ ਕੋਈ ਮਤਲਬ ਨਹੀਂ ਹੈਗਾ। ਸਹੀ ਗੱਲ ਆ, ਕਿ ਉਰੇ ਹੱਥ ਪੈਣ ਤੋਂ ਪਹਿਲਾਂ ਦਾ ਬੰਦੇ ਦਾ ਮੂੰਹ ਖਰਾਬ ਹੋ ਜਾਵੇ ਚੰਗੀ ਤਰ੍ਹਾਂ। ਇਹ ਹੋ ਰਿਹਾ ਹੋਣ ਨਾਲੇ ਨਾ, ਇਹ ਦੇਖਿਆ ਆਪਾਂ ਕਈ ਵੀਡੀਓ ਵੀ ਦੇਖੀਆਂ, ਕਈ ਆਪਸ ਲੜੀ ਜਾਂਦੇ ਸਿੰਘ, ਹਨਾ, ਇੱਕ ਦੂਜੇ ਦੀਆਂ ਲਾਈ ਜਾਂਦੇ ਆ, ਤੇ ਯੂ ਨੋ ਇੱਦਾਂ 4-5 ਜਾਣੇ ਕਿਉਂਕਿ ਕੁੱਟ ਦਿੰਦੇ ਆ, ਹਨਾ। ਹਾਂ, ਮੱਗੀ ਚੱਕਰ ਐ ਜੀ, ਐਨਰਜੀ ਬਹੁਤ ਜ਼ਿਆਦਾ ਆਪਣੇ 'ਚ, ਤੇ ਆਪਣੇ ਬੰਦੇ ਆਪਸ 'ਚ ਲੜ ਪੈਂਦੇ ਆ, ਹੈ ਨਾ। ਹੁਣ 2 ਬੰਦੇ ਹੋਣ ਘਰੇ ਆਪਣੇ ਮੱਗੇ ਭਰਾ ਹੋਣ, ਸਿੱਖ ਨਾ ਲਾ ਲਓ, ਆਪਸ 'ਚ ਕਾਹਤੇ ਲੜੀ ਜਾਂਦੇ ਆ। ਮੈਂ ਲਾਣੇ ਦੀ ਇੱਕ ਵੀ એનર્ਜੀ ਬਹੁਤ ਜ਼ਿਆਦਾ ਕਿੱਥੇ ਸਪੈਂਡ ਕਿੱਥੇ ਕਰੀਏ ਉਹੀ ਨਹੀਂ ਪਤਾ ਹੈਗਾ। ਜੇ ਪਤਾ ਲੱਗ ਜੇ ਦਿੱਤੀ ਹੈ ਨਾ, ਉਹੀ ਜੇ ਮਹਾਰਾਜ ਨੇ એનર્ਜੀ ਦਿੱਤੀ ਹੈ, ਆਪਾਂ ਨੂੰ ਪਤਾ ਲੱਗੇ ਵੀ ਕਿੱਥੇ। ਹੁਣ ਜਦ ਬਾਟਾ ਤਿਆਰ ਕਰਿਆ ਸੀਗਾ ਗੁਰੂ ਸਾਹਿਬ ਨੇ, ਹੈ ਨਾ, ਅੰਮ੍ਰਿਤ ਛਕਾਉਣ ਵਾਸਤੇ, ਉਹ 2 ਚਿੜੀਆਂ ਨੇ ਪੀਤਾ, ਉਹ ਆਪਸ 'ਚ ਲੜ ਮਰ ਗਈਆਂ। ਉਹ ਗੁਰੂ ਨੇ ਕਿਹਾ ਵੀ ਇਹ 'ਚ ਫਿਰ ਪਤਾਸੇ ਪਾਏ, ਹੈ ਨਾ, ਮਿੱਠਾ। ਮਗਰ ਸਿੰਘਾਂ ਨੇ ਆਪਸ 'ਚ ਲੜਨਾ ਹੈਗਾ, ਉਹਦਾ ਗੁਰੂ ਸਾਹਿਬ ਦੇ ਪਹਿਲਾਂ ਦੇ ਬਚਨ ਹੋਏ ਆ। ਜੋ ਗੁਰੂ ਸਾਹਿਬ ਦੇ ਮੁਖ ਤੋਂ ਨਿਕਲ ਗਿਆ ਉਹ ਗੱਲ ਸੱਚੀ ਹੋਣੀ ਆ, ਠੀਕ ਹੈ ਨਾ। 96 ਕਰੋੜੀ ਖਾਲਸਾ ਉਹ ਆਉਣਾ ਹੀ ਆਉਣਾ, ਹੈ ਨਾ ਜੀ। ਤਾਂ ਸਿੰਘਾਂ ਨੇ ਉਹ ਹਵਾ ਹੀ ਇਹੀ ਚੱਲਣੀ, ਆਪਾਂ ਨੂੰ ਆਪ ਨੂੰ ਪਤਾ ਲੱਗਣਾ, ਇਹ ਮੇਰੇ ਹੁੰਦੀ ਆ। ਮੈਂ ਕਹੂੰਗਾ ਮੈਂ ਕੁਛ ਨਹੀਂ ਹੈਗੀ ਵੀਰੇ, ਮੈਂ ਕਰਕੇ, ਮੈਂ ਸੱਚੀ ਗੱਲ ਮੇਰਾ ਖੁਦ ਦਾ ਐਕਸਪੀਰੀਅੰਸ, ਜਿਵੇਂ ਕਹਿੰਦੇ ਕਰ ਲਿਆ ਮੈਂ ਐਕਸਪੀਰੀਅੰਸ ਵੀ ਮੈਂ ਤਾਂ ਕੁਛ ਹੈ ਹੀ ਨਹੀਂ ਚੀਜ਼। ਅਰਦਾਸ ਕਰਨੀ ਆ ਜਾਵੇ, ਪ੍ਰਮਾਤਮਾ ਜੋ ਤੁਹਾਡਾ ਹੀ ਆ,
ਤੁਹਾਡਾ ਹੁਕਮ ਆ। ਹੁਣ ਇਹ ਗੱਲ ਹੈ ਨਾ ਵੀਰੇ, ਆਹ ਜਿਹੜੀ ਗੱਲ ਹੈ ਨਾ ਸੱਚੀ ਮੇਰੇ ਦਿਮਾਗ ਨੂੰ ਨਾ ਓਨੈਸਟਲੀ ਜਿਹੜਾ ਹਉਮੈ ਕੱਢਣੀ ਹੈ ਨਾ ਬਹੁਤ ਵੱਡੀ ਚੀਜ਼ ਹੈ। ਇੱਥੇ ਆਪਾਂ ਸਿੱਖਦੇ ਲੜਾਈਆਂ ਫਾਈਟਿੰਗ ਕਰਨ ਨੂੰ ਹਨਾ, ਰੈਸਲਿੰਗ ਗ੍ਰੈਪਲਿੰਗ ਜਿਹੜੀ ਉਹ ਸਪਿਰਿਚੁਅਲ ਚੀਜ਼ ਉਹਦੇ ਨਾਲ ਜਿਹੜੀ ਸਾਨੂੰ ਮਿਲਦੀ ਹੈ ਨਾ, ਜਿਹੜੀ ਉਹਦਾ ਡਿਸਪਲਿਨ ਮਿਲਦਾ, ਆਹ ਇਦਾਂ ਦੇ ਗਿਆਨ ਮਿਲਦਾ ਸਾਨੂੰ। ਹਾਂ ਕਾਫੀ ਲੋਕਾਂ ਨੂੰ ਇਹ ਨਹੀਂ ਸਮਝ ਆਉਂਦੀ, ਉਹ ਇੱਦਾਂ ਸੋਚਦੇ ਆ ਜਿਮ ਜਾਣਾ ਲੜਾਈ ਸਿੱਖਣੀ ਆ ਪਰ ਤਾਂ ਐਕਸਰਸਾਈਜ਼ ਕਰਕੇ ਘਰੇ ਆ ਗਏ। ਹਾਂ ਨਾਲੇ ਤਾਂ ਪੁੱਛ ਵੀ ਨਹੀਂ। ਜਿਵੇਂ ਮੈਂ ਪਹਿਲੀ ਵਾਰੀ ਆ ਜੋ ਮੈਂ ਜਾਣ ਲੱਗਾ ਮੈਨੂੰ ਵੀ ਲੱਗਦਾ ਸੀ ਮੈਂ ਲੜ ਸਕਦਾ ਇੱਦਾਂ ਕਰ ਸਕਦਾ ਹਨਾ, ਮੈਂ ਉਹ ਜੋ ਮੈਨੂੰ ਕਿਸੇ ਨੇ ਗਲਤ ਕਿਹਾ ਮੈਂ ਭਾਂਦੂ ਇੱਦਾਂ ਹਨਾ, ਜੋ ਮੈਂ ਗਿਆ ਨਾ ਮੈਨੂੰ ਉਦੋਂ ਪਤਾ ਲੱਗਿਆ ਵੀ ਨਹੀਂ ਕਿਸੇ ਦਾ ਨਹੀਂ ਲੜੀਦਾ ਹੁੰਦਾ, ਤੁਹਾਨੂੰ ਕੋਈ ਪਤਾ ਨਹੀਂ ਕੀ ਕੌਣ ਕੀ ਦੱਸਦਾ ਹਨਾ, ਇਹੋ ਜਿਹੀਆਂ ਚੀਜ਼ਾਂ ਸਿੱਖਣੀਆਂ। ਤੇ ਆਹ ਜਿਹੜਾ ਗਿਆਨ ਤੁਸੀਂ ਕਿਹਾ ਜਿਹੜੀ ਹਉਮੈ ਮਾਰਨੀ ਹੈ ਨਾ, ਇਹ ਬਹੁਤ ਵਧੀਆ ਗੱਲ ਕੀਤੀ ਹੈ। ਇਹ ਕਿੱਦਾਂ ਇੱਕਦਮ ਜਦੋਂ ਤੁਹਾਡੇ ਨਿੱਕੇ ਹੁੰਦੇ ਤੁਹਾਨੂੰ ਇਹ ਸਿਖਾਇਆ ਗਿਆ ਕਿ ਹੌਲੀ ਹੌਲੀ ਤੁਸੀਂ ਟਾਈਮ ਦੇ ਨਾਲ ਰੀਅਲਾਈਜ਼ ਕਰਕੇ ਪੁੱਠੇ ਪੰਗੇ ਕਰਕੇ ਉਹ ਕਹਿੰਦੇ ਠੋਕਰਾਂ ਖਾ ਕੇ ਬੰਦਾ ਸਿੱਖਦਾ ਨਾ ਲੱਗ ਜਾਂਦਾ। ਮਗਰ ਜੇ ਆਪਾਂ ਕਿਸੇ ਜਿੰਨਾ ਮਰਜ਼ੀ ਕਿਸੇ ਨੂੰ ਸਿਖਾਈ ਜਾਈਏ, ਜਿੰਨਾ ਟਾਈਮ ਬੰਦੇ ਤੇ ਸੱਟ ਆਪ ਨਹੀਂ ਵੱਜਦੀ ਨਾ ਉਹਨਾਂ ਟਾਈਮ ਨਹੀਂ ਸਮਝ ਲੱਗਦਾ ਹੈਗਾ ਬੰਦੇ ਨੂੰ। ਜਾਂ ਬੰਦੇ ਨਾਲ ਆਪ ਨਾਲ ਬੀਤੀ ਹੁੰਦੀ ਹੈ ਨਾ ਫਿਰ ਉਹਨੂੰ ਸਮਝਣਾ ਦੂਏ ਨੂੰ ਵੀ ਸੌਖਾ ਹੁੰਦਾ ਵੀ ਹਾਂ ਇਹ ਸੱਚੀ। ਮੈਂ ਭੁੱਖਾ ਮੈਂ ਅੰਨ ਦੀ ਬਹੁਤ ਇੱਜ਼ਤ ਕਰਦਾ ਹਾਂ, ਸਾਰੇ ਬੰਦੇ ਇੱਜ਼ਤ ਕਰਦੇ, ਮਗਰ ਨੈਕਸਟ ਲੈਵਲ ਮੈਂ ਕਿਸੇ ਬੰਦੇ ਨੂੰ ਭੁੱਖਾ ਨਹੀਂ ਦੇਖ ਸਕਦਾ, ਕਿਸੇ ਬੰਦੇ ਨੂੰ। ਜੇ ਮੇਰੇ ਕੋਲ ਭੁੱਖਾ ਮੈਂ ਦੇਖ ਲਿਆ, ਜੇ ਮੇਰੇ ਕੋਲ ਰੋਟੀ ਇੱਕ ਮੇਰੇ ਕੋਲ ਆਪ ਨੂੰ ਖਾਣ ਨੂੰ ਵੀ ਹੈ ਨਾ, ਮੇਰਾ ਜੀ ਕਰਦਾ ਟਰਾਈ ਵੀ ਕਰਦਾ ਹੈ ਨਾ ਵੀ ਮੈਂ ਉਹਨੂੰ ਦੇ ਦੇਵਾਂ। ਕਿਉਂਕਿ ਵੀਰੇ ਜਿਹੜਾ ਬੰਦਾ ਜਿਹੜੀ ਸਿਚੁਏਸ਼ਨ 'ਚ ਹੋ ਕੇ ਗਿਆ ਹੁੰਦਾ ਨਾ, ਮਹਾਰਾਜ ਨੇ ਤਾਂ ਹੀ ਦੁੱਖ ਦਾਰੂ ਕਿਹਾ ਹੋਇਆ ਨਾ। ਉਹ ਦੁੱਖ ਦਾਰੂ ਇੱਦਾਂ ਵੀ ਹੈ ਵੀ ਦੁੱਖਾਂ 'ਚ ਬੰਦਾ ਜਾਂਦਾ ਨਾ ਫਿਰ ਬੰਦੇ ਨੂੰ ਅਸਲੀ ਪਤਾ ਲੱਗਦਾ ਵੀ ਉਹਨੂੰ ਕੀ ਦੁੱਖ ਹੈ, ਕੀ ਮਹਿਸੂਸ ਕਰ ਰਿਹਾ ਉਸ ਟਾਈਮ 'ਤੇ। ਫਿਰ ਤਾਂ ਹੀ ਉਹ ਦਾਰੂ ਆਪਾਂ ਨੂੰ ਕਿਹਾ ਵੀ ਆਪਾਂ ਉਹਦੀ ਸਮਝਣ ਲੱਗ ਗਏ। ਇਹਦਾ ਮਤਲਬ ਜੇ ਆਪਾਂ ਸਮਝਣ ਲੱਗ ਗਏ ਆਪਾਂ ਸਮਝ ਲਓ ਆਪਣੇ ਮਿਹਰ ਆ, ਮਿਹਰ ਹੋਈ ਆ ਵੀ ਪ੍ਰਮਾਤਮਾ ਨੇ ਇੰਨੇ ਜੋਗੇ ਕਰਤਾ ਵੀ ਆਪਾਂ ਦੂਏ ਦਾ ਦੁੱਖ ਸਮਝਣ ਲੱਗ ਗਏ। ਜੇ ਇੰਨਾ ਕਿਸੇ ਨੂੰ ਸਮਝਣ ਲੱਗ ਗਿਆ ਖੁਸ਼ ਹੋ ਜਾਓ, ਬਹੁਤ ਕੁਛ ਤੁਸੀਂ ਕਮਾ ਲਿਆ ਜੇ ਇੰਨਾ ਸਮਝਣ ਲੱਗ ਗਏ। ਬਾਕੀ ਮਹਾਰਾਜ ਦੇ ਹੱਥ ਆ ਵੀ ਜਿੰਨੀ ਅੱਗੇ ਬੁੱਧੀ ਦੇਣੀ ਆ ਅਕਲ ਦੇਣੀ ਆ ਹੈ ਨਾ, ਮਹਾਰਾਜ ਦੇ ਹੱਥ ਆ। ਬਾਕੀ ਜਿੰਨੀ ਦਿੱਤੀ ਹੁਣ ਬਹੁਤ ਹੈ ਇਹ ਸਾਲ ਭਾਈ ਬਹੁਤ ਸੋਹਣੀ ਸੱਚੀ ਉਹਦੇ ਗੱਲਾਂ। ਇਹ ਚੀਜ਼ ਕਿੰਨੀ ਸਹੀ ਹੈ ਨਾ। ਅੱਜ ਕੱਲ੍ਹ ਆਪਾਂ ਬਾਹਰੋਂ ਜੱਜ ਕਰ ਲੈਂਦੇ ਲੋਕਾਂ ਨੂੰ ਹੈ ਨਾ। ਸੋ ਅੱਜ ਕੱਲ੍ਹ ਚੱਲ ਠੀਕ ਹੈ, ਮੈਂ ਇਹ ਤਾਂ ਨਹੀਂ ਕਹਿੰਦਾ ਕਿ ਸਿੰਘ ਨਾ ਬਣ ਹੈ ਨਾ, ਪਰ ਇਟਸ ਲਾਈਕ ਜਿੱਦਾਂ ਪਤਾ ਕਰਦੇ ਜਦੋਂ ਫਾਊਂਡੇਸ਼ਨਸ ਬਣਦਾ ਉਦੋਂ ਹੀ ਫਿਰ ਤੁਸੀਂ ਇੱਟਾਂ ਰੱਖ ਸਕਦੇ ਹੋ ਨਾ। ਸੇਮ ਵੀ ਸਿੱਖੀ ਨਾਲ ਫਾਊਂਡੇਸ਼ਨਸ ਬਣਾ ਕੇ ਫਿਰ ਸਿੰਘ ਬਣਨਾ ਚਾਹੀਦਾ। ਕਿਉਂਕਿ ਫਿਰ ਹੁਣ ਤੁਸੀਂ ਹੋਣਾ ਨਾ ਹੈ ਨਾ, ਬਾਹਰੋਂ ਲੋਕ ਵੈਸੇ ਜੱਜ ਕਰੋਗੇ ਨਾ, ਕਿਉਂਕਿ ਇਹਨੂੰ ਲਾਈਕ ਅੱਜ ਕੱਲ੍ਹ ਦੁਨੀਆ ਇੱਦਾਂ ਦੀ ਆ ਮੋਨਾ ਕੋਲ ਸੋਚੂਗਾ ਹਾਂ ਮੁੰਨਾ ਸੋਚੂਗਾ ਨਾ। ਤੇ ਪਰ ਹੁਣ ਦੇਖ ਕਿੰਨੀ ਸ਼ਬਦ ਹੁਣ ਗਿਆਨ ਕਿੰਨੀ ਗਿਆਨ ਹੈ ਨਾ, ਮੈਂ ਕਿੰਨਾ ਸਿੱਖਿਆ ਤੁਹਾਡੇ ਤੋਂ ਜਸਟ ਇਨ ਦਿਸ ਲਾਈਕ ਪਾਸਟ ਫਿਊ ਆਵਰਸ। ਭਾਈ ਮੈਂ ਨਾ ਇੱਕ ਭਾਈ ਜਗਰਾ ਸਿੰਘ ਆ ਜੀ, ਮੈਂ ਨਾ ਕਦੇ ਸੋਚਿਆ ਨਹੀਂ ਸੀਗਾ ਜਿਵੇਂ ਕੀੜੂ ਵੀਰ ਹੋਣੀ ਹੈ ਨਾ ਸਾਰੇ ਜਾਣੇ। ਮੈਂ ਤੁਹਾਨੂੰ ਲੱਗਦਾ ਮੇਰੀ ਲਾਈਫ 'ਤੇ ਇੱਕ ਮਹਾਰਾਜ ਦੀ ਇੰਨੀ ਕਿਰਪਾ ਰਹੀ ਹੈ ਨਾ। ਮਗਰ ਮੈਂ ਜਿਹਨਾਂ ਛੋਟੇ ਹੁੰਦਾ ਜਿਵੇਂ ਵੀ ਮੈਂ ਜਿਹਨੂੰ ਦੇਖਦਾ ਛੋਟੇ ਕਿਹਾ ਵੀ ਆਪਣੀ ਲਾਈਫ ਜਦ ਵੀ ਮੈਂ ਦੇਖਦਾ ਹੁੰਦਾ ਸੀ ਨਾ, ਜਿਹੜੇ ਬੰਦੇ ਮੈਨੂੰ ਵਧੀਆ ਲੱਗੇ ਆ ਪਰਮਾਤਮਾ ਮੇਰੇ ਨੇੜੇ ਲਿਆਤੇ, ਪਰਮਾਤਮਾ ਨੇੜੇ ਲਿਆਤੇ ਬਹੁਤ। ਭਾਈ ਜਗਰਾ ਸਿੰਘ ਮੈਨੂੰ ਜਿੱਦਣ ਪਤਾ ਲੱਗਿਆ ਨਾ ਵੀਰੇ ਨੇ ਦੱਸਿਆ ਕਹਿੰਦੇ ਵੀ 20 ਤਰੀਕ ਨੂੰ ਨਾ ਵੀ ਉੱਥੇ ਉਹ ਆ ਵੀਰੇ। ਮੈਂ ਨਾ ਆਪਣੀ ਲਾਈਫ 'ਚ ਨਾ ਇੱਕ ਸਿੰਘ ਆਪਣੀ ਲਾਈਵ ਅੱਖਾਂ ਨਾਲ ਜਿਵੇਂ ਕਹਿੰਦੇ ਗੁਰੂ ਦਾ ਸਿੱਖ ਭਾਣਾ ਮੰਨਣ ਵਾਲਾ ਉਹਦਾ ਜਗਰਾ ਸਿੰਘ। ਮੈਂ ਜਦ ਉਹਨੇ ਚੜ੍ਹਾਈ ਕਰ ਗਏ ਹੈ ਨਾ ਜੀ, ਚਲੋ ਪਰਮਾਤਮਾ ਨੇ ਆਪਣੇ ਚਰਨਾਂ 'ਚ ਰੱਖਿਆ ਹੋਣਾ ਅਜੇ ਸਿੰਘ ਨੂੰ ਹੈ ਨਾ, ਆਪਣੇ ਦਿਲ ਦੇ ਨਾਲ ਲੱਗ ਰੱਖਿਆ ਹੋਣਾ। ਉਹ ਜਿੱਦਣ ਉਹ ਸੀਗੇ ਨਾ ਉਹ ਗਏ, ਮੈਂ ਸੋਚਿਆ ਵੀ ਅਗਲੀ ਫਾਈਟ 'ਚ ਨਾ ਆਪਣੀ ਟੀ-ਸ਼ਰਟ 'ਤੇ ਉਹਨਾਂ ਦੀ ਫੋਟੋ ਬਣਾ ਕੇ ਲੈ ਕੇ ਜਾਣੀ ਅਗਲੀ ਫਾਈਟ 'ਤੇ। ਤੋ ਉਹ ਚਲੋ ਮਹਾਰਾਜ ਦੀ ਮੁਗੇ ਉਹ ਜੋ ਵੀ ਹੁਕਮ ਹੋਇਆ ਹੈ ਨਾ ਵੀ ਉਹ ਮੇਰੇ ਨਹੀਂ ਉਹ ਸਿਸਟਮ ਆਇਆ ਸੈੱਟ। ਅਤੇ ਮੈਂ ਲਾਸਟ ਦੇ ਟਾਈਮ 'ਚ ਵੀ ਜਦ ਉਹਨਾਂ ਦੀ ਕੀਮੋ ਵੀ ਹੋ ਗਈ ਹੈ ਨਾ, ਸਭ ਕੁਛ ਹੋ ਗਿਆ, ਉਹਨੇ ਕੇਸ ਕਤਲ ਨਹੀਂ ਕਰਾਇਆ ਵੀਰੇ। ਮੈਂ ਇੰਨਾ ਦੇਖ ਕੇ ਮੈਂ ਕਿਹਾ ਯਾਰ ਗੁਰੂ ਸਾਹਿਬ ਦੀ ਕਿਰਪਾ, ਗੁਰੂ ਸਾਹਿਬ। ਇੱਕ ਤਾਂ ਆਵਾਜ਼ ਬਹੁਤ ਮਿੱਠੀ ਸੀ, ਗੁਰੂ ਉਹ ਡਿਬੇਟ ਵੀ ਕਰਦੇ ਹੁੰਦੇ ਚਲੋ ਦੂਏ, ਉਦੋਂ ਥੋੜ੍ਹੇ ਜਿਹੇ ਉਹ ਹੋ ਜਾਂਦੇ, ਥੋੜ੍ਹੇ ਉਹ ਕਰਦੇ ਹੁੰਦੇ। ਪਰ ਜਦ ਲਾਸਟ ਵਾਲੇ ਟਾਈਮ 'ਚ ਜਦੋਂ ਉਹਨਾਂ ਦੀ ਗੱਲ ਸੁਣਦਾ ਹੁੰਦਾ ਸੀ ਨਾ, ਉਹ ਕਹਿੰਦੇ ਸੀ ਗੁਰੂ ਸਾਹਿਬ ਦੀ ਕਿਰਪਾ। ਮੈਨੂੰ ਇੰਨੇ ਸ਼ਬਦ ਯਾਦ ਆ ਬਸ, ਗੁਰੂ ਸਾਹਿਬ ਦੀ ਕਿਰਪਾ, ਹਰੇਕ ਚੀਜ਼ ਗੁਰੂ ਸਾਹਿਬ ਦੀ ਕਿਰਪਾ। ਅਤੇ ਮੈਂ ਕਿਹਾ ਯਾਰ ਉਦੋਂ ਤੇ ਨਾ ਮੈਨੂੰ ਹੋਰ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਭਾਣਾ ਮੰਨਣੇ ਦਾ ਹੈ ਨਾ, ਉਹ ਚੀਜ਼ਾਂ ਦਾ ਥੋੜ੍ਹੇ ਵੱਲ ਹੋਰ ਮੇਰਾ ਦਿਮਾਗ ਗਿਆ ਵੀ ਨਹੀਂ ਇਹਨੂੰ ਕਹਿੰਦੇ ਭਾਣਾ ਮੰਨਣਾ। ਵੀ ਸ਼ਹੀਦਾਂ ਨੂੰ ਮੈਂ ਮੰਨਦਾ ਸੀਗਾ ਅਤੇ ਆਹ ਬੰਦਾ ਸ਼ਹੀਦ ਜਿਵੇਂ ਕਹਿੰਦੀ ਗੁਰੂ ਸਾਹਿਬ ਦਾ ਐਂਡ 'ਚ ਇੰਨੀ ਭਿਆਨਕ ਬਿਮਾਰੀ ਹੈ ਨਾ ਕੈਂਸਰ ਆ, ਵੀ ਉਹਦੇ ਵਿੱਚ ਵੀ ਗੁਰੂ ਸਾਹਿਬ ਦੀ ਤਾਰੀਫ ਇਹ ਕਰ ਰਿਹਾ ਹੈ ਨਾ, ਗੁਰੂ ਸਾਹਿਬ ਦਾ ਧੰਨਵਾਦ ਇਹ ਕਰ ਰਿਹਾ, ਵੀ ਕਿੱਡੀ ਬੜੀ ਗੱਲ ਆ। ਅਤੇ ਮੈਂ ਫਿਰ ਉਹੀ ਸੋਚੋ ਮੈਂ ਜਿਹੜਾ ਕਹਿੰਦਾ ਵੀ ਜਿਹੜੇ ਬੰਦਿਆਂ ਨੂੰ ਮੈਂ ਚਾਹੁੰਦਾ ਵਧੀਆ ਬੰਦੇ ਮੈਨੂੰ ਲੱਗਦੇ ਸੀਗੇ,
ਮੈਂ ਉਹਨਾਂ ਦੇ ਨਾਲ ਮਿਲੀ ਜਾਂਦਾ ਹਾਂ ਤੇ ਮੈਂ ਹੁਣ ਉਹਨਾਂ ਦੇ ਨਾਮ ਦੇ ਨਾਲ ਜੁੜਿਆ ਹੋਇਆ। ਮੈਂ ਵੀਰੇ ਉੱਥੇ ਜਾਣਾ, ਸੈਮੀਨਾਰ ਦੇ ਵਿੱਚ ਜਾਣਾ, ਓਪਨ ਮੈਟ ਦੇ ਵਿੱਚ ਜਾਣਾ। ਹਾਂ ਮੈਂ ਇੰਨਾ ਖੁਸ਼ ਹੋਇਆ, ਮੈਂ ਕਿਹਾ ਪ੍ਰਮਾਤਮਾ ਤੁਸੀਂ ਬਾਹ ਇਹ ਰੱਬ ਦਾ ਖੇਡ ਹੈ ਵੀਰੇ, ਬਹੁਤ ਵੱਡੀ ਖੇਡ ਆ। ਤੁਸੀਂ ਤੁਹਾਡੇ ਵਾਸਤੇ ਮੈਂ ਵੀ ਤੁਹਾਨੂੰ ਐ ਲੱਗਣਾ ਵੀ ਜੇ ਛੋਟੀ ਗੱਲ ਹੈ ਨਾ ਵੀਰੇ। ਮੈਂ ਪਿੰਡੋਂ ਆਇਆ ਚਮਕੌਰ ਸਾਹਿਬ ਤੋਂ, ਮੈਂ ਕਿੱਥੇ ਭਾਈ ਜਗਰਾਜ ਸਿੰਘ ਹੋਣਾ ਦੇ ਸੈਮੀਨਾਰ 'ਚ ਜਾਣਾ ਉੱਥੇ। ਹਾਂ ਮੈਂ ਤਾਂ ਮੈਨੂੰ ਐ ਵੀ ਪਤਾ ਨਹੀਂ, ਮੈਂ ਬਹੁਤ ਖੁਸ਼ ਹਾਂ ਅੰਦਰੋਂ ਨਾ, ਮੇਰਾ ਦਿਲ ਨਾ ਕਹਿੰਦੇ ਨਾ ਅੰਦਰੋਂ ਬੈਰਾਗ ਜਿਵੇਂ ਕਹਿੰਦੇ ਉੱਕਣ ਵਾਲੀ ਸਿਸਟਮ ਹੋ ਗਿਆ। ਤੁਸੀਂ ਜਾ ਜਿਹੜੀ ਨਾ ਮਨ ਜਿਹੜਾ ਖੁਸ਼ੀ ਹੁੰਦੀ ਹੈ ਨਾ, ਮਨ ਜਿਹੜੀ ਤੁਹਾਡੇ ਮੂੰਹ ਤੇ ਆਈ ਹੈ, ਇਦਾਂ ਹੁੰਦਾ। ਇਹ ਚਕਰਾਉਂਦਾ ਸੀਗਾ ਇਦਾਂ ਨਾ, ਬੰਦੇ ਦਾ ਮੂੰਹ ਭਰ ਦਿੰਦਾ ਸੀ, ਦਿਲ ਭਰ ਦਿੰਦਾ ਸੀ ਉਹ ਬੰਦੇ ਬਹੁਤ ਉਹਦੇ ਇੱਕ ਨਾ ਕਥਾ ਮਾੜੀ 5 ਮਿੰਟ ਵੀ ਤੁਸੀਂ ਸੁਣੋ ਨਾ, ਉਹਦੇ ਵਿੱਚ ਇੰਨਾ ਕੁਛ ਮਿਲਦਾ ਨਾ ਅੰਦਰੋਂ, ਇੰਨਾ ਕੁਛ। ਤੇ ਉਹੀ ਚੀਜ਼ ਬਹੁਤ ਸੋਹਣੀ ਉਹੀ ਗੱਲ ਮਗੀ ਮੈਂ ਉਹਨੇ ਬਹੁਤ ਡਿਬੇਟ ਸੁਣੀਆਂ ਹਨਾ। ਮੈਨੂੰ ਇੱਕ ਗੱਲ ਚੇਤੇ ਜਿਹੜੀ ਮੈਨੂੰ ਹਿੱਟਾਂ ਵਾਲਾ ਪੁਆਇੰਟ ਸੀਗਾ ਨਾ ਮੇਰੇ ਦਿਮਾਗ ਤੇ ਹਿੱਟ, ਗੁਰੂ ਸਾਹਿਬ ਦੀ ਕਿਰਪਾ। ਉਹ ਏਦਾਂ ਜੇ ਬੈਠੇ ਸੀਗੇ ਹਨਾ, ਗੁਰੂ ਸਾਹਿਬ ਦੀ ਕਿਰਪਾ, ਦਮਾਲਾ ਬੰਨਿਆ ਹੋਇਆ ਹਨਾ, ਬਹੁਤ ਢਿੱਲੀ ਜਿਹੀ ਆਵਾਜ਼ 'ਚ ਗੁਰੂ ਸਾਹਿਬ ਦੀ ਕਿਰਪਾ। ਬਸ ਉਹ ਗੁਰੂ ਸਾਹਿਬ ਦੀ ਕਿਰਪਾ ਵੀਰੇ, ਉਹ ਚੀਜ਼ ਨੇ ਨਾ ਮੇਰੇ ਦਿਮਾਗ ਤੇ ਇਹੋ ਜਿਹਾ ਹਿੱਟ ਕਰਿਆ ਨਾ ਵੀ ਕਿਰਪਾ ਗੁਰੂ ਸਾਹਿਬ ਦੀ ਕਿਰਪਾ, ਬੰਦਾ ਖੁਸ਼ ਆ। ਵਾਹਿਗੁਰੂ ਜਿੱਦਣ ਮੈਂ ਹੁਣ ਮੈਨੂੰ ਪਤਾ ਲੱਗਿਆ ਵੀਰੇ, ਹੁਣ ਮੈਂ ਬਾਰ-ਬਾਰ ਕਹੀ ਜਾਂਦਾ ਹਨਾ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗ ਰਿਹਾ ਵੀ ਮੈਂ ਉੱਥੇ ਜਾਣਾ 20 ਤਰੀਕ ਨੂੰ। ਮੈਂ ਸਾਰਿਆਂ ਵੱਧ ਐਕਸਾਈਟਡ, ਮੇਰੀ ਫਾਈਟ ਨਾਲੋਂ ਵੱਧ, ਮੈਂ 2 ਅਗਸਤ ਦੀ ਫਾਈਟ ਨਾਲੋਂ ਵੱਧ ਮੈਂ ਉਹ ਚੀਜ਼ ਤੇ ਐਕਸਾਈਟਡ ਆ ਵੀ ਮੈਂ ਭਾਈ ਜਗਰਾਜ ਸਿੰਘ ਹੋਣਾ ਦੇ ਉੱਥੇ ਜਾਣਾ, ਜਿਨ੍ਹਾਂ ਨੂੰ ਮੈਂ ਸੁਣਿਆ ਹਨਾ। ਮੈਂ ਏਦਾਂ ਹੀ ਕੋਈ ਫੋਲੋ ਕਰਦਾ ਸੀ, ਬਲਾਈਂਡ ਫੋਲੋਅਰ ਸੀ ਏਦਾਂ, ਮੈਂ ਸੁਣਦਾ ਰਹਿੰਦਾ ਹੁੰਦਾ ਸੀਗਾ। ਪਰ ਉਹ ਲਾਸਟ ਵਾਲੀ ਚੀਜ਼ ਜਿਹਨੇ ਮੈਨੂੰ ਹਿੱਟ ਕਰਿਆ ਵੀ ਮੈਂ ਉਹ ਸਿੰਘ ਦੇ ਉੱਥੇ ਨਾਮ ਨਾਲ ਜੁੜੇ ਹੋਏ ਸੈਮੀਨਾਰ 'ਚ ਜਾਣਾ, ਉਹ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਵਾਹਿਗੁਰੂ ਇਸੀ ਬਾਈ ਸਿੱਖ ਵਾਇਰ ਪ੍ਰੋਜੈਕਟ ਹੁਣ ਜਿਹੜਾ ਸ਼ੁਰੂ ਹੋਇਆ ਭਾਈ ਜਗਰਾਜ ਸਿੰਘ ਜੀ ਕਰਕੇ ਸ਼ੁਰੂ ਹੋਇਆ, ਕਦੀ ਨਹੀਂ ਸ਼ੁਰੂ ਹੋਣਾ ਸੀ ਬੁਦਾ ਭਾਈ ਜਗਰਾਜ ਸਿੰਘ ਜੀ, ਕਿਉਂਕਿ ਆਪਾਂ ਬੇਸਿਕ ਸਿੱਖੀ ਨਾਲ ਆਪਾਂ ਸੇਵਾ ਕਰਦੇ ਸੀ ਹਨਾ। ਜੋ ਵੀ ਭਾਈ ਜਗਰਾਜ ਸਿੰਘ ਜੀ ਦਾ ਜਿਹੜਾ ਲਾਈਕ ਵਿਸ਼ ਸੀਗਾ ਕਿ ਸਿੰਘਾਂ ਜ਼ਿਆਦਾ ਤਿਆਰ ਹੋਵੇ, ਇਹ ਹੁਣ ਸਾਡੇ ਸਾਹਮਣੇ ਹੋ ਹੀ ਆਉਂਦਾ। ਹੁਣ ਬੇਸਿਕ ਸਿੱਖੀ ਤੋਂ ਜਿਹੜੇ ਸਿੰਘ ਹੈ ਸਾਡੇ ਨਾਲ ਟ੍ਰੇਨ ਕਰਦੇ, ਤੇ ਜਿਹੜੇ ਲਾਈਕ ਹੁਣ ਮੁੰਨੇ ਵੀ ਹੈਗੇ ਜਿਹੜੇ ਸਾਡੇ ਨਾਲ ਟ੍ਰੇਨ ਕਰਦੇ, ਉਹ ਵੀ ਹੁਣ ਸਿੱਖੀ ਤੋਂ ਜੋੜਦੇ ਹੁਣ। ਸੋ ਸਾਰਾ ਜਗਰਾਜ ਮਹਾਰਾਜ ਦੀ ਕਿਰਪਾ ਵੀ, ਪਰ ਜੋ ਬੇਸਿਕ ਸਿੱਖੀ ਸ਼ੁਰੂ ਹੋਇਆ ਨਾ ਉਹ ਬਹੁਤ ਇਫੈਕਟ ਪਿਆ ਸਾਡਾ ਕਮਿਊਨਿਟੀ ਤੇ ਇੰਗਲੈਂਡ ਵਿੱਚ। ਹਜੇ ਪਈ ਜਾਂਦਾ, ਹਜੇ ਰੋਜ਼ ਪੈਂਦਾ ਮੇਰੇ ਹੁਣ ਦੇਖ ਰਿਹਾ। ਆਪਾਂ ਲਾਈਕ ਬਹੁਤ ਐਕਸਾਈਟਡ ਹੈ, ਆਪਾਂ ਕਿੰਨਾ ਧਿਆਨ ਲਾਇਆ ਤੇ ਕਿੰਨਾ ਸੋਹਣਾ ਪੋਸਟਰ ਬਣਾਤਾ ਨਾ, ਕਿਉਂਕਿ ਬਿਗ ਡੀਲ ਹੈ, ਕੋਈ ਛੋਟੀ ਚੀਜ਼ ਤਾਂ ਨਹੀਂ ਹਨਾ। ਤੁਸੀਂ ਤੇ ਕੇਰੂ ਹੁਣ ਆਉਣ ਲੱਗੇ ਨੈਕਸਟ ਵੀਕ ਹਨਾ ਸੈਮੀਨਾਰ, ਤੁਸੀਂ ਡਿਸਾਈਡ ਕਰ ਲਿਆ ਸੈਮੀਨਾਰ ਲਈ ਕੀ ਦਿਖਾਓਗੇ ਸਿਖਾਓਗੇ? ਵੀਰੇ ਮੈਂ ਸਭ ਕੁਝ ਆਪੇ ਹੋ ਜਾਂਦਾ ਹੈ, ਇਹ ਗਿਰ ਪਰ ਇਹ ਸਾਰੀ ਚੀਜ਼ਾਂ ਸੋਚਣੀਆਂ ਬੰਦ ਕਰਤੀਆਂ। ਜਿਹੜਾ ਤੁਸੀਂ ਮੈਨੂੰ ਕੀਤਾ ਸੀ ਅੱਜ ਹਨਾ ਸਿੰਗਲ ਹੈ, ਉਹ ਬਹੁਤ ਖਾ ਦਿਆ ਸਾਰਿਆਂ ਨੂੰ। ਆਏ ਜਿਹੜੇ ਨੋ ਆਇਆ ਨਾ ਇਸ ਪਹਿਲਾਂ ਇਹ ਆਇਆ, ਫਿਰ ਤੁਸੀਂ ਮਗਰੋਂ ਆਏ, ਕਹਿੰਦਾ ਉਹ ਸ਼ਿਟ ਪਸੀਨਾ ਬਰਾ ਦੇਖਿਆ ਨਾ ਨਿਕਲੇ, ਦੇਖਿਆ ਇਹਦਾ ਲੈਵਲਸ ਟੂ ਦਿਸ ਸ਼ਿਪ। ਤੁਸੀਂ ਆਏ, ਤੁਸੀਂ ਰਾਉ ਨਾ ਯਾਰ, ਪਸੀਨਾ ਵੀ ਨਹੀਂ ਲੈ ਕੇ ਆਇਆ ਸੀ ਮੇਰਾ ਪਿਆ। ਇੱਕ ਚੀਜ਼ ਹੋਰ ਪੁੱਛਣੀ ਸੀ ਨਾ, ਨਹੀਂ ਚੀਜ਼ਾਂ ਤਾਂ ਕਾਫੀ ਆ, ਕਹਿਣ ਲੱਗਾ ਸੀ ਇੱਕ ਚੀਜ਼ ਹੋਰ ਬਸ। ਔਰ ਕੀ ਹੁਣ ਮੈਸੇਜ ਤੁਸੀਂ ਦੇਣਾ ਚਾਹੋਗੇ, ਤੁਸੀਂ ਜਿਵੇਂ ਹੁਣ ਪਤਾ ਆ ਹੁਣ ਸਿੰਘਾਂ ਨੂੰ ਟ੍ਰੇਨਿੰਗ ਕਰਨੀ ਚਾਹੀਦੀ ਹੈ ਨਾ, ਤੇ ਸਿੰਘ ਕੀ ਹੁੰਦਾ ਹੈ ਤੁਹਾਨੂੰ ਵੀ ਪਤਾ ਹੈ ਨਾ, ਪਰ ਜਿੱਥੋਂ ਜਿਹੜੇ ਸਟਰਗਲ ਕਰਦੇ ਆ, ਜਿਨ੍ਹਾਂ ਨੂੰ ਉਹਨਾਂ ਦੇ ਦਿਮਾਗ 'ਚ ਹੁੰਦਾ ਵੀ ਆ ਪਤਾ ਨਹੀਂ ਕਿੱਦਾਂ ਹੋਣਾ ਕਾ ਹੈ ਨਾ, ਇਹ ਤਾਂ ਬੜਾ ਔਖਾ ਲੜਨਾ। ਇਹ ਜੋ ਪਹਿਲੀ ਵਾਰੀ ਜੋ ਜਾਂਦੇ ਵੀ ਹੈ ਲੈਸਨ, ਕਿੰਨੇ ਮੁੰਡੇ ਆਉਂਦੇ ਆ ਲੈਸਨ ਇੱਕ ਵਾਰੀ ਆ ਜਾਂਦੇ ਆ, ਤੇ ਮਗਰੋਂ ਕਹਿੰਦੇ ਆ, ਜਿਵੇਂ ਉਹ ਮੁੰਡਿਆਂ ਦੀ ਪਹਿਲਾਂ ਦੀ ਪੋਡਕਾਸਟ ਵੀ ਉਹਨਾਂ ਨੇ ਗੱਲ ਕੀਤੀ ਸੀਗੀ, ਉਹ ਕਹਿੰਦੇ ਮੈਂ ਪਹਿਲਾਂ ਮੈਂ ਮੁੜ ਜਾ ਫਿੱਟ ਹੋ ਕੇ ਆਊਂਗਾ, ਜਾਂ ਮੈਂ ਪਹਿਲਾਂ ਮੈਂ ਪਤਾ ਨਹੀਂ ਯਾਰ ਉੱਥੇ ਇੱਦਾਂ ਲੜਦੇ ਜਿਹੜੇ ਉਹਨਾਂ ਦੇ ਇੱਦਾਂ ਮਸਲ ਬਣੇ ਹੋਏ ਆ, ਉਹਨਾਂ ਲਈ ਤੁਸੀਂ ਕੀ ਕਹੋਗੇ ਵੀ ਇਹ ਉਹਨਾਂ ਨੂੰ ਕੀ ਤੁਸੀਂ ਐਡਵਾਈਸ ਦਿਓਗੇ, ਸਲਾਹ ਦਿਓਗੇ ਵੀ ਤੁਸੀਂ ਜਿਮ 'ਚ ਆਓ ਤੇ ਟ੍ਰੇਨਿੰਗ ਸ਼ੁਰੂ ਕਰੋ? ਪਹਿਲੀ ਗੱਲ ਤਾਂ ਜੀ ਮੈਂ ਇੱਕ ਕਹਾਣੀ ਹੁਣ ਚਾਹੂੰਗਾ ਸਾਰਿਆਂ ਨੂੰ ਵੀ ਜਿੰਨੇ ਵੀ ਹੁਣ ਪੰਜਾਬ 'ਚ ਵੀ ਹਨ ਮੁੰਡੇ ਜੀ ਸਾਰੇ ਜਾਣੇ, ਤਾਂ ਵੈਸੇ ਵਿੱਚ ਪੰਜਾਬ 'ਚ ਇੰਨੀ ਉਹ ਹੈ ਨਹੀਂ ਹੈ ਨਾ MMA ਵਾਸਤੇ, ਬਾਕੀ ਭਲਵਾਨੀ ਵਾਸਤੇ, ਬਾਕਸਿੰਗ ਵਾਸਤੇ ਬਹੁਤ ਜਗ੍ਹਾ ਹੈਗੀਆਂ, ਕਬੱਡੀ ਵਾਸਤੇ ਹੈ ਨਾ, ਹਾਂਜੀ ਉਹ ਭਲਵਾਨੀ ਹੈਗਾ ਆਪਣੀ ਆ ਗਈ ਹੈ ਨਾ, ਤੇ ਇਹ ਸਾਰੀਆਂ ਚੀਜ਼ਾਂ ਵਾਸਤੇ ਤੁਸੀਂ ਵਧੀਆ ਕੋਚ ਕੋਲ ਜਾਓ, ਵੀ ਵਧੀਆ ਉਸਤਾਦ ਜੀ ਦਾ ਬੈਕਗਰਾਊਂਡ ਵੀ ਵਧੀਆ ਹੋਵੇ ਨਾ, ਸਿਖਾਉਣ ਦਾ ਢੰਗ ਵੀ ਵਧੀਆ ਹੋਵੇ। ਕਈ ਵਾਰ ਮਾੜਾ ਕੋਚ ਵੀ ਮਾਰ ਲੈਂਦਾ ਬੰਦੇ ਨੂੰ ਹੈ ਨਾ ਜੀ, ਅਤੇ ਉਹਦੇ ਨਾਲ ਜਿਹੜੀ ਤੁਸੀਂ ਗੱਲਾਂ ਕਹਿੰਦੇ ਵੀ ਕਈ ਡਰ ਜਾਂਦੇ ਆ ਹੈ ਨਾ, ਅਤੇ ਪਹਿਲੀ ਕਲਾਸ ਬਹੁਤ ਡਿਪੈਂਡ ਕਰਦੀ ਹੈ ਬੰਦੇ 'ਤੇ ਵੀ ਪਹਿਲੀ ਕਲਾਸ ਕਿੱਦਾਂ ਦੀ ਹੋਊਗੀ। ਜੇ ਪਹਿਲੀ ਕਲਾਸ ਇਹ ਬੰਦੇ ਦੀ ਕੋਈ ਖਰਾਬ ਕੋਚ ਨਾਲ ਜਾਂ ਕੋਈ ਖਰਾਬ ਨਾੜੀ ਦੇ ਨਾਲ, ਨਾੜੀ ਸਮਝਦੇ ਹੋ ਤੁਸੀਂ ਹੈ ਨਾ, ਅਨਾੜੀ ਬੰਦਾ ਕੋਈ ਨਾੜੀ ਦੇ ਨਾਲ ਟੱਕਰ ਗਿਆ, ਉਹਦਾ ਤਾਂ ਮਨ ਪਹਿਲਾਂ ਹੀ ਖਰਾਬ ਹੋ ਜਾਣਾ ਵੀ ਯਾਰ ਵੀ ਇਹ ਕਿਹੜੀ ਕਲਾਸ 'ਚ ਲੱਗ ਗਿਆ।
ਪਹਿਲਾਂ ਜਿਹਨੇ ਵੀ ਜਾਣਾ ਚੰਗੀ ਤਰ੍ਹਾਂ ਸਰਚ ਕਰੋ, MMA ਬਹੁਤ ਵਧੀਆ ਚੀਜ਼ ਆ। MMA ਰੈਸਲਿੰਗ, ਬਾਕਸਿੰਗ ਬਹੁਤ ਵਧੀਆ ਗੇਮਾਂ ਨੇ। ਅਤੇ ਜਦ ਤੁਸੀਂ ਇਹਨਾਂ ਦੇ ਵਿੱਚ ਜਾਣਾ, ਚੰਗੀ ਤਰ੍ਹਾਂ ਰਿਸਰਚ ਕਰਕੇ ਨਾ, ਚੰਗੀ ਤਰ੍ਹਾਂ ਕੋਚ ਬਾਰੇ ਚੰਗੀ ਤਰ੍ਹਾਂ ਸਾਰਿਆਂ ਬਾਰੇ ਪੜ੍ਹ ਕੇ ਫਿਰ ਤੁਸੀਂ ਜਾਓ। ਤੇ ਦਿਲ ਨਹੀਂ ਛੱਡਣਾ, ਜੋ ਕੋਈ ਮਾੜਾ ਵੀ ਐਕਸਪੀਰੀਅੰਸ ਹੋ ਗਿਆ ਹਾਂਜੀ ਹਾਂਜੀ ਹੈ ਨਾ, ਹੋ ਜਾਂਦਾ ਕਈ ਵਾਰੀ, ਹਾਂਜੀ ਹਾਂਜੀ। ਪਰ ਇਦਾਂ ਦਿਲ ਨਹੀਂ ਛੱਡਣਾ ਹੈ ਨਾ। ਆਈ ਥਿੰਕ ਆਪਣੇ ਬੰਦੇ ਬਹੁਤ ਘੱਟ ਹੈ ਜਿਹੜੇ ਦਿਲ ਛੱਡਦੇ ਹੋਣਗੇ, ਮਤਲਬ ਇੱਕ ਹੋ ਜਾਂਦਾ, ਇੱਕ ਚੰਗਾ ਮਾੜਾ ਹੋ ਜਾਂਦਾ, ਪਰ ਇੱਕ ਐਂਡ ਆਫ ਦਾ ਟਾਈਮ ਜਿਵੇਂ ਕਹਿੰਦੇ ਹਰੇਕ ਚੀਜ਼ ਬਣਾਈ ਹੋਈ ਆ ਚੰਗੇ ਪਾਸੇ ਲੈ ਕੇ ਜਾਣ ਨੂੰ ਬਣਾਈ ਹੋਇਆ ਨਾ, ਅਤੇ ਕੱਲ੍ਹ ਨੂੰ ਉਹ ਛੱਡੂਗਾ ਬਾਅਦ ਚੋਂ ਕਿਸੇ, ਹੁਣ ਮੈਂ ਸ਼ਬਦ ਉਹ ਯੂਜ਼ ਨਹੀਂ ਕਰਨਾ ਚਾਹੁੰਦਾ, ਵੀ ਕਿਸੇ ਹੋਰ ਦੇ ਚੱਕਰ, ਕਿਸੇ ਦੇ ਹੋਰ ਦੇ ਕਰਕੇ ਬੰਦਾ ਘੁੰਮ ਫਿਰ ਕੇ ਆਏ ਜਾਂਦਾ, ਆਏ ਜਾਣਾ ਸਾਰਿਆਂ ਘੁੰਮ ਫਿਰ ਕੇ ਅੰਤ ਹੋ ਰਹੇ ਉਹ ਆ ਹੈ ਨਾ ਜੀ। ਤਾਂ ਆਏ ਜਾਣਾ ਸਾਰਿਆਂ ਨੇ, ਆਪਾਂ ਨੂੰ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਆਪਾਂ ਕੁਛ ਨਹੀਂ ਕਰ ਸਕਦੇ ਹੈਗੇ। ਫਿਰ ਘੁੰਮ ਫਿਰ ਕੇ ਗੱਲ ਆ ਜਾਂਦੀ ਹੈ, ਇਹ ਤਾਂ ਚੱਲ ਰਿਹਾ ਸਿਸਟਮ, ਪਹਿਲਾਂ ਹੀ ਗੱਲ ਲਿਖੀ ਹੋਈ ਆ, ਇਹ ਆਪਾਂ ਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਕਹਿ ਦਿੰਦੇ ਵੀ ਪੰਜਾਬੋਂ ਲੋਕੀ ਬਾਹਰ ਆ ਗਏ, ਆਪਾਂ ਸਾਰੇ ਉਹਨਾਂ ਨੂੰ ਨਿੰਦਣ ਲੱਗ ਜਾਂਦੇ ਪੰਜਾਬੀਆਂ ਨੂੰ। ਆਪਾਂ ਨੂੰ ਬਹੁਤ ਨਿੰਦਦੇ ਆ, ਕਈ ਸੋਸ਼ਲ ਮੀਡੀਆ ਨਿੰਦਦੇ ਆ ਹੈ ਨਾ, ਵੀ ਪੰਜਾਬੀ ਵਿਹਲੇ ਆ ਯਾਰ, ਇੱਦਾਂ ਨੇ ਇੱਦਾਂ ਨੇ। ਵੀਰੇ ਮੈਂ ਨਾ ਉਰੇ ਮੇਰਾ ਤਸਵੀਰ ਵੀਰ ਕਰਕੇ ਮੈਂ ਜਿਹਨਾਂ ਦੇ ਘਰੇ ਰਹਿਣਾ, ਮੈਂ ਉਹ ਬੰਦੇ ਨੂੰ ਮੈਂ 10 ਸਾਲ ਪਹਿਲਾਂ ਮਿਲਿਆ ਸੀਗਾ। ਚਲੋ ਉਹ ਬੰਦੇ ਨੇ ਮੈਨੂੰ ਇੱਕ ਕਾਲ 'ਤੇ ਬਸ ਇੱਕ ਵਾਰ ਮਿਲਿਆ, ਮੈਂ ਉਹਨੂੰ ਇੱਕ ਕੈਂਪ 'ਤੇ ਮਿਲਿਆ ਸੀਗਾ। ਉਹ ਬੰਦਾ ਮੈਨੂੰ ਉਰੇ ਆ ਕੇ ਫੁੱਲ ਸਪੋਰਟ ਕਰ ਰਿਹਾ, ਉਹਨੇ ਮੈਨੂੰ ਆਪਣੇ ਘਰ ਰੱਖਿਆ। ਕੋਈ ਮੈਂ ਉਹਨੂੰ ਵੀਰ ਨੂੰ ਮੈਂ ਕਿਹਾ ਵੀਰੇ ਐਂਟਰ ਉੰਟ ਕੁਛ, ਕਹਿੰਦਾ ਨਹੀਂ ਬਿਲਕੁਲ ਨਹੀਂ, ਕਹਿੰਦਾ ਜੋ ਵੀ ਹੈ, ਕਹਿੰਦਾ ਤੂੰ ਭਲਵਾਨ ਆ, ਕਹਿੰਦਾ ਮੈਂ ਵੀ ਭਲਵਾਨੀ ਕਰੀ, ਮੈਨੂੰ ਪਤਾ ਕੀ ਹਿਸਾਬ ਕਿਤਾਬ ਆ। ਉਹ ਬੰਦਾ ਸਪੋਰਟ ਕਰ ਰਿਹਾ ਹੈ ਨਾ ਮੈਨੂੰ। ਅਤੇ ਗੱਲ ਆਪਣੀ ਸੀਗੀ ਵੀ ਕਿੱਦਾਂ ਹੈ ਨਾ ਹਿਸਾਬ ਕਿਤਾਬ ਅੱਗੇ ਚੱਲਣਾ ਹੈ ਨਾ, ਮਹਾਰਾਜ ਆਪਣੇ ਬਣਾ ਦਿੰਦੇ ਆ ਸਿਸਟਮ। ਤਾਂ ਮੇਨ ਚੱਕਰ ਆ ਹੈ ਵੀ ਕਿੱਦਾਂ ਆਪਾਂ ਅਪਰੋਚ ਹੈ ਨਾ, ਜਿਵੇਂ ਕਹਿ ਦਈਏ ਹੈ ਨਾ, ਕਿਵੇਂ ਕੋਚਾਂ ਨੂੰ ਵੀ ਤੁਸੀਂ ਕਹਿ ਸਕਦੇ ਆ ਵੀ ਜੋ ਕੋਈ ਨਵਾਂ ਰਿਹਾ ਉਹਨਾਂ ਨੂੰ ਤੁਸੀਂ ਆਦੇ ਥੋੜਾ ਪਿਆਰ ਦਿਓ ਹੈ ਨਾ ਜ਼ਿਆਦਾ, ਜਾਂ ਮਤਲਬ ਉਹ ਸਿਸਟਮ, ਉਹ ਕੋਈ ਸਿਸਟਮ ਨਹੀਂ ਹੈ ਵੀ ਪਿਆਰ ਵਾਲਾ। ਮਤਲਬ ਹਰੇਕ ਜਿਮ 'ਚ ਬੇਸਿਕ ਬਿਗਨਰ ਪ੍ਰੋਗਰਾਮ ਹੁੰਦਾ ਹੀ ਹੈ ਜੀ। ਤਾਂ ਉਹ ਬਹੁਤ ਵਧੀਆ, ਜਿਵੇਂ ਉਰੇ ਜਿਹੜੀ ਜਿਮ 'ਚ ਮੈਂ ਜੀ ਮੈਨਚੈਸਟਰ ਉਰੇ ਮੈਂ ਆ ਕੇ ਦੇਖਿਆ ਹੈ ਨਾ, ਉਰੇ ਬਿਗਨਰ ਵਾਲਿਆਂ ਦਾ ਵੱਖਰਾ ਪ੍ਰੋਗਰਾਮ ਆ, ਪ੍ਰੋਫੈਸ਼ਨਲ ਵਾਲਿਆਂ ਦਾ ਵੱਖਰਾ। ਪਹਿਲਾਂ ਹੁੰਦਾ ਸੀਗਾ ਵੀ ਜਿਵੇਂ ਕੋਈ ਚੱਕਰ ਹੀ ਨਹੀਂ ਹੈਗਾ, ਬਿਗਨਰ ਨੂੰ ਵੀ ਪ੍ਰੋਫੈਸ਼ਨਲ ਵਾਲਿਆਂ 'ਚ ਪਾ ਦਿੰਦੇ ਸੀਗੇ। ਜਦ ਮੈਂ ਸਟਾਰਟ ਕਰੀ ਸੀ ਨਾ ਮੈਂ ਟ੍ਰੇਨਿੰਗ, ਉਹਨੂੰ ਪਤਾ ਸੀ ਭਲਵਾਨ ਆ ਇਹ। ਉਹ ਜੇ ਕੋਈ ਜਿਮ 'ਚ ਕੋਈ ਨਵਾਂ ਆਉਂਦਾ ਸੀਗਾ ਨਾ, ਕੋਈ ਬੋਡੀ ਬਿਲਡਰ ਆਉਂਦਾ ਸੀ, ਮੈਨੂੰ ਉਹਦੇ ਨਾਲ ਸਿੱਟ ਦਿੰਦੇ ਸੀਗੇ ਵੀ ਇਹਨੂੰ ਸਿਖਾ, ਅਕਲ ਸਿਖਾ। ਮੇਰਾ ਕੋਚ ਇੱਦਾਂ ਕਹਿੰਦਾ ਇਹਨੂੰ ਅਕਲ ਸਿਖਾ ਮੜੀਏ। ਅਤੇ ਅਕਲ ਸਿਖਾਉਣ ਦੇ ਚੱਕਰ 'ਚ MMA ਜਿਮ ਦੇ ਵਿੱਚ ਮੁੰਬਈ ਦੇ ਵਿੱਚ ਫਿਰ ਮੈਂ ਕੀ ਕਰਨਾ, ਮੈਂ ਚੱਕ ਕੇ ਹੇਠਾਂ ਸਿੱਟਦਾ ਹੁੰਦਾ ਸੀ, ਕੁੱਟਦਾ ਹੁੰਦਾ ਸੀ ਨਾ। ਅਤੇ ਬਾਅਦ 'ਚ ਉਹ ਥੋੜ੍ਹਾ ਇੰਪੈਕਟ ਗਲਤ ਪੈਣ ਲੱਗ ਗਿਆ ਹੈ ਨਾ। ਅਤੇ ਕਈ ਜਿੰਮਾਂ ਇੱਦਾਂ ਦੀਆਂ ਵੀ ਹੁੰਦੀਆਂ ਜਿਹੜੇ ਹੋਤੋਂ ਇੱਕ ਨਾਲ ਕੰਮ ਕਰਾਂਗੇ, ਕਿ ਮੇਰੇ ਹਿਸਾਬ ਆ ਕਿ ਸਹੀ ਜਿੰਮ ਦੇਖ ਕੇ ਚੰਗੀ ਤਰ੍ਹਾਂ ਪਰਖ ਪੜਤਾਲ ਕਰਕੇ ਨਾ ਫਿਰ ਜਾਣਾ ਚਾਹੀਦਾ। ਹਰੇਕ ਚੀਜ਼ ਕੱਪੜਾ ਖਰੀਦਦਾ ਰਿਵਿਊ ਦੇਖ ਕੇ ਕੱਪੜਾ ਲਾਗੂ ਕਰਦੇ, ਜਿੰਮ ਵੀ ਪਾ ਕੇ ਪਤਾ ਹਾਂ ਵੀ ਜਿੰਮ ਜਾ ਕੇ ਇੱਕ ਵਾਰ ਦੇਖ ਕੇ ਫਿਰ ਪਤਾ ਲੱਗੇਗਾ। ਹਾਂਜੀ ਇੱਕ ਹੋਰ ਸਵਾਲ ਸੀ ਇਸ ਚੀਜ਼ ਬਾਰੇ, ਜਿਹੜਾ ਹੁਣ ਲੋਕ ਬਹੁਤ ਜ਼ਿਆਦਾ ਰੀਸੈਂਟਲੀ ਇੰਡੀਆ ਤੋਂ ਆਏ ਇੱਥੇ, ਲਾਈਕ ਸਟੂਡੈਂਟਸ ਹਾਂ, ਪਾਸਟ ਫਿਊ ਈਅਰਸ ਮੈਂ ਦੇਖਿਆ ਲਾ ਮੇਰਾ ਏਰੀਆ ਵਿੱਚ ਬਹੁਤ ਜ਼ਿਆਦਾ, ਪਹਿਲਾਂ ਇਹਨਾਂ ਵੈਸੇ ਹੈ ਨਹੀਂ ਸੀ, ਲਾਈਕ ਯੰਗ ਲੋਕ। ਹਾਂਜੀ ਹੁਣ ਇੱਥੇ ਆ ਕੇ ਹੁਣ ਕੰਮ ਵੀ ਕਰਦੇ ਹੈ ਨਾ ਬਹੁਤ, ਪਰ ਓਬਵੀਅਸਲੀ ਫਿਰ ਥੋੜ੍ਹਾ ਲਾਈਕ ਪਾਰਟਿੰਗ ਵੀ ਕਰ ਰਹੇ ਇੱਦਾਂ ਹੁੰਦਾ ਹੈ ਅੱਜ ਕੱਲ੍ਹ। ਪਰ ਇਹਨਾਂ ਨੂੰ ਸਾਡੇ ਹੁਣ ਆਪਾਂ ਦੇਖਿਆ ਨੇ ਕਿ ਲੋਕ ਟ੍ਰੇਨਿੰਗ ਵੈਸੇ ਉਹਦੇ ਵੀ ਨਹੀਂ, ਲਾਈਕ ਜਿਹੜੇ ਇੰਡੀਆ ਤੋਂ ਆਏ ਆਪਾਂ ਬਹੁਤ ਘੱਟਦੇ। ਇੱਕ ਸੀ ਸਾਡਾ ਕਲੱਬ 'ਚ ਨਾ, ਇੱਕ ਨਾ ਥੋੜ੍ਹਾ ਉਹਦਾ ਹੁੰਦਾ ਕੰਮ ਕਰਕੇ ਨਾ ਉਹ ਆ ਜਾਂਦਾ ਵੀ। ਆਹੀ ਮੈਂ ਪਹਿਲਾਂ ਗੱਲ ਕਰਨ ਲੱਗਿਆ ਸੀ, ਮੈਂ ਬਿਸਰ ਗਿਆ ਸੀਗਾ ਆਹ ਗੱਲ 'ਚ। ਅਤੇ ਆਪਾਂ ਪੰਜਾਬੀਆਂ ਨੂੰ ਨਿੰਦਣ ਲੱਗ ਗਏ ਵੀ ਯਾਰ ਇਹ ਤਾਂ ਵਿਹਲੇ ਨੇ। ਪੰਜਾਬ 'ਚ ਬਹੁਤ ਆਹ ਹੈ ਵੀ ਵਿਹਲਿਆਂ, ਜਿੱਥੇ ਖੇਤਾਂ ਨੂੰ ਜਾਣਾ ਗੱਡੀ ਲੈ ਕੇ ਜਾਂਦੇ ਆ, ਵੀ ਬਾਹਰ ਆਉਣ ਲੱਗ ਗਏ, ਬਾਹਰ ਭੱਜਣ ਲੱਗ ਗਏ, ਉੱਥੇ ਜਾ ਕੇ ਐਂ ਕਰਦੇ ਆ ਹੈ ਨਾ। ਵੀਰੇ ਜਿੰਨੇ ਮਿਹਨਤੀ ਮੈਂ ਆਪਣੇ ਬੰਦੇ ਦੇਖੇ ਨਾ ਉਰੇ ਆ ਕੇ ਮਿਹਨਤ ਕਰਦੇ ਆ, ਸਟੂਡੈਂਟ ਲਾ ਲਓ, ਕੋਈ ਨਾ ਰਾਤ ਨੂੰ ਸੌਣ ਦਾ ਕੋਈ ਪਤਾ ਨਹੀਂ, ਪਤਾ ਨਹੀਂ, ਕੁਛ ਨਹੀਂ ਪਤਾ ਵੀਰੇ। ਮਿਹਨਤ ਕਰਦੇ ਨੇ, ਇਕੱਲੀ ਮਿਹਨਤ। ਮੈਂ ਜਿਹੜੇ ਵੀਰੇ ਉਹਨਾਂ ਦੇ ਘਰੇ ਰਹਿਣਾ ਵੀਰੇ, ਮਿਹਨਤ ਸਭ ਕੋਈ ਕੰਮ ਹੀ ਨਹੀਂ ਹੈਗਾ ਉਹਨਾਂ ਨੂੰ। ਉਈਓ ਕਹਿ ਦਿੰਦੇ ਪੰਜਾਬੀ ਨਾਮ ਖਰਾਬ ਕਰਨ ਲੱਗੇ ਹੋਏ ਆ ਵੀ ਪੰਜਾਬੀ ਯਾਰ ਇਹ ਉਹ ਨਿੱਧਰੇ ਜਿਹੇ ਨੇ, ਲੇਜ਼ੀ ਨੇ ਹੈ ਨਾ, ਵੀ ਇਹ ਐਸ਼ ਕਰਦੇ ਨੇ, ਗੱਡੀਆਂ ਘੁੰਮਦੇ ਨੇ। ਉਹ ਕੋਈ 1% ਹੋਊਗੀ ਜਿਹਨਾਂ ਦੇ ਬਾਪ ਦਾਦੇ ਨੇ ਮਿਹਨਤ ਕਰੀ ਹੈ ਨਾ, ਉਹ ਖਾ ਰਹੇ ਨੇ ਹੈ ਨਾ। ਜਿਵੇਂ ਹਿਸਾਬ ਕਿਤਾਬ ਲਾ ਲਓ, ਚਲੋ ਜਿਵੇਂ ਮਰਜ਼ੀ ਲਾ ਲਓ, ਬਟ ਜਿੰਨੇ ਵੀ ਆਪਣੇ ਬੰਦੇ ਨੇ ਉਰੇ, ਜਿੰਨੇ ਮੈਂ ਦੇਖੇ ਨੇ ਸਾਰੇ ਮਿਹਨਤੀ ਨੇ ਵੀਰੇ। ਮੈਂ ਨਹੀਂ ਦੇਖਿਆ ਕੋਈ ਇੱਕ ਵਿਹਲਾ ਤੁਰਿਆ ਫਿਰਦਾ, ਹਰੇਕ ਕੋਈ ਕੰਮ ਕਰਦਾ। ਹੁਣ ਮੈਂ ਫਾਈਟ ਦੇ ਵਿੱਚ ਦੇਖਾ ਹੈ ਨਾ, ਮੈਂ ਆਹ ਦੋਨੇ ਭਰਾ ਨੇ ਕੰਸਿਸਟੈਂਟ ਨੇ, ਕੰਟੀਨਿਊ ਚੱਲਦੇ ਨੇ ਬਿਨਾਂ ਕੋਈ ਹਿਸਾਬ ਤੋਂ, ਕੋਈ ਛੁੱਟੀ ਨਹੀਂ, ਕੋਈ ਕੁਛ ਨਹੀਂ ਹੈ ਨਾ। ਕੋਈ ਕੰਮ ਆ ਕੁਛ ਵੀ ਆ। ਹੁਣ ਮੈਂ ਟ੍ਰੇਨਿੰਗ ਕਰਨਾ ਹੁੰਦਾ, ਜਿਵੇਂ ਆਪਣੇ ਬੰਦੇ ਸਪੋਰਟ ਕਰਦੇ ਹੈ ਨਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀਰੇ ਦੱਸੀ। ਅਤੇ ਕੀੜੂ ਆ, ਇਹਨੇ ਮੈਨੂੰ ਐਤਵਾਰ ਨੂੰ ਰੈਸਲਿੰਗ ਵਾਸਤੇ ਨਾ ਮੇਰੇ ਘਰੋਂ ਚੱਕ ਕੇ ਮੈਨੂੰ ਲੈ ਕੇ ਜਾਣਾ, ਇਹਨੂੰ ਘੰਟਾ ਹੋਰ ਪੈਂਦਾ।
ਬਾਅਦ ਚ ਮੈਨੂੰ ਚੱਕ ਕੇ ਉੱਥੋਂ ਲੈ ਕੇ ਆਉਣਾ, ਫਿਰ ਮੈਂ ਛੱਡ ਕੇ ਆਉਣਾ। ਵੀਰੇ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ ਹਨਾ। ਇਹ ਹੁੰਦੀ ਆ ਵੀ ਮਗੀ ਜਿਵੇਂ ਮੈਂ ਕਹਿੰਦੀ ਵੀ ਆਪਣੇ ਆਪ ਗੱਲ ਬਣੀ ਹੋਈ ਹੈ ਨਾ, ਬੰਦੇ ਚੰਗੇ, ਆਪਣੇ ਬੰਦਿਆਂ ਦਾ ਮਾਹੌਲ ਕਿਵੇਂ, ਆਪਣੇ ਬੰਦੇ ਦੀ ਮਾਈਂਡ ਸੈਟ ਕਿਵੇਂ, ਵੀ ਆਪਣੇ ਬੰਦੇ ਨੂੰ ਅੱਗੇ ਲੈ ਕੇ ਆਉਣਾ। ਇੱਕ ਇਹ ਜਾਣ ਬੁੱਝ ਕੇ ਨਾ ਆਪਣੇ ਵਾਲੇ ਪ੍ਰੋਪਾਗੈਂਡਾ ਬਣਾਇਆ ਜਾਂਦਾ ਵੀ ਲੇਜ਼ੀ, ਕਿਉਂਕਿ ਬੱਚਿਆਂ ਦੇ ਦਿਮਾਗ 'ਚ ਭਰਿਆ ਜਾਵੇ ਕਿ ਨਹੀਂ ਤੁਸੀਂ ਲੇਜ਼ੀ ਹੋ, ਤੇ ਇਦਾਂ ਦਾ ਪ੍ਰੋਪਾਗੈਂਡਾ ਕਰਿਆ ਜਾਂਦਾ ਵੀ ਯਾਰ ਪੰਜਾਬੀ ਦੀ ਹੈਲਪ ਨਹੀਂ ਕਰਦਾ ਹੈਗਾ। ਇਹ ਬਿਲਕੁਲ ਗਲਤ ਆ ਵੀਰੇ। ਜਿੰਨਾ ਪੰਜਾਬੀ ਦੀ ਹੈਲਪ ਕਰਦਾ ਨਾ, ਅਰਜੁਨ ਸਿੰਘ ਕੋਈ ਕਰਦਾ। ਹੁਣ ਇੱਕ ਤੁਹਾਨੂੰ ਐਗਜ਼ਾਮਪਲ ਦਿੱਤੀ, 2 ਐਗਜ਼ਾਮਪਲਾਂ ਦਿੱਤੀ ਜਿਨ੍ਹਾਂ ਦੇ ਮੈਂ ਘਰੇ ਰਹਿਣਾ। ਹੁਣ ਮੇਰੀ ਟ੍ਰੇਨਿੰਗ ਵਾਸਤੇ ਹੈ ਨਾ, ਕਿੱਦਾਂ ਮੇਰੀ ਫਾਈਟਸ ਵਾਸਤੇ ਵੀਰੇ, ਕਿੱਥੇ ਲਿਵਰਪੂਲ ਮੇਰੀ ਪਹਿਲੀ ਫਾਈਟ ਸੀਗੀ, ਮੈਂ ਕਿਹੜਾ ਕੁਛ ਪੇ ਕਰਿਆ ਕੁਛ ਕਰਿਆ, ਮੈਂ ਫੋਨ ਕਰਿਆ, ਮੈਂ ਕਿਹਾ ਵੀਰੇ ਮੇਰੀ ਫਾਈਟ ਆ, ਅਸੀਂ ਆ ਜਾਵਾਂਗੇ। ਉੱਥੋਂ ਅਪ ਡਾਊਨ ਕਰਨਾ ਪੈਂਦਾ ਸੀਗਾ, ਸਾਰਾ ਕੁਝ ਕਰਨਾ ਪੈਂਦਾ ਸੀ, ਉਹ ਕਰਦੇ ਸੀਗੇ। ਮੇਰੀ ਲੰਡਨ ਫਾਈਟ ਸੀਗੀ, ਉੱਥੇ ਮੇਰੇ ਨਾਲ ਆਏ, ਆਪਣਾ ਕੰਮ ਛੱਡ ਕੇ, ਪਾਵਰ ਕੰਮ ਕਰਦਾ ਸੀਗਾ, ਉਹ ਵੀ ਆਪਣਾ ਕੰਮ ਛੱਡ ਕੇ ਉੱਥੇ ਆਇਆ। ਮੀਨਸ ਜਿੰਨੇ ਮੈਂ ਬੰਦੇ ਮਿਲੇ ਆਪਣੇ ਪੰਜਾਬੀ ਬੰਦੇ ਆ, ਸਾਰੇ ਵੀਰੇ ਇੱਕ ਦੂਜੇ ਨੂੰ ਹੈਲਪ ਕਰਦੇ ਆ। ਇਹ ਸਾਰੇ ਜਾਣੇ ਆਪਣੇ ਦਿਮਾਗ ਚੋਂ ਕੱਢ ਦੇਣ, ਇਹ ਆਪਣੇ ਦਿਮਾਗ 'ਚ ਬਿਠਾਇਆ ਜਾਂਦਾ ਕਿ ਆਪਣੇ ਦਿਲ 'ਚ ਉਹ ਪੈਦਾ ਹੋਵੇ ਵੀ ਯਾਰ ਆਪਾਂ ਨੂੰ ਜੇ ਕਹਿੰਦੇ ਫੁੱਟ ਪਾਉਣ ਦੀ ਗੱਲ ਹੁੰਦੀ ਆ, ਵੀ ਇੱਦਾਂ ਦੀ ਕੋਈ ਗੱਲ ਨਹੀਂ। ਆਪਣੇ ਬੰਦੇ ਬਹੁਤ ਚੰਗੇ ਨੇ, ਇੱਕ ਦੂਜੇ ਨੂੰ ਸਪੋਰਟ ਕਰਦੇ ਨੇ, ਤਾਂ ਹੀ ਹੁਣ ਤੁਸੀਂ ਉਰੇ ਬੈਠੇ ਹੋ ਨਾ। ਤੁਸੀਂ ਆਪਣੇ ਇੱਕ ਦੂਜੇ ਨੂੰ ਸਪੋਰਟ ਹੀ ਕਰ ਰਹੇ ਹਾਂ। ਤੇ ਰਾਜ ਸਿੰਘ ਜਿਹਨਾਂ ਮੈਂ ਪੁੱਛ ਖੇਡਣਾ, ਮੈਂ ਉਹਨਾਂ ਨੇ ਮੈਨੂੰ ਸਪੋਰਟ ਹੀ ਕਰਦੇ ਵੀ ਹਾਂ ਸਾਡਾ ਬੰਦਾ ਆ। ਆਪਣੇ ਬੰਦੇ ਦੇ ਹਰੇਕ ਕੋਈ ਚਸ ਕਰਦਾ ਵੀਰੇ ਵੀ ਸਾਡਾ ਬੰਦਾ ਵਧੀਆ ਗੇਮ 'ਚ ਹੈ ਨਾ, ਇੱਦਾਂ ਸਪੋਰਟ ਕਰਦੇ। ਤਾਂ ਆਹ ਚੀਜ਼ਾਂ ਦਿਮਾਗ 'ਚੋਂ ਕੱਢਣੀਆਂ ਚਾਹੀਦੀਆਂ। ਆਪਣੇ ਬੰਦੇ ਬਹੁਤ ਵਧੀਆ ਨੇ, ਇੱਕ ਦੂਜੇ ਸਪੋਰਟ ਕਰਦੇ ਨੇ। ਥੋੜ੍ਹਾ ਮੋਟਾ ਉੱਪਰ ਹੇਠ ਹੋ ਜਾਂਦਾ, ਉਹ ਸਿੱਖਣ ਸਿਖਾਉਣ ਨੂੰ ਹੁੰਦਾ ਵੀ ਆਪਣੇ ਘਰ 'ਚ ਸਿੱਖ ਲਈ ਤਾਂ ਵਧੀਆ ਗੱਲ ਆ, ਬਾਹਰ ਜਾ ਕੇ ਰਗੜਾ ਖਾਣ ਨਾਲੋਂ। ਹੋਰ ਆਬਵੀਅਸਲੀ ਹਾਰਡ ਵਰਕ ਤੇ ਹੈਗੇ ਆ, ਇਹ ਤੇ ਕੁਐਸਚਨ ਵੀ ਨਹੀਂ, ਪਰ ਲਾਈਕ ਆਪਾਂ ਦੇਖ ਰਹੇ ਕਿ ਆਪਾਂ ਚਾਹੁੰਦੇ ਆ ਕਿ ਸਮ ਆਫ ਥੀਸ ਪੀਪਲ ਇੰਡੀਆ ਤੋਂ ਜਿਹੜਾ ਆਇਆ ਟ੍ਰੇਨ ਕਰੇ ਸਾਡੇ ਨਾਲ, ਹਨਾ, ਪਰ ਕਰਦੇ ਨੇ ਕਿਉਂਕਿ ਮੇਬੀ ਧਿਆਨ ਹੈ ਕਿ ਆਪਾਂ ਕੰਮ ਕਰਨਾ, ਇਹ ਸਾਡਾ ਫੋਕਸ ਨੇ ਟ੍ਰੇਨਿੰਗ ਦਾ। ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ? ਡੂ ਯੂ ਥਿੰਕ ਉਹਨੂੰ ਇਨਕੋਰਪੋਰੇਟ ਕਰਨਾ ਚਾਹੀਦਾ ਮਾੜਾ ਮੋਟਾ ਟ੍ਰੇਨਿੰਗ? वो जो एडवाइस बी टू देम, although you understand that life ਉਹਦੇ ਬਿਜ਼ੀ ਹੈ ਨਾ, ਪੈਸੇ ਬਣਾਉਣੇ ਆ, this is the time to make money, but what's your ਤੁਹਾਡਾ ਐਡਵਾਈਸ ਕੀ ਉਹਨਾਂ ਨੂੰ? ਤੇ ਵੀਰੇ ਜਿਵੇਂ ਹੁਣ ਮੁੰਡੇ ਆਏ ਆ, ਬਾਹਰੋਂ ਆਏ ਹਨਾ, ਤੇ ਉਹਨਾਂ ਕੋਲ ਟਾਈਮ ਤਾਂ ਸਾਰਿਆਂ ਨੂੰ ਕਰਨ ਦਾ ਮਨ ਹੈਗਾ, ਸਾਰਿਆਂ ਨੂੰ ਗੇਮ ਭਲਵਾਨੀ ਕਬੱਡੀ ਕਰਨ ਦਾ ਸਾਰਿਆਂ ਦਾ ਮਨ ਹੁੰਦਾ, ਤੇ ਉਹਨਾਂ ਨੂੰ ਫਿਰ ਕਰਜ਼ੇ ਲੈ ਕੇ ਉਰੇ ਆਏ ਹੁੰਦੇ ਆ। ਇੱਕ ਤਾਂ ਉਹ ਪੂਰੇ ਕਰਨੇ ਹੁੰਦੇ ਆ, ਪਰ ਇੱਕ ਚੀਜ਼ ਮੈਂ ਦੇਖੀ, ਜਿੰਨੇ ਗਾਂਹ ਦੇ ਮੁੰਡੇ ਆ ਉਹ ਆਪਣੇ ਜਵਾਕਾਂ ਨੂੰ ਸਿਖਾਉਣ ਵਾਸਤੇ ਰੈਡੀ ਨੇ, ਉਹ ਭੇਜਦੇ ਨੇ। ਹਾਂ ਠੀਕ ਆ, ਹੁਣ ਤੁਹਾਡੇ ਸਾਹਮਣੇ 2 ਐਗਜ਼ਾਮਪਲਾਂ ਤੁਹਾਡੇ ਸਾਹਮਣੇ ਬੈਠੀਆਂ ਹਨਾ ਉਰੇ, ਤੇ ਹੋਰ ਵੱਡੀਆਂ ਐਗਜ਼ਾਮਪਲਾਂ ਦੇਖਣੀਆਂ ਜਿਹੜੇ ਬੰਦਿਆਂ ਦੇ ਘਰ ਦੇ ਪੱਕੇ ਹੋਏ ਆ ਹਨਾ, ਬਾਹਰ ਆਪਾਂ ਕਹਿੰਦੇ ਨੇ ਪੱਕੇ ਹੋਏ ਆ, ਉਹਨਾਂ ਆਪਣੇ ਜਵਾਕ ਗਾਂ ਗੇਮਾਂ 'ਚ ਪਾਏ ਆ। ਹਾਂ ਮੈਂ ਵੀ ਤਾਂ ਸਹੀ ਠੀਕ ਹੈ ਨਾ, ਉਹਨਾਂ ਨੇ ਆਪਣਾ ਬੇਸ ਬਣਾਉਣਾ। ਫਿਰ ਇਹਦਾ ਸਾਡਾ ਜਨਰੇਸ਼ਨ ਇੱਦਾਂ ਹੀ ਸੀ ਨਾ, ਫਰੈਂਡਸ ਇੱਥੇ ਆ ਕੇ ਜ਼ਿਆਦਾ ਹਾਰਡ ਵਰਕ। ਹੁਣ ਸਾਡੇ ਲਈ ਹੁਣ ਈਜ਼ੀ ਹੈ, ਹਾਂ ਆਪਾਂ ਹੁਣ 2-3-4 ਘੰਟੇ ਲਾ ਸਕਦੇ ਟ੍ਰੇਨਿੰਗ। ਤੁਸੀਂ ਪ੍ਰੋਜੈਕਟ ਆ, ਜੇ ਤੁਸੀਂ ਸੋਚੋ ਤੁਸੀਂ ਜੌਬ ਕਰਦੇ, ਤੁਸੀਂ ਆਹ ਕਰ ਲੈਂਦੇ। ਸਹੀ ਇਹ ਵੀ ਤੁਹਾਡੀ ਡਿਊਟੀ ਲੱਗੀ ਹੋਈ ਆ, ਤੁਹਾਡੇ ਮਹਾਰਾਜ ਵੱਲੋਂ ਤੁਹਾਡੀ ਡਿਊਟੀ ਲੱਗੀ ਹੋਈ ਆ ਵੀ ਤੁਸੀਂ ਆਹ ਕੰਮ ਕਰਨਾ, ਤੁਸੀਂ ਹਾਈਲਾਈਟ ਕਰਨਾ, ਜਾਂ ਤੁਸੀਂ ਅੱਗੇ ਮੈਸੇਜ ਪਹੁੰਚਾਉਣਾ ਹਨਾ। ਇਹ ਤੁਹਾਡੇ ਘਰਦਿਆਂ ਕਰਕੇ ਆ। ਤੇ ਐਦਾਂ ਹੀ ਜਿਨ੍ਹਾਂ ਦੇ ਘਰੇ ਮੈਂ ਰਹਿਣਾ, ਹੁਣ ਉਹਨਾਂ ਦਾ ਮੁੰਡਾ ਵੀਰੇ ਨੈਚੁਰਲੀ ਉਹ ਭਲਵਾਨੀ ਕਰਦਾ ਸੀਗਾ ਵੀਰਾ ਪਹਿਲਾਂ, ਤੇ ਉਹਨਾਂ ਦਾ ਮੁੰਡਾ ਨਾ ਸਾਰੀਆਂ ਟੈਕਨੀਕਸ ਕਰਦਾ, ਉਹ ਅਪਲਾਈ ਕਰਦਾ ਉਹ, ਤੇ 4 ਸਾਲਾਂ ਦਾ ਉਹ, ਤੇ ਉਹਨਾਂ ਦਾ ਹੁਣ ਮਨ ਹੈਗਾ ਵੀ ਅਸੀਂ ਆਪਣਾ ਮੁੰਡਾ ਭਲਵਾਨੀ ਚਲਾਉਣਾ ਅੱਗੇ। ਹੁਣ ਆਪਣੇ ਇੱਕ ਕਾਮਨਵੈਲਥ ਪਤਾ ਨਹੀਂ ਕਿਹੜੀ ਗੇਮ ਸੀਗੀ, ਉਹਦੇ ਵਿੱਚ ਵੀਰੇ 4 ਮੈਡਲ ਸੀਗੇ, 2 ਬ੍ਰੌਂਜ਼ ਸੀਗੇ, 1 골ਡ ਸਿਲਵਰ, ਚਾਰੇ ਪੰਜਾਬੀ। ਕੋਈ ਕੈਨੇਡਾ ਵੱਲੋਂ ਖੇਡ ਰਿਹਾ, ਕੋਈ US ਵੱਲੋਂ ਖੇਡ ਰਿਹਾ, ਕੋਈ ਕਿਤੋਂ ਕੋਈ ਆਸਟ੍ਰੇਲੀਆ ਵੱਲੋਂ, ਕੋਈ ਇੱਕ ਆਪਣਾ ਇੰਡੀਆ ਦਾ ਸੀਗਾ, ਉੱਥੇ ਜਿਹੜਾ ਪੰਜਾਬ ਦਾ ਸੀਗਾ। ਤੇ ਉਹ ਸਾਰੇ ਉਹੀ ਸੀਗੇ ਆਪਣੇ ਬੰਦਿਆਂ ਦੇ, ਗੇਮ ਗੂਮ ਸਭ ਕੁਛ ਅੰਦਰ ਭਰੀ ਹੋਈ ਆ। ਕਿਉਂਕਿ ਸਹੀ ਹੈ, ਬੇਸ ਮਿਲਣ ਦੀ ਲੋੜ ਆ। ਜਾਂ ਬੇਸ ਉਰੇ ਪੱਕਾ ਹੋ ਗਿਆ, ਸਾਰਿਆਂ ਨੇ ਆ ਜਾਣਾ ਆਪਣੇ। ਤਾਂ ਬਾਅਦ 'ਚ ਜਿੰਮਾਂ ਨੇ ਉਹ ਹੋਣੀ ਵੀ ਹੋਰ ਜਿੰਮ ਖੁੱਲੇ, ਜਿੰਮਾਂ ਭਰੀ ਜਾਂਦੀਆਂ। ਤੁਸੀਂ ਰੈਡੀ ਰਹੋ, ਇਹ ਤਾਂ ਬਹੁਤ ਵਾਰੀਅਰ ਤਿਆਰ ਕਰਨੇ ਆ ਹਲੇ। ਜਿਹੜੇ ਇੱਥੋਂ ਦੇ ਜਿਹੜੇ ਯੰਗਸਟਰ ਨੇ ਸਾਡੇ ਵਾਂਗੂ ਹਨਾ, ਤੇ ਆਪਾਂ ਕਿੱਦਾਂ ਸਪੋਰਟ ਕਰ ਸਕਦੇ ਆ ਜਿਹੜੇ ਆਉਂਦੇ ਆ ਪੰਜਾਬੀ ਬਾਹਰੋਂ? ਜਿਵੇਂ ਹੁਣ ਇੱਕ ਤਾਂ ਤੁਸੀਂ ਕਹਿ ਦਿੱਤਾ ਕਿੱਦਾਂ ਤੁਹਾਡੀ ਸਪੋਰਟ ਹੋਈ ਆ, ਹੋਰ ਕਿੱਦਾਂ ਸਪੋਰਟ ਹੋ ਸਕਦੀ ਹੈ ਵੇ ਇਸ ਵੇਲੇ ਉਹ ਮੁੰਡਿਆਂ ਨਾਲ? ਆਪਾਂ ਉਹਨਾਂ ਨੂੰ, ਕਿਉਂਕਿ ਸਾਡਾ ਇਹੀ ਹੈ ਨਾ ਵੀ ਆਪਾਂ ਉਹਨਾਂ ਨੂੰ ਸਿਖਾਉਣਾ ਵੀ ਆ ਹਨਾ, ਤੇ ਜਿਹੜਾ ਰੈਸਲਿੰਗ ਕਰਨੀ, MMA ਕਰਨੀ ਹੈ ਨਾ, ਆਪਾਂ ਕਿੱਦਾਂ ਸਪੋਰਟ ਕਰ ਸਕਦੇ ਉਹਨਾਂ ਦੀ? ਜਿਵੇਂ ਵੀਰੇ ਸਪੋਰਟਸ ਮਤਲਬ ਵੱਧ ਤੋਂ ਵੱਧ ਖਾੜੇ ਓਪਨ ਹੋਣ ਹਨਾ। ਸਾਰਿਆਂ ਨੂੰ ਪਹਿਲਾਂ ਤਾਂ ਇਹ ਵੀ ਜਗ੍ਹਾ ਹੋਵੇ ਜਿੱਥੇ ਬੰਦੇ ਨੂੰ ਟ੍ਰੇਨ ਕਰਨਾ, ਤੇ ਟ੍ਰੇਨਿੰਗ ਕਰਨ ਦਾ ਮਾਹੌਲ ਹੋਵੇ, ਤੇ ਬੰਦਾ ਟ੍ਰੇਨਿੰਗ ਕਰਨ ਜੋਗਾ ਹੋਵੇ। ਜੋਗਾ ਇਨ ਦਾ ਸੈਂਸ ਵੀ ਜਿਵੇਂ ਹੁਣ ਬੇਸ ਬਣਾਉਣ ਵਾਲੀ ਗੱਲ ਹੈ ਨਾ। ਜੇ ਸਮਝੋ ਤੁਸੀਂ ਪੰਜਾਬ ਦੇ ਵਿੱਚ ਵੀ ਸੋਚਦੇ ਵੀ ਪੰਜਾਬ ਦੇ ਵਿੱਚ ਅਸੀਂ ਸਪੋਰਟ ਕਰਨੀ ਹੈ ਨਾ, ਪੰਜਾਬ ਦੇ ਵਿੱਚ ਸਪੋਰਟ ਕਰਨੀ ਆ। ਮਤਲਬ ਮੈਂ ਵੀ ਵੀਰੇ 6-7 ਸਾਲ ਸੇਵਾ ਕਰੀ ਹੈ ਨਾ, ਫਿਰ ਮੈਂ ਕਿਸੇ ਨੂੰ ਨਾਮ ਲੈਣਾ ਹੈਗਾ, ਤੇ ਬਟ ਆਪਾਂ ਉਹ ਨਾ ਕਰੀ ਵੀ ਕਿਸੇ ਨੂੰ ਯੂਜ਼ ਕਰਕੇ ਨਾ, ਇੱਕ ਬੰਦਾ ਯੂਜ਼ ਕਰਕੇ ਸਟੈਪਿੰਗ ਸਟੋਨ
ਜਾ ਕੇ ਦੀ ਔਕੜ ਨਾ ਬਣਾਏ ਤੇ ਬਟ ਮੇ ਵੱਧ ਤੋਂ ਵੱਧ ਖੜੇ ਹੋਣੇ ਚਾਹੀਦੇ ਆ। ਜੇ ਪਹਿਲਾ ਸਟੈਪ ਵੱਧ ਤੋਂ ਵੱਧ ਖੜੇ ਹੋਵੇ ਤੇ ਸਪੋਰਟ ਕਰੀਏ ਬੰਦੇ ਨੂੰ, ਜਿਵੇਂ ਕਹਦੇ ਜੋ ਚੀਜ਼ ਦੀ ਲੋੜ ਪੈਂਦੀ ਬੇਸਿਕ ਲੋੜ ਦੀ ਹੈ ਨਾ, ਫਾਈਨੈਂਸ਼ੀਅਲ ਜੋ ਵੀ ਸਪੋਰਟ ਕਰ ਸਕਦੇ ਹਨ, ਉਹ ਸਾਰੀ ਚੀਜ਼ਾਂ ਸਪੋਰਟ ਹੋਣ ਤਾਂ ਉਹ ਔਕੜ ਫਰਕ ਪੈਣਾ। ਤੇ ਰਹਿਣੀ ਪੈਣੀ ਸਾਰੀ ਰਹਿਣੀ ਬਹਿਣੀ ਖੁਰਾਕ ਮੇਨ ਤਾਂ ਭਲਵਾਨ ਦੀ ਕੀ ਚੱਕਰ ਹੁੰਦਾ, ਕੋਈ ਸਪੋਰਟਸ ਪਰਸਨ ਦੀ ਮੇਨ ਚੀਜ਼ ਕੀ ਹੁੰਦੀ ਆ, ਖੁਰਾਕ ਵਧੀਆ ਹੋਵੇ ਤੇ ਉਹਨੂੰ ਕੋਈ ਟੈਨਸ਼ਨ ਨਾ ਹੋਵੇ ਬਾਅਦ ਚ ਵੀ ਜੇ ਉਹਨੂੰ ਕਰੀਏ ਤੁਸੀਂ ਸੱਚੀ ਉਹ ਟੈਨਸ਼ਨ ਨਾ ਹੋਵੇ। ਤੈਨੂੰ ਪੁੱਛਣੀ ਆ ਹਨਾ, ਹਾਂਜੀ ਹੁਣ ਮੈਂ ਵੀ ਜ਼ੋਰ ਲਾ ਰਿਹਾ ਤੇ ਪਰ ਖੁਰਾਕ ਬਾਰੇ ਤੁਹਾਡੀ ਖੁਰਾਕ ਕਿਹੜੀ ਹੈ ਤੇ ਖੁਰਾਕ ਕਿਹੜੀ ਸਹੀ ਆ ਤੇ ਕਿੱਦਾਂ ਖਾਣੀ ਚਾਹੀਦੀ ਹੈ ਤੁਹਾਨੂੰ ਲੱਗਦਾ? ਖੁਰਾਕ ਭਲਵਾਨੀ ਦੇ ਹਿਸਾਬ ਨਾਲ ਤਾਂ ਇਹ ਖੁਰਾਕ ਵੱਖਰੀ ਆ, MMA ਦੀ weight ਕੈਟਾਗਰੀ ਦੇ ਹਿਸਾਬ ਨਾਲ ਖੁਰਾਕ ਵੱਖਰੀ ਆ, ਪਰ ਜਿੰਨਾ ਹੋ ਸਕਦਾ ਸਾਫ ਸੁਥਰਾ ਖਾਓ ਹਨਾ ਜੀ, ਝਟਕਾ ਖਾਓ ਬਾਕੀ ਕਈਆਂ ਨੂੰ ਜੋ ਵੀ ਲੱਗਦਾ ਹਨਾ, ਤਾਂ ਉਹੀ ਆ ਘਾਹ ਖਾ ਕੇ ਤਾਂ ਉਹ ਸ਼ੇਰ ਬਣਿਆ ਨਹੀਂ ਜਾਂਦਾ ਹੈਗਾ, ਚੰਗੀ ਤਰ੍ਹਾਂ ਵਧੀਆ ਚੀਜ਼ਾਂ ਹੋਰ ਖਾਓ ਹਨਾ ਆਪਾਂ ਸਿੰਘਾਂ। ਤਾਂ ਖੁਰਾਕ ਵਧੀਆ ਖਾਣੀ ਚਾਹੀਦੀ ਹੈ। ਮਗੀ ਰਗੜਾ ਆਪਣੀ ਪੁਰਾਣੀਆਂ ਜਿਹੜੀਆਂ ਖੁਰਾਕਾਂ ਨੇ, ਬਦਾਮਾਂ ਦਾ ਰਗੜਾ, ਰਗੜੇ ਨੂੰ ਤਾਂ ਕਈ ਅੱਜ ਕੱਲ੍ਹ ਕੁਛ ਹੋਰ ਸਮਝ ਲੈਂਦੇ ਆ। ਉਹ ਨਿਹੰਗ ਸਿੰਘਾਂ ਦੀਆਂ ਦੇਗਾਂ ਅਲੱਗ ਨੇ, ਵੱਖਰੀਆਂ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ ਨਿਹੰਗ ਸਿੰਘਾਂ ਦਾ ਲੈਵਲ ਹੈ ਕੀ, ਉਹ ਤਾਂ ਕਰਕੇ ਮੂੰਹ ਖੋਲ ਕੇ ਕੁਛ ਵੀ ਬੋਲ ਦਿੰਦੇ ਆ ਵੀ ਯਾਰ ਆਹ ਕਰਦੇ ਨੇ, ਉਹਨਾਂ ਨੂੰ ਨਿਹੰਗ ਸਿੰਘਾਂ ਦਾ ਲੈਵਲ ਨਹੀਂ ਪਤਾ ਵੀਰੇ। 12 ਵਜੇ ਉੱਠ ਕੇ ਉਹਨਾਂ ਦਾ ਨਿਤਨੇਮ ਸ਼ੁਰੂ ਹੋ ਜਾਂਦਾ, 3 ਵਜੇ ਖਤਮ। ਉਹੀ ਆਪਣੇ ਸੋਚੋ 12 ਵਜੇ ਹਰ ਟਾਈਮ ਆਪਣੀ ਫੌਜਾਂ ਤਿਆਰ ਨੇ, ਉਹਨਾਂ ਨੂੰ ਦੇਖ ਕੇ ਕੋਈ ਉਹ ਬੋਲਣ ਜਿਹੜੇ ਕਿ ਕੀਬੋਰਡ ਵਾਰੀਅਰ ਹੈ ਨਾ, ਉਹੀ ਕਹਿੰਦਾ ਹੈ ਨਾ ਆਪਾਂ ਕੋਨੇ ਲਾਈਕ ਕੁਐਸਚਨ ਕਰਨ ਨੂੰ ਕੀ ਮਰਿਆ ਵੀਰੇ, ਆਪਾਂ ਕੋਈ ਉਹਨਾਂ ਦੇ ਲਾਇਕ ਨਹੀਂ ਹੈਗੇ, ਪਰ ਉਹ ਨਾ ਕੁਐਸਚਨ ਕਰ ਲਈਏ। ਹਜ਼ੂਰ ਸਾਹਿਬ ਜਿੱਦਾਂ ਦੇ ਸਿੰਘ ਮਿਲੇ ਪਹਿਲੀ ਵਾਰੀ ਮੈਂ ਜੋ ਮੈਂ ਗਿਆ ਸੀ, ਸਾਰੇ 12 ਵਜੇ ਉੱਠ ਕੇ ਨਿਤਨੇਮ ਸ਼ੁਰੂ ਹੋ ਗਿਆ, ਸੇਵਾ ਸ਼ੁਰੂ ਹੋ ਗਈ, ਸਾਰਾ ਕੁਛ ਇਹਨਾਂ ਪੂਰੇ ਸਾਰੇ ਘੈਂਟ ਸਾਰੇ, ਕੋਈ ਸਾਰੀ ਸੇਵਾ ਦੇ ਵਿੱਚ ਅਦੇ ਸ਼ਾਸਤਰ ਯੂਜ਼ ਕਰਨੇ, ਸਾਰਾ ਕੁਛ ਕੋਈ ਏਦਾਂ ਪੂਰੇ ਸੀ ਸਿੰਘੇ ਉਹ ਸਾਰੇ ਹਨਾ। ਮੈਂ ਉਹੀ ਮੈਂ ਕਿ ਆਪਾਂ ਡਾਈਟ ਦੀ ਜਿਵੇਂ ਗੱਲ ਕਰਦੇ ਹਾਂ ਨਾ, ਸੁਹਾਗਣੀ ਕਹਿ ਦਿੰਦੇ ਜਿਹਨੂੰ ਹਨਾ, ਉਹ ਆਪਾਂ ਉਸ ਦੇਗ ਬਣਾਉਂਦੇ ਹਾਂ ਜਿਹੜੇ ਨਿਹੰਗ ਸਿੰਘਾਂ ਨੇ ਦੇਗ ਹਨਾ ਜੀ, ਤੇ ਇੱਕ ਆਪਣੀ ਦੂਜੀ ਦੇਗ ਉਹ ਆਪਣੀ ਪੁਰਾਤਨ ਉਹ ਜਿਵੇਂ ਕਹਿੰਦੀ ਨਾ ਪਹਿਲਾਂ ਟਾਈਮਾਂ ਤੋਂ ਪੀਂਦੇ ਆ ਆਪਾਂ, ਉਹ ਛੱਡਤੀ ਐਲਮੰਡ ਮਿਲਕ ਕਹਿ ਦਿੰਦੇ ਆ ਆਪਣੇ ਉਰੇ ਹਨਾ, ਪਰ ਉਹਦੇ ਬਦਾਮ ਪੈਂਦੇ ਆ, ਖਾਸ ਪੈਂਦੀ ਆ, ਕਾਲੀਆਂ ਮਿਰਚਾਂ ਪੈਂਦੀਆਂ, ਜਿਹੜਾ ਉਹਨਾਂ ਦੀ ਉਹ ਡਰਿੰਕ ਤਿਆਰ ਹੁੰਦੀ ਹੈ ਨਾ ਵੀਰੇ। ਭਲਵਾਨੀ ਸਾਰਿਆਂ ਨੂੰ ਮੇਨ ਖੁਰਾਕ ਉਹ ਆ ਵੀਰੇ, ਜਿੰਨੇ ਭਲਵਾਨ ਨੇ ਕੋਈ ਪ੍ਰੋਟੀਨ ਦਾ ਹੁਣ ਆ ਗਏ, ਬਾਕੀ ਹੋਰ ਖਾਣਾ ਪੀਣਾ ਵੀ ਖਾਂਦੇ ਆ, ਝਟਕਾ ਵੀ ਛਕਦੇ, ਸਭ ਕੁਛ ਛਕਦੇ ਨੇ, ਪਰ ਜਿਹੜੀ ਮੇਨ ਖੁਰਾਕ ਆਫਟਰ ਟ੍ਰੇਨਿੰਗ ਜਿਹੜੀ 15 ਮਿੰਟ 20 ਮਿੰਟ ਦੇ ਵਿੱਚ ਪੀਂਦੇ ਆ ਨਾ, ਉਹ ਪੀਂਦੇ ਆ ਬਦਾਮਾਂ ਦਾ ਰਗੜਾ, ਜਿਹੜੀ ਪਹਿਲੀ ਚੀਜ਼ ਆ। ਲੀਟਰ 1.5 ਲੀਟਰ ਪੀ ਜਾਂਦੇ ਆ ਉਹ, ਤੇ ਉਹ ਆਪਣੀ ਹੈਗੇ ਮੇਨ ਸਟੈਮਿਨਾ ਵਾਸਤੇ ਵੀ ਹੈਗਾ ਹੋਰ ਵੀ। ਤਾਂ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਪਹਿਲਾਂ ਤਾਂ ਇੱਕ ਕੁੰਡਾ ਸੋਟਾ ਘਰ ਲਿਆ ਕੇ ਰੱਖਣਾ ਚਾਹੀਦਾ, ਦੇਗ ਬਣਾਉਣ ਵੇਲੇ ਹੱਥਾਂ ਨਾਲ ਬਣਾਓ ਉਹਨੂੰ, ਇੱਕ ਤਾਂ ਵਰਜਿਸ਼ ਉੱਥੇ ਹੋ ਜਾਂਦੀ ਆ, ਤੇ ਜਿਹੜੀ ਛਕਣੀ ਅੰਦਰੋਂ ਵੀ ਵਰਜਿਸ਼ ਹੋਣੀ, ਬਾਹਰੋਂ ਵੀ ਵਰਜਿਸ਼ ਹੋਣੀ ਹੈ ਉਹਦੀ। ਤਾਂ ਦੇਗ ਸਾਰਿਆਂ ਨੂੰ ਆਈ ਥਿੰਕ ਸਾਰਿਆਂ ਨੂੰ ਬੈਸਟ ਚੀਜ਼ ਸੀਡਸ ਪਾ ਕੇ ਹਨਾ, ਹਾਂਜੀ ਸਾਰੇ ਉਹ ਆਪਣੇ ਮਗਜ ਪਾ ਕੇ, ਚਾਰੇ ਮਗਜ ਪਾ ਕੇ, ਕਾਲੀਆਂ ਮਿਰਚਾਂ, ਖਸਖਸ, ਬਦਾਮ, ਗੁਲਾਬ ਦੇ ਪੱਤੇ, ਵਧੀਆ ਚੀਜ਼ਾਂ ਪਾ ਕੇ ਪੀਣੀ ਚਾਹੀਦੀ। ਮੇਰੀ ਦੇਗ ਸਾਰਿਆਂ ਨੂੰ ਬੈਸਟ ਹੋਣੀ ਚਾਹੀਦੀ ਹੈ, ਹਰੇਕ ਸਿੰਘ ਦੇ ਘਰ ਦੇਗ ਬਣਨੀ ਚਾਹੀਦੀ ਆ। ਬਾਕੀ ਸੁਹਾਗਣੀ ਬਣਾਉਣੀ ਜਿਵੇਂ ਉਹ ਤੁਹਾਡੀ ਆਪਣੀ ਇੱਛਾ ਹੈ ਨਾ, ਬਟ ਬੱਚਿਆਂ ਨੂੰ ਤਾਂ ਓਬਵੀਅਸ ਆਪਾਂ ਨੇ ਬਦਾਮਾਂ ਵਾਲੀ ਇਹ ਪਾਉਣੀ ਹੈ ਨਾ, ਹਾਲੇ ਉਹਨਾਂ ਨੂੰ ਉਹ ਮੱਤ ਨਹੀਂ ਹੈਗੀ। ਤਾਂ ਪਹਿਲਾਂ ਸਾਰੇ ਇੱਥੇ ਬਦਾਮਾਂ ਵਾਲੀ ਬਦਾਮਾਂ ਵਾਲੀ ਛਕਣੀ ਚਾਹੀਦੀ ਸਾਰੇ, ਮਗੀ ਘਰ 'ਚ ਕੰਪਲਸਰੀ ਕਰ ਦਿਓ ਵੀ ਬੱਚੇ ਨੂੰ ਹੋਰ ਕੋਈ ਸਿਖਾਉਣਾ ਨਾ ਸਿਖਾਵੇ। ਚਾਹ ਤਾਂ ਪੀਂਦੇ ਹੀ ਆ, ਚਾਹ ਦੀ ਜਗ੍ਹਾ ਬਦਾਮ ਛਕਾਉਣ ਲੱਗ ਜਾਓ, ਜੋ ਸਾਰਿਆਂ ਨੂੰ ਬੇਸਿਕ ਆ। ਪਹਿਲਾਂ ਬੇਸਿਕ ਆਪਣੇ ਘਰਾਂ ਚਾਹ ਸਿਸਟਮ ਚੱਲਣਾ ਚਾਹੀਦਾ ਵੀ ਬਦਾਮ ਛਕਾਓ ਸਾਰਿਆਂ ਨੂੰ, ਸਟੈਮਿਨਾ ਬਣੇ। ਦੇਸੀ ਘਿਓ ਛਕੋ ਜੀ, ਦੇਸੀ ਘਿਓ ਤਾਂ ਹੈਗਾ ਹੀ ਹੈਗਾ, ਦੇਸੀ ਘਿਓ ਹੋ ਗਿਆ, ਬਦਾਮ ਹੋ ਗਏ, ਫਿਰ ਰਬੜੀ ਹੋ ਗਈ, ਜਖਣੀ ਹੋ ਗਈ, ਹੁਣ ਇਹ ਬਹੁਤ ਚੀਜ਼ਾਂ ਨੇ ਭਲਵਾਨੀ ਦੇ ਵਿੱਚ ਤਾਂ ਬਹੁਤ ਚੀਜ਼ਾਂ ਨੇ। ਵਾਰੀ ਦਿਨ ਚ ਖਾਣਾ ਚਾਹੀਦਾ ਭਲਵਾਨੀ ਜਦੋਂ ਸਾਡੇ ਐਂ ਕਹਿੰਦੇ ਵੀ ਜਦ ਮਿਲ ਗਿਆ ਖਾਈ ਚੱਲੋ। ਮਿੱਟੀ ਵਾਲੀ ਭਲਵਾਨੀ 'ਚ ਇੱਦਾਂ ਹੀ, ਮਿੱਟੀ ਵਾਲੀ ਭਲਵਾਨਾਂ ਨੂੰ ਸੰਤਾਂ ਦੇ ਨਾਲ ਕੰਪੇਅਰ ਕਰਦੇ ਹਨ, ਜਿਹੜੇ ਵੱਡੇ ਭਲਵਾਨ ਆ ਹੈ ਨਾ, ਤੇ ਉਹ ਆਪਣੀ ਤਪ ਕਰਦੇ ਨੇ, ਸਿਆਲਾਂ 'ਚ ਵੀ ਉੱਠ ਕੇ ਆਪਣੀ ਹੱਡਿਆਂ ਦੀ ਮਾਲਾ ਫੇਰਦੇ ਆ। ਜਿਹੜਾ ਦੂਆ ਆਪਣੇ ਸੰਤ ਹੁੰਦੇ ਆ ਨਾ, ਉਹਨਾਂ ਨੇ ਵੀ ਮੰਨਿਆ ਇਹ ਗੱਲ, ਜਿਹੜੇ ਆਪਣੇ ਵੱਡੇ ਬ੍ਰਹਮ ਗਿਆਨੀ ਜੋ ਵੀ ਹਨ, ਤੇ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਆਪਣੇ ਮਾਲਾ ਉਹ ਫੇਰ ਲੈਂਦੇ ਹਾਂ ਨਾ। ਜਿਹੜਾ ਭਲਵਾਨ ਬੰਦਾ ਹੈ, ਕਿਉਂਕਿ ਕਿ ਨਗੋਟੇ ਦਾ ਸੱਚਾ ਹੋਣਾ ਪੈਂਦਾ, ਨਗੋਟੇ ਦਾ ਸੱਚਾ ਮਤਲਬ ਕਿ ਜਿਹੜਾ ਗ੍ਰਸਤ ਕਰਦਾ ਮੀਨਜ਼ ਆਪਣੇ ਜਦ ਆਪਣੇ ਘਰਦਿਆਂ ਵਿੱਚ ਵੀ ਲਫੈਂਗ ਨਾ ਹੋਵੇ, ਮਗੇ ਬਾਹਰ ਬੂਰ ਨਾ ਉਹ ਕਰਦਾ ਹੋਵੇ। ਨਗੋਟੇ ਦਾ ਸੱਚਾ ਤੁਹਾਨੂੰ ਜਿਵੇਂ ਬਾਹਰ ਬੂਰ ਫਿਰਦਾ ਹਾਂ ਮੀਨਜ਼ ਕੋਈ ਜਿਹੜਾ ਫਾਈਟਿੰਗ ਨਹੀਂ ਕਰਦਾ, ਜਿਹੜਾ ਉੱਦਾਂ ਨਹੀਂ ਨਗੋਟੇ ਦਾ ਸੱਚਾ ਹੋ ਗਿਆ ਵੀ ਜੇ ਮੇਰਾ ਵਿਆਹ ਨਹੀਂ ਹੋਇਆ ਹੈਗਾ ਹੈ ਨਾ, ਵੀ ਮੈਂ ਆਪਦਾ ਹਿਸਾਬ 'ਚ ਰਹਾਂ ਹੈ ਨਾ, ਜੇ ਮੇਰਾ ਵਿਆਹ ਹੋਇਆ ਮੈਂ ਆਪਦੀ ਘਰ ਦੀ ਨਾਲੇ ਪੱਕਾ ਰਹਾਂ,
ਜਿਹੜਾ 52 ਹੁਕਮਨਾਮਿਆਂ ਚ ਆਪਾਂ ਨੂੰ okay, okay. ਇਹ ਕਹਿੰਦਾ ਨਗੋਟੇ ਦਾ ਸੱਚਾ ਹੋਣਾ ਬਹੁਤ ਜ਼ਰੂਰੀ ਬੰਦੇ ਦੇ ਵਿੱਚ, ਠੀਕ ਹੈ ਜੀ। ਦੂਜਾ ਹੈਗਾ ਫਿਰ ਖੁਰਾਕ ਦਾ ਪੱਕਾ ਹੋਣਾ ਚਾਹੀਦਾ, ਇੱਕ ਟਾਈਮ ਟੇਬਲ ਦਾ ਪੱਕਾ ਹੁੰਦਾ ਬੰਦਾ, ਹਨਾ ਜੀ। ਤਾਂ ਆਹ ਸਾਰੀਆਂ ਚੀਜ਼ਾਂ ਨੇ ਵੀ ਨਾਲ। ਤੁਹਾਡਾ ਟਾਈਮ ਟੇਬਲ ਕਿੱਦਾਂ ਆ? ਸਵੇਰੇ ਕਿੰਨੇ ਵਜੇ ਉੱਠਦੇ? ਉਰੇ ਦਾ ਹੈਗਾ ਜੀ, ਸਵੇਰੇ 10 ਵਜੇ ਪਹਿਲਾ ਸੈਸ਼ਨ ਹੁੰਦਾ, ਹਾਂਜੀ। ਤੇ ਇੱਕ ਦੁਪਹਿਰੇ 2 ਵਜੇ ਹੁੰਦਾ। ਉੱਠਦੇ ਕਿੰਨੇ ਵਜੇ ਆ? ਉੱਠਦਾ ਮੈਂ ਹੁੰਦਾ ਜੀ 6:30 ਵਜੇ ਦੇ ਲਾਗੇ ਉੱਠਦਾ ਹੁੰਦਾ ਜੀ। ਤੇ ਉੱਠ ਕੇ ਕੁਝ ਕਰਦੇ ਨੇ ਸਟ੍ਰੇਟ ਅਵੇ ਕਿ? ਹਾਂ, ਉੱਠ ਕੇ ਨਹਾ ਕੇ ਨਿਤਨੇਮ ਜਿੰਨਾ ਕਿ ਟਾਈਮ ਮਿਲ ਜਾਂਦਾ ਹਨ, ਜੇ ਘੰਟਾ ਫਿਰ ਜਾਡੀ ਸਾਹਿਬ ਦੀ ਜਾਂ ਜਾਪ ਸਾਹਿਬ ਕਰ ਲੈਣਾ ਹੁੰਦਾ, ਹਾਂਜੀ। ਤੇ ਚਪਈ ਸਾਹਿਬ ਕਰਕੇ ਜਿੱਦਾਂ ਟਾਈਮ ਘੱਟ ਹੁੰਦਾ ਉਹਦੇ ਚਪਈ ਸਾਹਿਬ ਕਰ ਲਈਦਾ ਹੁੰਦਾ। ਤੇ ਬਸ ਇਦਾਂ ਕਰਕੇ ਫਿਰ ਆਪਣਾ ਦਿਨ ਸਟਾਰਟ ਕਰਦਾ। ਫਿਰ ਉਰੇ ਆਉਣੇ ਖਾ ਪੀ ਕੇ ਥੋੜਾ ਜਿਹਾ ਉਰੇ ਆਉਣਾ, ਫਿਰ ਟ੍ਰੇਨਿੰਗ ਕਰਕੇ। ਫਿਰ ਪਹਿਲਾਂ ਤੁਸੀਂ ਟ੍ਰੇਨਿੰਗ ਕਰਕੇ ਫੇਰ ਕਰਨੇ ਆ ਜਾਂ? ਨਹੀਂ, ਪਹਿਲਾਂ ਮੈਂ ਥੋੜਾ ਜਿਹਾ ਪਹਿਲਾਂ ਬ੍ਰੇਕਫਾਸਟ ਕਰਕੇ ਜਾਂ ਓਟ ਵਗੈਰਾ ਖਾ ਕੇ ਫਿਰ ਉਰੇ ਆਉਣਾ ਹੈ। ਫਿਰ ਉਹਦੇ ਬਾਅਦ ਟ੍ਰੇਨਿੰਗ ਕਰਕੇ ਫਿਰ ਇੱਕ ਸੈਸ਼ਨ ਹੋ ਕੇ ਫਿਰ ਬਾਅਦ ਚ ਮੀਲ ਖਾਣਾ। ਜਿਹੜਾ ਪੰਜਾਬ ਵਾਲਾ ਸ਼ਡਿਊਲ ਆ ਉਹ ਵੱਖਰਾ, ਸਵੇਰੇ 4 ਵਜੇ ਉੱਠਣਾ ਪੈਂਦਾ ਉੱਥੇ। ਫਿਰ ਪਹਿਲਾਂ ਨਿਤਨੇਮ ਕਰਕੇ ਫਿਰ ਜਲਦੀ ਖਾੜੇ ਜਾਣਾ ਜੀ। ਖਾੜੇ ਜਾ ਕੇ ਫਿਰ ਆਪਣਾ ਆ ਕੇ ਖਾ ਪੀ ਕੇ ਫੇਰ ਸੌ ਜਾਣਾ। ਫਿਰ ਸ਼ਾਮ ਨੂੰ ਫੇਰ ਖਾੜੇ ਜਾਣਾ। ਫਿਰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਟਾਈਮ ਹੋ ਜਾਂਦਾ, ਫਿਰ ਰਹਿਰਾਸ ਸਾਹਿਬ ਕਰਕੇ ਫਿਰ ਇੱਕ ਚੀਜ਼ ਹੋਰ ਪੁੱਛਣੀ ਸੀ ਹਨਾ। ਹਾਂਜੀ ਹੁਣ ਗਰਮੀਆਂ ਦੇ ਵਿੱਚ ਗਰਮੀ ਉੱਥੇ ਬਹੁਤ ਹੁੰਦੀ ਆ ਹਨਾ, ਹਾਂਜੀ। ਤੇ ਉੱਥੇ ਟ੍ਰੇਨਿੰਗ ਕਰਦੇ ਸੀ ਗਰਮੀ ਦੇ ਵਿੱਚ ਪੂਰੀ? ਫਿਰ ਉਹੀ ਉਹ ਤਾਂ ਫਿਰ ਤੜਕੇ ਹੁੰਦੀ ਸੀ। ਔਖਾ ਹੋਣਾ ਸੀ ਮੇਰੇ ਉੱਥੇ, ਭਾਵੇਂ ਸਿਆਲ ਆ ਚਾਹੇ ਗਰਮੀ, 4 ਵਜੇ ਦਾ ਟਾਈਮ ਸਾਰਿਆਂ ਦਾ ਪੱਕਾ। ਅੱਛਾ। ਅੰਮ੍ਰਿਤ ਵੇਲੇ ਸਾਰਿਆਂ ਨੇ ਉੱਠਣਾ ਹੀ ਉੱਠਣਾ। ਉਹ ਚਾਹੇ ਆਪਾਂ ਕਹਿੰਦੇ ਕਈ ਗੁਰਬਾਣੀ ਕਰਕੇ ਹੈ ਨਾ, ਕਈ ਭਲਵਾਨੀ ਖਾੜਿਆਂ 'ਚ ਹੈ ਨਾ ਅੰਮ੍ਰਿਤ ਵੇਲੇ ਦੀ ਬਹੁਤ ਮਹੱਤਤਾ ਵੀਰੇ। ਤਾਂ ਭਲਵਾਨੀ ਦੇ ਵਿੱਚ ਵੀ ਅੰਮ੍ਰਿਤ ਵੇਲੇ ਨੂੰ ਬਹੁਤ ਵੱਡਾ ਮੰਨਿਆ ਗਿਆ। ਤਾਂ ਸਵੇਰੇ 4 ਵਜੇ ਉੱਠ ਕੇ ਖਾੜੇ 5 ਵਜੇ ਲੇਟ ਟੂ ਲੇਟ 5 ਵਜੇ ਪਹੁੰਚਣਾ ਹੁੰਦਾ, ਪਰ 4 ਵਜੇ ਉੱਠਣਾ ਸਾਰਿਆਂ ਨੇ। 4 ਵਜੇ ਉੱਠ ਕੇ ਨਹਾਉਣਾ ਪਹਿਲਾਂ। ਇਹ ਵੀ ਖਾੜਿਆਂ ਦੀ ਉਹ ਆ ਮਰਿਆਦਾ ਹੈ ਵੀ ਪਹਿਲਾਂ ਖਾੜੇ 'ਚ ਆਉਣਾ, ਨਹਾ ਕੇ ਬਣਨਾ। ਇੱਦਾਂ ਨਹੀਂ ਹੈ ਵੀ ਸੁੱਤੇ ਮੂੰਹ ਉੱਠ ਕੇ ਆ ਗਏ ਸਿੱਧੇ ਵੜ ਜਾਓ। ਪਹਿਲਾਂ ਨਹਾਉਣਾ ਪੈਂਦਾ, ਨਹਾ ਕੇ ਫਿਰ ਉਹਦੇ ਬਾਅਦ ਅਸੀਂ ਆਪਣੇ ਖਾੜੇ 'ਚ ਵੜਨਾ। ਤਾਂ ਇੱਦਾਂ ਹੀ ਸਵੇਰੇ 4 ਵਜੇ ਦਾ ਰਿਸਪੈਕਟ ਹੋ ਜਾਂਦੀ ਹੈ ਨਾ। ਹਾਂਜੀ। ਮੈਂ ਇੱਕ ਸਵਾਲ ਪੁੱਛਣੀ ਸੀ about obviously maybe ਜਦੋਂ ਲਾਈਕ ਫਾਈਟ ਕਰਦਾ ਸੀ ਕੰਪੀਟੀਸ਼ਨ ਹਨਾ, ਕਈ ਵਾਰੀ ਲਾਈਕ ਈਗੋ ਜਿਹੜਾ ਹਉਮੈ ਹੁੰਦਾ ਉਹ ਲਾਈਕ ਕਈ ਵਾਰੀ ਔਖਾ ਹੁੰਦਾ ਸੰਭਾਲਣ ਨੂੰ। ਜਦੋਂ ਕਈ ਵਾਰੀ ਲੱਗ ਜਾਂਦਾ ਕਿ ਉਹ ਮੈਂ ਕਰਦਾ, ਖੁਸ਼ ਹੋ ਜਾਂਦੇ ਜਿੱਤ ਕੇ ਹਨਾ, ਅਸੀਂ ਕਿੱਦਾਂ ਕੰਟਰੋਲ ਕਰ ਲੈਂਦੇ? ਸੋ ਕਈ ਵਾਰੀ ਲਾਈਕ ਜਦੋਂ ਤੁਸੀਂ ਕਿਸ ਨੂੰ ਲਾਈਕ ਨੌਕ ਆਊਟ ਕਰ ਲੈਂਦੇ ਜਿੱਤਦੇ ਲਾ, ਹੁਣ ਤੁਸੀਂ ਹੁਣ O2 'ਚ ਫਾਈਟ ਕਰਨ ਲੱਗੇ ਹੁਣ ਹਨਾ, ਇੱਕ ਕਈ ਵਾਰੀ ਮਨ 'ਚ ਆ ਜਾਂਦਾ ਕਿ ਉਹ ਵਾਓ ਇਹ ਵਧੀਆ ਮੈਂ ਇੱਦਾਂ ਕਰ ਲਿਆ। ਫਿਰ ਤੁਸੀਂ ਕਿੱਦਾਂ ਆਪਣੇ ਆਪ ਨੂੰ ਗਰਾਊਂਡ ਕਰ ਲੈਂਦੇ? ਮੀਨਸ ਜੇ ਜਿੰਨਾ ਮੈਂ ਤੁਹਾਡੇ ਸਵਾਲ ਸਮਝਿਆ, ਜੇ ਤਾਂ ਮਗੇ ਫਾਈਟ ਖੇਡਣ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਥੋੜੀ ਈਗੋ, ਆਈ ਥਿੰਕ ਫਾਈਟ ਖੇਡਣ ਦੇ ਟਾਈਮ ਹੋਣੀ ਚਾਹੀਦੀ। ਉਹ ਤੁਹਾਨੂੰ ਗੁੱਸਾ ਦਿਵਾਉਂਦੀ ਹੈ ਨਾ, ਉਹਨੇ ਤੁਹਾਨੂੰ ਜਗਾਉਣਾ ਚਾਹੀਦਾ ਹਨਾ। ਪਰ ਜਾਂ ਤੁਹਾਡਾ ਕੰਮ ਹਾਂ ਵੀ ਮੈਂ ਉਹਨੇ ਤੁਹਾਨੂੰ ਜਿੰਦਾ ਰੱਖਣਾ ਹੈ ਨਾ, ਉਹ ਥੋੜੀ ਈਗੋ ਤੁਹਾਨੂੰ ਜਿੰਦਾ ਹੀ ਰੱਖਣੀ ਪੈਂਦੀ ਹੈ। ਹਰੇਕ ਚੀਜ਼ ਥੋੜੀ ਹੋਣੀ ਚਾਹੀਦੀ ਆ, ਕਿਉਂਕਿ ਹਰੇਕ ਚੀਜ਼ ਦੀ ਲਿਮਟ ਆ। ਲਿਮਟ ਹੋਣੀ ਚਾਹੀਦੀ ਆ। ਏਦਾਂ ਹੈ ਕਿ ਓਵਰ ਦਾ ਲਿਮਟ ਹੋ ਗਈ। ਜੇ ਆਪਾਂ ਕਹਿ ਦਈਏ ਮੇਰੇ 'ਚ ਮੈਂ ਤਾਂ ਬੜਾ ਸ਼ਾਂਤ ਆ, ਸੰਤ ਬੰਦਾ, ਉਹਨੇ ਕੀ ਦੇ ਮੂੰਹ ਦੇ ਮੁੱਕਾ ਮਾਰਨ ਨੂੰ ਤਾਂ ਤਰਸ ਆਈ ਜਾਣਾ ਹਰ ਟਾਈਮ ਹਨਾ। ਉਹਨੇ ਕਿਹੜਾ ਵੀ ਯਾਰ ਮੈਂ ਕੀ ਕਰਨਾ ਹਨਾ। ਪ੍ਰਾਈਡ ਨਹੀਂ ਹੋਣਾ ਚਾਹੀਦਾ। ਹਾਂ, ਕਿ ਉਹ ਨਾ ਹੋਵੇ ਵੀ ਮੈਂ ਹੀ ਕਰ ਸਕਦਾ, ਮੈਂ ਵੀ ਕਰ ਸਕਦਾ, ਏਦਾਂ ਦੀ ਗੱਲ ਹੋਵੇ। ਐਨ ਹੋਵੇ ਮੈਂ ਹੀ ਕਰ ਸਕਦਾ, ਕਿਉਂਕਿ ਉਹ ਹਿਸਾਬ ਕਿਤਾਬ ਰੱਖੇ ਵੀ। ਜਿਵੇਂ 5 ਚੋਰ ਆ, ਉਹਨਾਂ ਨੂੰ ਕਹਿ ਕਾਫੀ ਲੋਕ ਕਹਿੰਦੇ 5 ਸ਼ੂਟ ਪਾਸੇ ਹੋਣੇ ਚਾਹੀਦੇ, ਇੱਦਾਂ ਹੋਣਾ ਚਾਹੀਦਾ। ਮੇਰੇ ਖਿਆਲ ਤੁਸੀਂ ਕਹਿੰਦੇ ਇਹਨਾਂ ਨੂੰ ਕੰਟਰੋਲ ਕਰ ਪਾਸੇ ਨਹੀਂ ਰੱਖਣੇ। ਉਹ ਵੀ ਥੋੜੀ ਚੀਜ਼ ਹਰ ਹੋਣੀ ਚਾਹੀਦੀ ਹੈ। ਥੋੜੀ ਚੀਜ਼ ਹਰੇਕ ਤਾਂ ਹੀ ਜਿੰਦਾ ਹੁੰਦਾ ਬੰਦਾ, ਨਹੀਂ ਤਾਂ ਜੇ ਸਿੱਧੀ ਪਲੇਨ ਇੱਕੇ ਹੈ ਨਹੀਂ, ਕੋਈ ਪਤਾ ਮਰਿਆ ਬਰਾਬਰ ਆ ਇੱਕ ਜੀ। ਜਿਹੜੇ ਹੁਣ ਇਹ ਜੋ ਜੰਗ ਦੇ ਵਿੱਚ ਵੀ ਆ ਉਹ ਤੇ ਪੂਰਾ ਚਾਹੀਦਾ ਵੀ ਮੈਂ ਸਾਰਿਆਂ ਨੂੰ ਚੱਕਣਾ। ਵੀ ਮੇਰੇ ਦਿਮਾਗ 'ਚ ਹੋਊਗਾ ਵੀ ਮੈਂ ਇਹਨੂੰ ਖਤਮ ਕਰਨਾ, ਪਰ ਜਦ ਫਾਈਟ ਥੋੜਾ ਕੰਮ ਨਿਬੜ ਗਿਆ, ਫਾਈਟ ਖਤਮ ਹੋ ਗਈ, ਚਾਹੇ ਜੋ ਵੀ ਰਿਜ਼ਲਟ ਆ, ਫਿਰ ਉਦੋਂ ਨਹੀਂ ਵੀ ਉਦੋਂ ਤੁਸੀਂ ਕਰੀਏ ਜਾਂ ਕੁਝ ਹੋਰ ਕਰੀਏ। ਇਹ ਵੀ ਇਦਾਂ ਹੀ ਹੁਣੇ ਪੋਡਕਾਸਟ ਕਹਿੰਦੇ ਸੀ, ਕਹਿੰਦੇ ਸੀ ਨਾ ਜਦੋਂ ਲੜਦੇ ਆ ਕਹਿੰਦੇ ਆਹ ਕੀ ਲੱਤ ਤੁਹਾਡੀ ਆ ਜਾ ਕੇ ਮਾਰੇ ਹਨਾ, ਮੁੜ ਕੇ ਕਹਿੰਦੇ ਨਹੀਂ ਸਾਰਾ ਕੁਝ ਠੀਕ ਆ, ਜਦੋਂ ਹੋ ਗਿਆ ਫਿਰ ਰਿਸਪੈਕਟ। ਹਾਂ ਵੀ ਗੱਲ ਮੁੱਕਦੀ ਹੈ, ਬਸ ਆਪਣਾ ਕੰਮ ਸੀਗਾ, ਕੰਮ ਨਿਬੇੜ ਲਿਆ। ਕੰਮ ਤੋਂ ਬਾਅਦ ਤਾਂ ਕੋਈ ਕਿਉਂਕਿ ਉਹ ਹੁਣ ਮਹਾਰਾਜ ਕਰਦਾ ਨਾ, ਫਿਰ ਬਾਅਦ ਜਦੋਂ ਹੋ ਗਿਆ ਤੇ ਤੁਸੀਂ ਪਿੱਛੇ ਜਾ ਕੇ ਸੋਚਦੇ ਕਿ ਉਹ ਮੈਂ ਇਹ ਕੀਤਾ, ਮੈਂ ਉਹ ਕੀਤਾ, ਫਿਰ ਇਹ ਹਉਮੈ ਦੀ ਗੱਲ ਆ ਗਈ ਨਾ। ਆਪਣੇ ਆਪ ਨੂੰ ਐਪਰੀਸ਼ੀਏਟ ਕਰਨਾ ਵੀ ਇੱਕ ਵਧੀਆ ਗੱਲ ਆ। ਜੇ ਨਹੀਂ ਕਰੋਗੇ ਤਾਂ ਉਹ ਇੱਕ ਟਾਈਮ ਤੇ ਬਾਅਦ, ਮੈਂ ਇਦਾਂ ਪਹਿਲਾਂ ਸ਼ੁਰੂ 'ਚ ਨਾ ਬਹੁਤ ਅਗਰੈਸਿਵ ਸੀਗਾ, ਬਹੁਤ ਜ਼ਿਆਦਾ ਅਗਰੈਸਿਵ। ਤੇ ਜਿਵੇਂ ਤੁਸੀਂ ਕਹਿੰਦੇ ਈਗੋ ਵਾਲੀ ਗੱਲ ਆ ਨਾ, ਮੈਨੂੰ ਐ ਹੁੰਦਾ ਮੇਰੇ ਪੰਜ ਮਾਰ ਕਿਵੇਂ ਗਿਆ ਇਹ। ਸ਼ੁਰੂ ਦੀ ਗੱਲ ਦੱਸਦਾ ਜੀ ਮੈਂ ਤੁਹਾਨੂੰ, ਮੈਨੂੰ ਐ ਹੁੰਦਾ ਮੇਰੇ ਪੰਜ ਮਾਰ ਕਿਵੇਂ ਗਿਆ ਇਹ, ਮੈਨੂੰ ਟੇਕ ਡਾਊਨ ਲੈ ਕਿਵੇਂ ਲਿੱਤਾ। ਆਈ ਥਿੰਕ ਮੇਰਾ ਇੰਪਰੂਵ ਹੋਇਆ ਇੱਕ ਲੈਵਲ। ਉਹ ਮੈਂ ਆਪਣੇ ਆਪ ਨੂੰ ਹੋਰ ਪੁਸ਼ ਕਰਦਾ ਸੀ, ਨਹੀਂ ਯਾਰ ਮੇਰਾ ਅੱਜ 500 ਡੰਡ ਲਾਇਆ, ਹੁਣ ਅਗਲੀ ਵਾਰ ਮੈਂ 700 ਲਾਉਣਾ, ਤਾਂ ਜਾ ਕੇ ਮੈਂ ਤਕੜਾ ਹੋਣਾ, ਫੇਰ ਨਹੀਂ ਮੈਂ ਪੱਟੀ ਲੱਗਣ ਹੈਗਾ। ਉਹ ਮੈਨੂੰ ਮੋਟੀਵੇਟ ਕਰਦਾ ਗਿਆ ਹਨਾ ਜੀ ਉੱਦਾਂ। ਪਰ ਉਹ ਤੇ ਬਾਅਦ ਹੌਲੀ ਬਾਅਦ 'ਚ ਮੇਰੇ ਕੋਚਿਸ ਕੋਈ ਇੱਦਾਂ ਦੇ ਆ ਗਏ, ਉਹ ਕਹਿੰਦੇ ਥੋੜਾ ਸ਼ਾਂਤ ਰਹਿ। ਫਿਰ ਵੀ ਆਹ ਜਿਹੜੀ ਤੁਹਾਡੀ ਗੱਲ ਦਿਮਾਗ ਚੱਲਦੀ ਹੈ ਨਾ, ਮੇਰੇ ਦਿਮਾਗ 'ਚ ਆ ਗਈ। ਮੈਂ ਕਿਹਾ ਨਹੀਂ ਯਾਰ ਹੁਣ ਪੂਰਾ ਸ਼ਾਂਤ ਹੋਣਾ,
ਵੀ ਆਹ ਚੀਜ਼ਾਂ ਨਹੀਂ ਕਰਨੀਆਂ ਹੈਗੀਆਂ, ਕੋਈ ਮਾਰ ਕੇ ਹੱਸ ਕੇ ਉਹ ਕਰ ਦੇਣਾ। ਵੀਰੇ ਮੈਂ ਹੇਠਾਂ ਬੈਠਾ ਨਹੀਂ ਹੁੰਦਾ ਤਾਂ ਕਦੇ ਆਪਾਂ ਗਰਾਊਂਡ ਚਲੇ ਜਾਂਦੇ ਨਾ, ਕੋਈ ਜਿਵੇਂ ਟੇਕ ਲਾਉਣ ਜਾਂ ਪੋਜੀਸ਼ਨ ਸਟਾਰਟ ਹੁੰਦੀ ਸੀ, ਮੈਂ ਇਹੋ ਜਿਹਾ ਆਪਣੇ ਆਪ ਨੂੰ ਸ਼ਾਂਤ ਕਰਿਆ, ਮੈਂ ਜਮੇ ਸ਼ਾਂਤ ਹੋ ਗਿਆ, ਗੁੱਸਾ ਹੀ ਨਾ ਆਵੇ, ਕੋਈ ਨਹੀਂ ਕਰ ਲਾ ਕੋਈ ਹੈ ਨਾ, ਇੱਕ ਨਾ ਹਿਸਾਬ ਦਾ ਮਾਈਂਡ ਸੈਟ ਇੱਕ ਦਾ ਬਣ ਗਿਆ। ਵੀਰੇ ਮੈਂ ਹੇਠੋਂ ਉੱਠਣਾ ਮੈਨੂੰ ਔਖਾ ਹੋ ਗਿਆ, ਜਾਂ ਗਰਾਊਂਡ ਤੋਂ ਨਾ ਵਾਪਸ ਪੈਰਾਂ 'ਤੇ ਆਉਣਾ ਔਖਾ ਹੋ ਗਿਆ। ਫਿਰ ਬਾਅਦ 'ਚ ਮੈਂ ਕਿਹਾ ਨਹੀਂ ਯਾਰ ਬਹੁਤ ਟਾਈਮ ਹੋ ਗਿਆ, 5-6 ਸਾਲ ਮੈਂ ਇੱਦਾਂ ਸੋਚਿਆ, ਮੇਰਾ ਗੇਮ 'ਚ ਵੀ 0 ਹੋ ਗਈ। ਮੈਂ ਕਿਹਾ ਯਾਰ ਅਗਰੈਸਿਵ ਹੋਣਾ ਪੈਣਾ। ਫਿਰ ਹੌਲੀ ਹੌਲੀ ਮੈਂ ਸਟਾਰਟ ਕਰਿਆ, ਫਿਰ ਉਹਨੂੰ ਕੰਟਰੋਲ ਕਰਨਾ ਸਿੱਖਿਆ ਵੀ ਹਾਂ ਵੀ ਇੱਦਾਂ ਇੰਨਾ ਕੰਟਰੋਲ ਠੀਕ ਆ, ਇੰਨਾ ਸਹੀ ਹੈ। ਮੈਂ ਕਿਹਾ ਸਾਰੀ ਚੀਜ਼ਾਂ ਹੋਣੀ ਜ਼ਰੂਰੀ ਨੇ। ਹੁਣ ਤੁਹਾਨੂੰ ਕਿੱਦਾਂ ਲੱਗ ਰਿਹਾ ਹਨਾ, ਤੁਸੀਂ ਲਾਈਕ ਪੰਜਾਬ ਤੋਂ ਆਏ ਹੁਣ O2 ਤੁਸੀਂ ਫਾਈਟ ਕਰਨ ਲੱਗੇ ਹੁਣ ਇੰਨੀ ਵੱਡੀ ਚੀਜ਼, ਇਹ ਵੀ ਹੁਣ ਮਾਲਕ ਦੀ ਕਿਰਪਾ ਦੀ ਗੱਲ ਹੈ ਹਨਾ। ਹਾਂਜੀ ਹਾਂਜੀ ਤੇ O2 ਨਾ ਹੈ ਬਹੁਤ ਇੰਗਲਿਸ਼ O2 ਮੈਂ ਲੜਦਾ ਵੱਡਾ ਅਰੀਨਾ ਹੈ। ਹਾਂਜੀ ਮੈਂ ਇਹ ਤੋਂ ਪਹਿਲਾਂ ਮੈਂ O2 'ਚ ਖੇਡਿਆ ਸੀ ਨਾ ਜੀ, ਮੈਂ ਗਿਆ ਕੇਜ ਵਾਰੀਅਰਸ ਕੇਜ ਵਾਰੀਅਰ ਮੈਂ ਨਾ ਦੇਖੀ ਗਿਆ O2, ਮੈਂ O2 ਦਾ ਨਾਮ ਸੁਣੀ ਗਿਆ ਨਾ, O2 ਪਹਿਲਾਂ ਕਿ ਕਬੱਡੀ ਇੱਕ ਵਾਰ ਕਬੱਡੀ 'ਚ ਆਪਣੇ ਕੱਪ ਸ਼ੁਰੂ ਹੋਏ ਤੇ ਨਾ ਉਹਦੇ O2 'ਚ ਹੋਏ ਸੀਗੇ, ਉਦੋਂ ਮੈਨੂੰ ਪਤਾ ਲੱਗਿਆ ਕਿ O2 ਬਹੁਤ ਵੱਡੀ ਚੀਜ਼ ਆ। ਤੇ ਮੈਂ ਪਹਿਲੀ ਵਾਰ ਦੇਖਿਆ, ਅਸੀਂ ਤਿੰਨੇ ਜਾਣੇ ਜਾਈਏ ਅੰਦਰ ਨੂੰ, ਮੈਂ ਦੱਸਣ ਕਹਿੰਦੇ ਵੀ O2 ਹਨਾ, ਮੈਂ ਦੇਖ ਕੇ ਜਿਵੇਂ ਕਹਿੰਦੇ ਸ਼ੌਕ ਹੋ ਗਿਆ, ਐਡੀ ਬੜੀ ਜਗ੍ਹਾ ਤੇ ਖੇਡਣਾ ਹੈਗਾ। ਤੇ ਇੱਕ ਵਾਰ ਮੈਂ ਫਿਲੀਪੀਨ ਦੇ ਵਿੱਚ ਖੇਡਿਆ ਸੀਗਾ, ਮੁਹੰਮਦ ਅਲੀ ਜਿੱਥੇ ਖੇਡਿਆ ਸੀ, ਤੇ ਮੈਂ ਉੱਥੇ ਖੇਡਿਆ, ਤੇ ਮੈਨੂੰ ਉਹ ਸਾਰੀ ਚੀਜ਼ਾਂ ਦੇਖ ਕੇ ਨਾ ਥੋੜਾ ਬਹੁਤ ਖੁਸ਼ ਜਿਹਾ ਹੁੰਦਾ ਮਨ ਵੀ ਨਹੀਂ ਕਿਤੇ ਵਧੀਆ ਚੀਜ਼ ਦੇ ਖੇਡਣ ਲੱਗੇ ਹਨਾ, ਵੀ ਕਿਸੇ ਨੂੰ ਦੱਸਣ ਲੱਗੇ ਵੀ ਐਂ ਹੋਊਗਾ ਵੀ ਨਹੀਂ ਮੈਂ O2 'ਚ ਖੇਡਿਆ। ਤੇ ਹੁਣ ਐਤਕੀ ਦੱਸੂਗੇ ਵੀ O2 'ਚ ਜਿੱਤੇ ਆ, ਟਾਈਟਲ ਬਣਾ ਕੇ ਲਿਆਵਾਂਗੇ ਉੱਥੋਂ। ਏਡੀ ਵੱਡੀ ਗੱਲ ਆ ਨਾ। ਹਾਂਜੀ ਪੰਜਾਬ ਦਾ ਮੁੰਡਾ ਹਨਾ, ਯਾ ਚਮਕੌਰ ਸਾਹਿਬ ਤੋਂ ਹਾਂਜੀ ਯਾ ਆ ਕੇ ਇੱਥੇ O2 ਦੇ ਵਿੱਚ ਕਿਸੇ ਨਾਲ ਲਾਣਾ ਪ੍ਰੋਫੈਸ਼ਨਲ ਫਾਈਟ ਦੇ ਵਿੱਚ ਏਡੀ ਵੱਡੀ ਗੱਲ ਆ, ਇਜ਼ ਅ ਬਿਗ ਸੈਲੀਬ੍ਰੇਸ਼ਨ ਬ੍ਰੋ। ਹੁਣ ਅੱਜ ਕੱਲ੍ਹ ਸਿੱਧੂ ਮੂਸੇਵਾਲਾ ਦਾ ਕਿੰਨਾ ਲੋਕ ਕਰਦੇ ਹਨ, ਚਾ ਵਧੀਆ ਗੋਰਾ ਸੀ ਸਿੱਧੂ ਮੂਸੇਵਾਲਾ ਨਾ, ਪਰ ਹੁਣ ਇੱਦਾਂ ਹੋਣਾ ਚਾਹੀਦਾ ਕਿ ਰੋਲ ਮਾਡਲ ਜਿੱਦਾਂ ਯੂ ਨੋ ਲਾਈਕ ਤੁਸੀਂ ਹੁਣ ਅੰਬਰੇਸ ਕਰਦੇ ਆ ਨਾ ਸੰਤ ਸਿਪਾਹੀ ਹੈ ਨਾ, ਤੁਸੀਂ ਨਾਲੇ ਆਪਣਾ ਨਿਤਨੇਮ ਕਰਦੇ ਨਾਲੇ ਤੁਸੀਂ ਯੂ ਨੋ ਆਪਣੇ ਆਪ ਨੂੰ ਤਿਆਰ ਰੱਖਦੇ ਹੈ ਨਾ, ਇੱਦਾਂ ਦਾ ਸਾਨੂੰ ਰੋਲ ਮਾਡਲ ਚਾਹੀਦਾ। ਸਾਡਾ ਪੰਜਾਬ ਤੋਂ ਆਇਆ, ਸੋ ਗੁਰੂ ਕਿਰਪਾ ਨਾਲ ਹੋਪਫੁਲੀ ਜਿੰਨਾ ਆਪਾਂ ਸਪੋਰਟ ਕਰ ਸਕਦੇ ਆਪਾਂ ਕਰੂੰਗੇ ਹੈ ਨਾ, ਆਪਾਂ ਰੈਕਗਨਾਈਜ਼ ਕਰਦੇ ਤੁਸੀਂ ਕਿੰਨਾ ਯੂ ਨੋ ਲਾਈਕ ਕਿੰਨਾ ਯੂ ਨੋ ਡਿਟਰਮਿਨਡ ਫੋਕਸਡ ਸਿੰਗਰ ਹੈ ਨਾ। ਸੋ ਮਹਾਰਾਜ ਕਿਰਪਾ। ਇੱਕ ਹੋਰ ਮੈਂ ਪੁੱਛਣਾ ਸੀ, ਸੋ ਲਾਈਕ ਅੱਜ ਕੱਲ੍ਹ ਲੋਕ ਇਸ ਲਾਈਕ ਸਾਡਾ ਕਮਿਊਨਿਟੀ 'ਚ ਨੋਰਮਲ ਚੀਜ਼ ਬਣ ਗਈ ਅਨਫੋਰਚੂਨੇਟਲੀ ਕਿ ਸ਼ਰਾਬ ਪੀਣ ਨੂੰ ਹੈ ਨਾ, ਤੁਹਾਡਾ ਕੀ ਮੈਸੇਜ ਹੈ ਲੋਕਾਂ ਨੂੰ ਕਿ ਆਪਣੇ ਲੋਕਾਂ ਨੂੰ ਕਿ ਸ਼ਰਾਬ ਪੀਂਦਾ ਹਾਊ ਕੈਨ ਦੇ ਡੀਲ ਵਿਦ ਦੈਟ? ਕਈ ਲੋਕ ਨੂੰ ਪਤਾ ਇੱਕ ਰਾਤ ਪੀ ਕੇ ਫਿਰ ਅਗਲੇ ਸਵੇਰੇ ਉੱਠ ਕੇ ਪਤਾ ਨਹੀਂ ਪੀਣਾ ਚਾਹੀਦਾ ਸੀ ਫਿਰ ਪੀ ਲੈਂਦੇ ਹੈ ਨਾ, ਤੁਹਾਡਾ ਕੀ ਲਾਈਕ ਇਹਨਾਂ ਨੂੰ ਮੈਸੇਜ ਆ? ਪਹਿਲਾਂ ਤਾਂ ਵੀਰੇ ਥੋੜਾ ਧੰਨਵਾਦ ਹੈ ਨਾ, ਹੁਣ ਸਿੰਘ ਗਿਆ ਹੈ ਨਾ, ਪਹਿਲੀ ਗੱਲ ਮੇਰੇ ਅੰਦਰੋਂ ਵਧੀਆ ਲੱਗਿਆ ਵੀ ਸਿੰਘ ਹੈ ਨਾ, ਵਧੀਆ ਲੱਗਿਆ ਉਹ ਸ਼ਬਦ ਸੁਣ ਕੇ ਵਧੀਆ ਲੱਗਿਆ। ਤੇ ਜਿਹੜਾ ਦਾਰੂ ਰਹੀ ਗੱਲ ਦਾਰੂ ਦੀ ਹੈ ਨਾ, ਇਹ ਮਤਲਬ ਦਾਰੂ ਦਾ ਹੁਣ ਕਿਆ ਕਹਿ ਦਈਏ, ਜਿਵੇਂ ਮਾਹੌਲ ਇੱਦਾਂ ਦਾ ਹੈ ਨਾ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ એનર્ਜੀ ਬਹੁਤ ਜ਼ਿਆਦਾ ਵੀਰੇ ਆਪਣੇ ਲੋਕਾਂ 'ਚ ਬਹੁਤ ਜ਼ਿਆਦਾ એનર્ਜੀ ਆ, ਉਹ એનર્ਜੀ ਕਿੱਧਰ ਨੂੰ ਡਾਇਰੈਕਸ਼ਨ ਕਿੱਧਰ ਨੂੰ ਦੇਣੀ ਆ ਉਹ ਨਹੀਂ ਆਪਾਂ ਨੂੰ ਪਤਾ ਹੈਗਾ, ਨਾ ਕੋਈ ਸਾਨੂੰ ਦੱਸਣ ਵਾਲਾ। ਤੇ ਇਹ ਵੀ ਚੀਜ਼ਾਂ ਹੁੰਦੀਆਂ ਹੈ ਕਿਉਂਕਿ ਹੁਣ ਐਡਾ ਬੜਾ ਪੰਥ ਆ ਹੈ ਨਾ, ਹੁਣ ਇਹਨੇ ਗਾਂਹ ਜਾ ਕੇ ਪੱਕਾ ਹੈ ਨਾ ਨੀਹਾਂ ਰੱਖ ਹੋ ਰਹੀਆਂ, ਹਾਲੇ ਤਾਂ ਆਪਣੇ ਨੀਹਾਂ ਚੱਲ ਰਹੀਆਂ ਹੈ ਨਾ, ਹਾਲੇ ਕੰਧ ਹਲੇ ਉੱਪਰ ਆਉਣੀ ਆ, ਹਾਲੇ ਜਿਵੇਂ ਕਹਿੰਦੇ ਹਲੇ ਜਵਾਕ ਵਾਲੇ ਪਹਿਰੇ 'ਚ ਬੱਚਿਆਂ ਵਾਲੇ ਹਲੇ ਸਿੱਖੀ ਜਵਾਕ ਨੇ, ਹਲੇ ਨੇ ਜਵਾਨੀ 'ਚ ਆਉਣਾ, ਉਹੀ ਫਿਰ ਇਹਨੇ ਵੱਡੀ ਹੋਣਾ ਹੈ ਨਾ, ਹਲੇ ਆਪਣੇ ਜਵਾਕਾਂ ਵਾਲੇ ਪਹਿਰੇ 'ਚ ਹੈ ਨਾ, ਜਿਵੇਂ ਕਹਿੰਦੇ 4-5 ਸਾਲ ਦਾ ਜਵਾਕ ਹੁੰਦਾ, ਆਪਣੀ ਸਿੱਖੀ ਹਲੇ ਉੱਥੇ ਆ। ਤੇ ਸਾਰੀ ਚੀਜ਼ਾਂ ਨਾਲ ਆਪਾਂ ਨੂੰ ਡੀਲ ਕਰਨਾ ਪੈਣਾ, ਜਿਵੇਂ ਪਹਿਲਾਂ ਗੱਲ ਕਰੀ ਸ਼ੁਰੂ ਦੇ ਵਿੱਚ ਵੀ ਉਹ ਚੀਜ਼ਾਂ ਦੇ ਵਿੱਚ ਦੀ ਹੋ ਕੇ ਲੰਘਣਾ ਪੈਂਦਾ, ਫਿਰ ਆਪਾਂ ਫੀਲ ਕਰ ਸਕਦੇ ਹਾਂ ਵੀ ਇਹਨੂੰ ਕਿੱਦਾਂ ਠੀਕ ਕਰਨਾ ਕਿੱਦਾਂ ਨਹੀਂ। ਕੱਲ੍ਹ ਨੂੰ ਆਪਾਂ ਸੋਚ ਲਓ ਵੀ ਆਪਾਂ ਬਹੁਤ ਵੱਡੀ ਕੰਪਨੀ ਖੜੀ ਕਰ ਲਈਏ, ਸਾਨੂੰ ਪਤਾ ਨਹੀਂ ਵੀ ਟੈਕਸ ਦਾ ਕੀ ਹਿਸਾਬ ਕਿਤਾਬ ਹੁੰਦਾ, ਵੀ ਉਹਦੇ ਵਿੱਚੋਂ ਆਪਾਂ ਨੰਗੇ ਨਾ ਹੋਈਏ ਜਾਂ ਬੈਂਕਰਪਸੀ ਵਿੱਚੋਂ ਨੰਗੇ ਨਾ ਹੋਈਏ। ਫਿਰ ਜਦੋਂ ਐਡੀ ਬੜੀ ਕੰਪਨੀ ਬਣ ਗਈ, ਜੇ ਉਦੋਂ ਕੋਈ ਬੈਂਕਰਪਸੀ ਵਗੈਰਾ ਹੋ ਗਈ ਫਿਰ ਉਹਨੂੰ ਤਾਂ ਗਿਰਨਾ ਹੀ ਆ। ਹੁਣ ਆਪਾਂ ਪਹਿਲਾਂ ਹੀ ਸਾਨੂੰ ਪਤਾ ਵੀ ਕਿਵੇਂ ਹੁੰਦਾ ਕਿਵੇਂ ਨਹੀਂ, ਇਹ ਤਾਂ ਆਪਾਂ ਨੂੰ ਪੇਪਰ ਪੈਣ ਲੱਗੇ ਆਪਾਂ ਨੂੰ ਸਿਖਾਏ, ਆਪਣੇ ਲੈਸਨ ਚੱਲ ਰਹੇ ਆ, ਕਲਾਸਾਂ ਚੱਲ ਰਹੀਆਂ, ਦਾਰੂ ਹੋ ਗਈਆਂ ਜਾਂ ਹੋਰ ਹਿਸਾਬ ਕਿਤਾਬ ਹੋ ਗਏ, ਆਪਣੇ ਲੈਸਨ ਚੱਲ ਰਹੇ ਆ। ਇਹ ਆਪਾਂ ਨੂੰ ਪੱਕੇ ਕਰਨ ਵਾਸਤੇ ਵੀ ਭਾਈ ਸਾਂਭ ਲਓ, ਇਹ 'ਚ ਆਹ ਬੰਦੇ ਐਕਸਪਰਟ ਆਉਣੇ ਚਾਹੀਦੇ ਆ। ਹੁਣ ਜਦੋਂ ਤੁਹਾਨੂੰ ਨੌਲੇਜ ਵਾਲਾ ਕਿ ਆਪਣਾ ਕਹਿੰਦੇ ਮੀਡੀਆ ਮਿਲ ਗਿਆ ਤੁਹਾਨੂੰ ਹੈ ਨਾ, ਅੱਗੇ ਥੋੜੀ ਐਗਜ਼ਾਮਪਲ ਦੇ ਦਈਏ, ਸਾਨੂੰ ਮਿਲ ਗਿਆ ਵੀ ਟ੍ਰੇਨਿੰਗ ਕਿੱਦਾਂ ਕਰਨੀ ਆ, ਤੇ ਜੇ ਕਿਸੇ ਬੰਦੇ ਦੀ ਕੰਪਨੀ ਖੋਲਤੀ ਉਹਨੇ ਫਾਈਟਾਂ ਦਵਾਤੀਆਂ ਹੈ ਨਾ, ਜਿੱਦਾਂ ਵੀ ਆ,
ਤਾਂ ਸਾਰਿਆਂ ਦੀ ਆਪਣੀ ਆਪਣੀ ਹੁਣ ਡਿਊਟੀ ਲੱਗ ਰਹੀ ਹੈ, ਤੁਹਾਨੂੰ ਆਪਣੀ ਕਲਾਸਾਂ ਹੀ ਚੱਲ ਰਹੀਆਂ ਮੈਂ ਇਦਾਂ ਕੋਈ ਨਹੀਂ ਆਪਣੇ ਨਾਲ ਕੋਈ ਮਾੜਾ ਹੋ ਰਿਹਾ ਮੁੰਡੇ ਦਾਰੂ ਪੀਣ ਲੱਗੇ। ਇਹ ਆਪਾਂ ਨੂੰ ਪੱਕਾ ਕਰਨ ਵਾਸਤੇ ਆ ਵੀ ਭਾਈ ਆਹ ਚੀਜ਼ਾਂ ਆਉਣੀਆਂ, ਇਹਨੂੰ ਤੁਸੀਂ ਗਾਂਹ ਜਾ ਕੇ ਡੀਲ ਕਿਵੇਂ ਕਰਨਾ। ਆਹ ਜਿਹੜੀ ਸੋਚ ਆ ਨਾ ਇਹਨੂੰ ਕਹਿੰਦੇ ਚੜ੍ਹਦੀ ਕਲਾ ਸੋਚ। ਮੀਨਿੰਗ ਮੰਨ ਲਿਆ ਜਿਹੜਾ ਕੁਝ ਹੋ ਰਿਹਾ ਉਹ ਵੀ ਠੀਕ ਆ ਹਾਂ ਹਨਾ ਵੀ ਜਿਹੜੇ ਹੁਣ ਜਿਹੜੇ ਤੁਸੀਂ ਕਹਿੰਦੇ ਇਹੀ ਤੁਸੀਂ ਕਹਿੰਦੇ ਨਾ ਵੀ ਜੋ ਹੁਣ ਜਿਹੜੇ ਪੀਂਦੇ ਆ ਉਹਨਾਂ ਦਾ ਹੁਣ ਲੈਸਨ ਹੋ ਰਿਹਾ। ਹਾਂ ਲੈਸਨ ਹੋ ਰਿਹਾ, ਉਹਨੇ ਆਪਣੇ ਜਵਾਕਾਂ ਨੂੰ ਪੀਣਾ, ਫਿਰ ਉਹਨਾਂ ਨੂੰ ਕੁਝ ਇਹ ਚੀਜ਼ ਦੇਖੀ ਤੁਸੀਂ ਨਹੀਂ ਛੱਡਣੀ ਆ ਹਨਾ ਪਲੈਸ ਜਾਣਾ ਚ ਭਲਾ ਅਗਲੇ ਜਾਣਾ ਚ। ਤੁਸੀਂ ਆਹ ਦੇਖ ਲਿਓ ਜੀ, ਜਿਹੜਾ ਬੰਦਾ ਨਸ਼ੇੜੀ ਹੋਊਗਾ ਜਾਂ ਦਾਰੂ ਪੀਂਦਾ ਹੋਊਗਾ ਉਹ ਆਪਣੇ ਗਾਹਾਂ ਜਵਾਕ ਨੂੰ ਐਸੀ ਤਾੜਨਾ ਦਊਗਾ ਨਾ, ਉਹ ਆਪਣੇ ਜਵਾਕ ਨੂੰ ਪੀਣ ਦਊਗਾ ਨਸ਼ਾ ਜਾ ਕਰਨੇ ਤਾਂ ਉਹਨੂੰ ਪਤਾ ਵੀ ਕਿੱਥੋਂ ਸ਼ੁਰੂ ਹੋਣਾ ਕਿੱਥੋਂ ਕਿਆ ਹੋਣਾ। ਪਰ ਐਦਾਂ ਹੀ ਆ, ਇਹ ਵਧੀਆ ਲੈਸਨ ਚੱਲ ਰਹੇ, ਇਹ ਉਹਨਾਂ ਦੀ ਸੇਵਾ ਲੱਗੀ ਹੋਈ ਹੈ ਵੀਰੇ। ਜਿੰਨੇ ਵੀ ਸ਼ਰਾਬੀ ਨੇ ਜੋ ਵੀ ਮਾੜੇ ਕੰਮ ਕਰਦੇ ਨੇ ਸਾਰਿਆਂ ਦੀ ਸੇਵਾ ਲੱਗੀ ਹੋਈ ਆ ਵੀ ਆਪਣੇ ਆਪ ਨੂੰ ਵਿਚਾਰੇ ਖਰਾਬ ਕਰ ਰਹੇ ਨੇ ਹਨਾ, ਗਾਂ ਆਪਣੀ ਪਨੀਰੀ ਨੂੰ ਸਹੀ ਕਰਨ ਵਾਸਤੇ। ਆਪ ਨੂੰ ਸੋਚ ਲਓ ਹਨਾ, ਕਈ ਲੋਕਾਂ ਨੂੰ ਸ਼ਰਾਬ ਪੀਂਦੇ ਆਪਣੇ ਹਨਾ, ਹਾਂ ਉਹ ਪੀ ਕੇ ਕੀ ਹੁੰਦਾ ਅੰਦਰੋਂ ਜੋਸ਼ ਜਾ ਹੁੰਦਾ, ਜੋਸ਼ ਜਾ ਕੇ ਕੀ ਹੁੰਦਾ ਮੈਂ ਏਦਾਂ ਕਰ ਦੂੰ ਮੈਂ ਉਦਾਂ ਹਨਾ। ਤੇ ਪਰ ਉਹ ਹੈਗੀ ਇਹ ਚੀਜ਼, ਉਹ ਹੈ ਉਹ ਕੰਨ ਵਾਲੀ ਜਿਹੜੀ ਚੀਜ਼ ਹੈ ਨਾ, ਮੈਂ ਏਦਾਂ ਕਰ ਦੂੰ ਉਦਾਂ ਕਰ ਦੂੰ, ਉਹ ਚੀਜ਼ਾਂ ਬਣੀਆਂ ਤਾਂ ਉਹ ਸਪਿਰਿਟ ਹੈਗੀ ਆ। ਉਹ ਜਿਹੜੀ ਸ਼ਰਾਬ ਉਹ ਛੇਤੀ ਦੇ ਦਿੰਦੀ ਆ ਅੱਗੋਂ ਨੂੰ, ਉਹਨੂੰ ਬੰਦੇ ਨੂੰ ਨਸ਼ਾ ਚੜ੍ਹ ਜਾਂਦਾ ਫਿਰ ਪੈ ਹੈਗਾ ਉਸ ਕੋਈ ਮਿਹਨਤ ਕਰਨ ਦੀ ਲੋੜ ਨਹੀਂ ਹੈ ਨਾ ਅਸਲ। ਪਰ ਉਹ ਮੀਨਿੰਗ ਉਹ ਜਿਹੜੀ ਐਨਰਜੀ ਜਿਹੜੀ ਤੁਸੀਂ ਗੱਲ ਹੁੰਦੀ ਆ ਉਹ ਬਹੁਤ ਵਧੀਆ, ਕਿਉਂਕਿ ਹਰੇਕ ਬੰਦੇ ਵਿੱਚ ਤੇ ਸ਼ਾਇਦ ਉਹਨਾਂ ਕੋਲ ਜ਼ਿਆਦਾ ਹੋਵੇ ਜਿਹੜੇ ਜ਼ਿਆਦਾ ਪੀ ਰਹੇ ਆ ਉਹਦੇ ਤੇ ਮੈਨੂੰ ਹੋਰ ਚੜੇ ਹਨ ਕਿਉਂਕਿ ਉਹਨਾਂ ਚ ਹੈਗੀ ਉਹ ਚੀਜ਼, ਉਹ ਆਪਣੀ ਬਰਨ ਕਰਦੇ ਕਿਸੇ ਤਰੀਕੇ ਬਰਨ ਕਰਦੇ ਮੁਗੇ ਉਹੀ ਐਂਡ ਦੇ ਕਲਾਸਾਂ ਚੱਲ ਰਹੀਆਂ, ਨਜ਼ਾਰੇ ਲਓ ਆਨੰਦ ਮਾਣੋ ਜੀ ਚੜ੍ਹਦੀ ਫਾਇਦਾ ਮਿਲੇਗਾ ਚੜ੍ਹਦੀ ਕਲਾ। ਉਸ ਲਾਇਕ ਮੈਂ ਵੀ ਜਾਣਦਾ ਕਿ ਮੁੰਡੇ ਨੂੰ ਨਾ ਜਿਹੜਾ ਆਪਣਾ ਪਿਓ ਨੂੰ ਦੇਖ ਕੇ ਪਿਓ ਦਾ ਦੇਖ ਲਿਆ ਸ਼ਰਾਬ ਪੀ ਕੇ ਕੀ ਹੁੰਦਾ ਪਿਓ ਨੂੰ ਹਨਾ, ਤੇ ਉਹਨੂੰ ਦੇਖ ਕੇ ਉਹ ਕਹਿੰਦਾ ਮੈਂ ਕਦੀ ਨਹੀਂ ਸ਼ਰਾਬ ਦੇਖ ਲਿਆ ਮੇਰਾ ਡੈਡ ਨੂੰ ਕੀ ਹੋਇਆ, ਮੇਰਾ ਅੰਕਲਸ ਨੂੰ ਕੀ ਹੋਇਆ ਹਨਾ, ਕਈ ਲੋਕ ਨੇ ਉਹਦਾ ਕਰਕੇ ਲਰਨ ਕਰ ਲਿਆ। ਸੋ ਸੇਮ ਥਿੰਗ ਤੁਸੀਂ ਕਹਿੰਦੇ ਆ ਵੀ ਸੀਇੰਗ ਦਿਸ ਐਂਡ ਸੱਚ ਜਿਹੜੇ ਤੇਰੇ ਹੁਣ ਜਵਾਬ ਹੈ ਹਨਾ, ਤੁਸੀਂ ਕਹਿੰਦੇ ਸਾਰੇ ਚੀਜ਼ਾਂ ਜੇ ਤੁਸੀਂ ਕਹਿੰਦੇ ਹੁਣ ਲਾਈਕ ਲੋਕ ਇੱਥੇ ਆ ਕੇ ਕੰਮ ਕਰਦੇ ਹਨਾ, ਮਿਹਨਤ ਕਰਦੇ, ਇਹ ਕੰਮ ਕਰਦੇ ਕਿਉਂਕਿ ਅੱਗੇ ਇਹ ਰੱਬ ਦਾ ਖੇਡ ਹੈ ਹਨਾ, ਅੱਗੇ ਫਿਰ ਉਹਦੇ ਬੱਚੇ ਫਿਰ ਸੋਚੂਗੇ ਹੁਣ ਮੇਰਾ ਬਾਬਾ ਇੱਥੇ ਆ ਕੇ ਮਿਹਨਤ ਕੀਤਾ, ਹੁਣ ਮੈਂ ਹੁਣ ਇੱਥੇ ਟਾਈਮ ਲਾ ਸਕਦਾ ਮਾੜਾ ਮੋਟਾ ਜਿੰਨਾ ਆਪਾਂ ਕਰ ਸਕਦਾ ਨਾ ਮਾਰਸ਼ਲ ਆਰਟਸ ਕਮਿਊਨਿਟੀ ਲਈ। ਤੇ ਹੁਣ ਸੇਮ ਥਿੰਗ ਜਿਹੜਾ ਹੁਣ ਸ਼ਰਾਬ ਦੀ ਗੱਲ ਤੁਸੀਂ ਹੁਣ ਕਹਿੰਦੇ ਆ ਕਿ ਇਹ ਵੀ ਹੁਣ ਸਿੱਖੂਗੇ ਲੋਕ, ਆਪਾਂ ਕੀ ਕਹਿ ਸਕਦੇ ਲੋਕਾਂ ਨੂੰ ਹਨਾ, ਇਹ ਆਪੇ ਰੱਬ ਕਰੋਦਾ ਆਪੇ ਅਗਲਾ ਜਨਰੇਸ਼ਨ ਸਿੱਖੂਗੇ। ਹੁਕਮ ਦੇ ਅੰਦਰ ਸਭ ਕੋ ਬਾਹਰ ਖੋਨਾ ਕੋਏ, ਇਹ ਚੱਕਰ ਹੁਕਮ ਦੇ ਅੰਦਰ ਹੀ ਸਾਰਾ ਕੁਝ। ਤਾਂ ਨਜ਼ਾਰੇ ਲੋ, ਖੁਸ਼ ਰਹੋ ਹਰ ਟਾਈਮ, ਸਿੱਖੀ ਚੱਲੋ ਬਸ। ਆਪ ਸਿੱਖਣ ਵਾਸਤੇ ਹੀ ਆ ਵੀਰੇ, ਸਿੱਖੀ ਧਰਮ ਕੋਈ ਨਾਮ ਨਹੀਂ ਹੈਗਾ, ਉਹਦੇ ਵਿੱਚ ਬਹੁਤ ਵੱਡੀ ਚੀਜ਼ ਆ। ਸਿੱਖੀ ਚੱਲੋ ਐ ਨਹੀਂ ਵੀ ਮੈਂ ਤਾਂ ਜਿੰਨੇ ਵੀ ਹੋਰ ਵੀ ਧਰਮ ਆ ਨਾ ਜੀ, ਮੈਂ ਸਾਰਿਆਂ ਦੀ ਗੱਲ ਸੁਣਦਾ, ਸਾਰਿਆਂ ਦੀ ਪਤਾ ਨਹੀਂ ਕਿੱਥੋਂ ਅੱਜ ਕੱਲ੍ਹ ਧਰਮਾਂ ਦਾ ਬਹੁਤ ਵੱਖਰਾ ਚੀਜ਼ ਬਣਾਤੀ, ਇੱਕ ਡਿਵਾਈਡ ਐਂਡ ਰੂਲ ਵਾਲਾ ਹਿਸਾਬ ਤਾਂ ਬਣਾਤਾ ਵੀ ਉਹ ਇੱਦਾਂ ਆਪਾਂ ਨੂੰ ਸਿੱਖ ਬਣਾਇਆ ਹਰੇਕ ਜਗ੍ਹਾ ਸਿੱਖਣ ਵਾਸਤੇ ਵੀਰੇ, ਹਰੇਕ ਬੰਦੇ ਤੋਂ ਸਿੱਖਣ ਵਾਸਤੇ। ਮਾੜੇ ਤੋਂ ਮਾੜੇ ਬੰਦਾ ਕੋਈ ਮਾੜਾ ਹੈ ਨਹੀਂ। ਆਹ ਜਿਹੜੀ ਗੱਲ ਇਹ ਸਾਡੇ 500 ਵਿੱਚ ਵੀ ਬਹੁਤ ਪ੍ਰੋਬਲਮ ਆ ਰਹੀ ਆ ਵੀਰੇ, ਕੋਈ ਨਹੀਂ ਬੇਸ ਬਣ ਰਿਹਾ। ਅਗਰ ਨਾ ਕਈ ਵਾਰੀ ਹੁਣ ਰਾਗ ਕੀਰਤਨ ਸਿੱਖਣਾ, ਉਹ ਕਹਿੰਦੇ ਉਹ ਨਹੀਂ ਉਹ ਨਾਮਧਾਰੀਏ ਕੋਲ ਉੱਠ ਗਏ, MMA ਸਿੱਖਣੀ ਆ ਉਹ ਉਹਨਾਂ ਕੋਲ ਉੱਠ ਗਏ, ਉਹ ਗੰਜੇ ਆ ਉਹ ਚਮਚੇਤਾ ਹੋ ਰਿਹਾ, ਉਹ ਮਾਰਸ਼ਲ ਆਰਟ ਸਿੱਖਣੇ ਆ ਉਹ ਗੋਰੇ ਸਿਖਾਉਂਦੇ ਆ, ਸ਼ਾਸਤਰ ਵਿਧੀ ਸਿੱਖਣਾ ਚਾਹੀਦਾ ਹਨਾ। ਗੱਤਕਾ ਕੋਈ ਗੱਤਕਾ ਸਿੱਖਦਾ ਉਹ ਕਹਿੰਦਾ ਨਹੀਂ ਉਹ ਸ਼ਾਸਤਰ ਵਿਧੀ ਸਿੱਖੇ, ਇਹ ਰੀਅਲ ਨਹੀਂ, ਇਹ ਪ੍ਰੈਕਟੀਕਲ ਨਹੀਂ ਹਨਾ। ਕੁਛ ਕਹੋਗੇ ਆਪਾਂ ਹੀ ਲਾਈ ਜਾਂਦੇ ਆ, ਆਪਾਂ ਇਹਨੂੰ ਲਿਮਿਟ ਕਰੀ ਜਾਂਦੇ। ਇਹ ਗੱਲਾਂ ਛੱਡੋ, ਇਹ ਗੱਲਾਂ ਨੂੰ ਜਿਹੜਾ ਸਿੱਖਦਾ ਉਹ ਸਾਰੇ ਪਾਸੋਂ ਸਿੱਖਦਾ। ਉਹ ਸਾਨੂੰ ਵੀ ਸੋਹਣੀ ਗੱਲ ਜਿਹੜਾ ਅੱਜ ਦਾ ਸਾਬ ਆ ਗਏ ਸੱਚੀ ਆ ਹਨਾ। Anything else? Should we just check up on Google? Guys, ਲਿਖੇ ਸੀਗੇ ਇਹਨਾਂ ਨੇ ਆਪਾਂ ਲਿਖੇ ਸੀਗੇ ਪਾਪਾ ਡੋੜ ਲਿਖਿਆ ਹੀ। I'm good try it. Have you got anything that you think we should ask yet that we haven't already discussed? I think we on. I think it has 100%. Let's check the question, isn't it? If there's anything else, just one last time. Yeah, I've done. The privilege They've done anything. ਇੱਕ ਚੀਜ਼ ਪੁੱਛਣੀ ਸੀ ਹਨਾ। ਹਾਂਜੀ, ਸ਼ਹੀਦਾਂ ਦੀ ਬਹੁਤ ਗੱਲ ਕੀਤੀ ਆ, ਸ਼ਹੀਦਾਂ ਤੋਂ ਡੈਫੀਨਿਟਲੀ ਤੁਹਾਨੂੰ ਬਹੁਤ ਕਿਰਪਾ ਪਈ ਆ, ਇਹ ਕੋਈ ਸ਼ੱਕ ਦੀ ਗੱਲ ਨਹੀਂ। ਜਿਹੜੇ ਵੀ ਕੋਈ ਸੁਣਦਾ ਆ ਨਾ ਗੱਲ ਨੂੰ, ਸ਼ਹੀਦ ਸਿੰਘਾਂ ਨੇ ਭਾਜੀ ਉਹਨਾਂ ਨੇ ਕਿਰਪਾ ਕੀਤੀ ਆ ਹਨਾ। ਤੁਹਾਡਾ ਫੇਵਰਟ ਸ਼ਹੀਦ ਕੌਣ?
ਕੋਈ ਹੈਗਾ? ਅਸ ਮਾਸਿਵ ਕਿਉਂ ਨਹੀਂ ਹੁੰਦਾ ਬੰਦੇ ਨੂੰ ਯਾ ਬੰਦਾ ਨਾ ਭਾਜੀ ਉਹਨਾਂ ਨੇ ਬਾਬਾ ਦੀਪ ਸਿੰਘ ਕਿਹਾ ਸੀ ਨਾ ਇਹ ਨਹੀਂ ਇੱਕ ਕਿ ਤੁਸੀਂ ਚਮਕੌਰ ਸਾਹਿਬ ਚ ਰਹੇ ਆ ਯਾਰ ਤਾਂ ਜੰਪਲ ਚਮਕੌਰ ਸਾਹਿਬ ਐਡੀ ਵੱਡੀ I can't even stress this man even ਮੈਂ like massive this is ਇੰਨੀ ਤੁਸੀਂ 96 ਕਰੋੜ ਦੀ ਗੱਲ ਕੀਤੀ ਹੈ ਤੁਸੀਂ ਨਿਹੰਗ ਸਿੰਘ ਬਣਨਾ ਚਾਹੁੰਦੇ ਤੁਸੀਂ ਆਪ ਤੁਹਾਡੇ ਆਪ ਲਫ਼ਜ਼ ਆ ਨਾ ਹੁਣ ਤੁਹਾਡਾ ਇਹ ਬਸ ਇੰਟਰਸਟਿੰਗ ਹੈ ਵੀ ਕਾਹ ਤੋਂ ਸ਼ਹੀਦ ਡੇਵਿਡ ਜਾਂ ਕੋਈ ਕਾਫੀ ਬਣੇ ਆ ਜਾਂ ਵੀਰੇ ਸ਼ਹੀਦ ਸਿੰਘ ਜਦ ਮੈਂ ਕਹਿੰਦਾ ਸ਼ਹੀਦ ਹੈ ਨਾ ਫੇਵਰਟ ਦੇ ਨਾਲ ਮੈਨੂੰ ਤਾਂ ਬਹੁਤ ਵੱਡੀ ਫੌਜ ਦੇਖਣ ਨੂੰ ਲੱਗ ਜਾਂਦੀ ਆ ਵੀ ਫੌਜ ਆ ਹੈ ਨਾ ਮੈਨੂੰ ਇੱਦਾਂ ਨਹੀਂ ਬਾਕੀ ਜੇ ਮੈਂ ਕਹਾਂ ਵੀ ਆਪਾਂ ਕਹਿੰਦੇ ਵੀ ਮੈਨੂੰ ਉਹਦੇ ਵਰਗਾ ਬਣਨਾ ਇੱਦਾਂ ਬਣਨਾ ਹੈ ਨਾ ਤਾਂ ਮੇਰੀ ਇੱਕ ਦਿਲੋਂ ਕਾਮਨਾ ਵੀਰੇ ਵੀ ਲਾਈਫ ਨਾ ਇੱਦਾਂ ਨਾ ਖਰਾਬ ਹੋਵੇ ਮੈਂ ਆਪਦਾ ਜੇ ਸ਼ਹੀਦ ਬਣਨਾ ਮੈਂ ਫੇਵਰਟ ਆਪਦੇ ਬਣੇ ਮੈਂ ਸ਼ਹੀਦ ਹੋਵਾਂ ਸ਼ਹੀਦੀ ਵਾਲੀ ਕਿਰਪਾ ਹੋਵੇ ਕਿਉਂਕਿ ਮਹਾਰਾਜ ਤੋਂ ਬਾਅਦ ਕਿਸੇ ਨੂੰ ਸਾਰਿਆਂ ਨੂੰ ਵੱਧ ਜਿਵੇਂ ਕਹਿ ਦਈਏ ਕੋਈ ਮਾਣ ਇੱਜ਼ਤ ਦਿੰਦਾ ਉਹ ਹੈਗਾ ਸ਼ਹੀਦ ਨੂੰ ਵਾਹਿਗੁਰੂ ਹੈ ਨਾ ਤਾਂ ਮੈਂ ਤਾਂ ਇਹੀ ਕਹੂੰਗਾ ਕਿਰਪਾ ਹੋਵੇ ਹੈ ਨਾ ਆਹ ਵਾਲੇ ਜਨਮ 'ਚ ਆਹ ਜਨਮ ਭਗਤੀ ਹੋ ਜਾਵੇ ਜਾਂ ਇੱਧਰ ਹੋ ਜਾਂ ਵੀ ਹੋਵੇ ਵਾਹਿਗੁਰੂ ਸ਼ਹੀਦੀ ਦਾ ਨਾ ਇੱਕ ਵਾਰ ਹਿਸਾਬ ਤਾਂ ਹੋਵੇ ਵਾਹਿਗੁਰੂ ਦਾ ਹੋਵੇ ਤਾਂ ਆਹੀ ਕਹਿਣਾ ਚਾਹੂੰਗਾ ਹੋਰ ਤਾਂ ਆਪਣਾ ਫੇਵਰਟ ਹੈ ਯਾਰ Who's your favorite? Do you know what? At the moment, it just goes in and out of people. You can't be that answer ਨਾ ਨਹੀਂ ਇਹ ਤਾਂ people like ਜਿਹੜੀਆਂ ਸਟੋਰੀਆਂ ਉਹਨਾਂ ਦੀਆਂ ਸਾਖੀਆਂ ਉਹ ਕਈ ਵਾਰੀ ਆਉਂਦੀਆਂ ਇੱਕ ਕਈ ਵਾਰੀ ਕਿਤੇ ਲੱਗਦੀ ਆ ਕਈ ਵਾਰੀ ਕਿਤੇ ਲੱਗਦੀ ਕਈ ਵਾਰੀ ਹਰੇਕ ਇੰਨੀਆਂ ਸ਼ਹੀਦੀਆਂ ਪਾ ਦਿੱਤੀਆਂ ਹਨਾ ਹਰੇਕ ਦਿਨ ਦਿੱਤੀਆਂ ਮਹੀਨੇ ਵੀਰੇ ਹਰੇਕ ਦਿਨ ਸ਼ਹੀਦੀ ਆ ਹਰੇਕ ਦਿਨ ਸ਼ਹੀਦੀ ਆ ਹਰੇਕ ਦਿਨ ਕੋਈ ਨਵੀਂ ਸ਼ਹੀਦੀ ਬਾਰੇ ਸੁਣਦਾ ਉਦੋਂ ਫਿਰ ਤੈਨੂੰ ਉਹਦਾ ਚੇਤਾ ਆਉਂਦਾ ਹੈ ਵੀਰੇ ਹਰੇਕ ਦਿਨ ਸ਼ਹੀਦੀ ਆ ਸ਼ਹੀਦ ਸਿੰਘ ਕੋਈ ਏਦਾਂ ਦੀ ਗੱਲ ਨਹੀਂ ਹੈਗੀ ਜੇ ਆਪਾਂ ਆਈ ਥਿੰਕ ਕੁਐਸਚਨ ਪੂਰਾ ਆਪਣਾ ਗਲਤ ਆ ਵੀ ਕੋਈ ਫੇਵਰਟ ਸ਼ਹੀਦ ਕਿੱਦਾਂ ਵੀਰੇ ਫੇਵਰਟ ਵਾਲੀ ਗੱਲ ਨਹੀਂ ਵੀਰੇ ਜਿਹਨੇ ਸ਼ਹੀਦੀ ਦੇਤੀ ਸ਼ਹੀਦ ਆ ਸ਼ਹੀਦ ਫੇਵਰਟ ਆ ਜਿਵੇਂ ਕਹਿੰਦੇ ਮੇਰੇ ਵਾਸਤੇ ਫੇਵਰਟ ਸ਼ਹੀਦ ਆ No, bro, I'm happy. This is a billion. Oh my God. ਭਾਜੀ Thank you. No, ਸੱਚੀ ਤੁਸੀਂ ਕੁਝ ਕਹਿਣਾ ਚਾਹੋਗੇ ਬਸ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਬਹੁਤ ਵਧੀਆ ਕੰਮ ਕਰ ਰਹੇ ਹੋ ਵੀਰੇ ਤੁਸੀਂ ਆਹ ਵੀ ਇਦਾਂ ਹੀ ਕਰਦੇ ਰਹੋ ਤੇ ਅਸੀਂ ਆਪਣਾ ਕੰਮ ਇਦਾਂ ਕਰਦੇ ਮਿਹਰ ਹੁੰਦੀ ਰਹੇ ਪ੍ਰਮਾਤਮਾ ਦੀ ਹੈ ਨਾ ਤੇ ਇਦਾਂ ਸਪੋਰਟ ਕਰਦੇ ਰਹੋ ਸਾਰਿਆਂ ਨੂੰ ਹੈ ਨਾ ਤੇ ਸਾਰੇ ਰਿਸਪੈਕਟ ਕਰੋ ਜਿਹੜੀ ਅੱਜ ਤੁਸੀਂ ਸਾਡੀ ਸਪੋਰਟ ਕੀਤੀ ਨਾ ਤੁਸੀਂ ਲੋਕਾਂ ਨੇ ਇੰਨੇ ਲੋਕਾਂ ਨੇ ਵੀਡੀਓ ਦੇਖਣੀ ਆ ਨਾ ਬਹੁਤ ਬਹੁਤ ਉਹਨਾਂ ਨੂੰ ਇਹਦੇ ਵਿੱਚ ਹੀ ਬਹੁਤ ਪਾਵਰ ਮਿਲਣੀ ਉਹਨਾਂ ਨੂੰ ਆਪਾਂ ਹੁਣ ਪੰਜਾਬੀ ਕਮਿਊਨਿਟੀ ਨੂੰ ਵੀ ਰੀਚ ਕਰਾਂਗੇ ਤਾਂ ਸਿਕੁਆਇਰ ਪ੍ਰੋਜੈਕਟ ਹੁਣ ਆਪਾਂ ਲਾਈਕ ਮੇਨਲੀ ਸਾਡਾ ਇੰਗਲੈਂਡ ਕਮਿਊਨਿਟੀ ਨੂੰ ਰੀਚ ਕਰਦੇ ਨਾ ਪਰ ਆਪਾਂ ਲਿਮਿਟ ਨਹੀਂ ਹੋਣਾ ਚਾਹੁੰਦੇ ਹੁਣ ਪੰਜਾਬੀ ਕਮਿਊਨਿਟੀ ਜਿਹੜੇ ਇੰਡੀਆ ਤੋਂ ਆਏ ਉਹਨਾਂ ਨੂੰ ਵੀ ਆਪਾਂ ਹੁਣ ਰੀਚ ਕਰ ਸਕਦੇ ਤੁਹਾਡੇ ਵਿਚਾਰ ਦੇ ਨਾਲ ਤੁਹਾਡਾ ਸਟੋਰੀ ਦੇ ਨਾਲ ਸੋ ਤੇ ਨਾਲੇ ਉਹਨਾਂ ਨੂੰ ਤੁਹਾਡੇ ਬਾਰੇ ਪਤਾ ਹੋਣਾ ਐਗਜ਼ੈਕਟਲੀ ਬਹੁਤ ਜ਼ਰੂਰੀ ਉਹ ਜ਼ਿਆਦਾ ਰਿਲੇਟ ਕਰ ਸਕਦੇ ਤੁਹਾਡੇ ਨਾਲ ਸਾਡੇ ਨਾਲ ਕਿੱਦਾਂ ਰਿਲੇਟ ਕਰ ਸਕਦੇ ਸਾਡਾ ਤਾਂ ਹੁਣ ਪੇਰੈਂਟਸ ਇੱਥੇ ਆ ਕੇ ਮਿਹਨਤ ਕਰਕੇ ਆਪਾਂ ਹੁਣ ਚਿਲ ਕਰਦੇ ਹੁਣ ਪਰ ਭਾਜੀ ਦਿਸ ਵੀਕਐਂਡ ਆਪਾਂ ਕੋਸ਼ਿਸ਼ ਕਰੂੰਗੇ ਇਹ ਵੀਡੀਓ ਰਿਲੀਜ਼ ਕਰਨ ਨੂੰ ਬਿਫੋਰ ਨੈਕਸਟ ਵੀਕਐਂਡ ਪਰ ਆਪਾਂ ਥੋੜਾ ਪ੍ਰਮੋਸ਼ਨ ਕਰ ਸਕਦੇ ਪਰ ਮੈਨੂੰ ਲੱਗਦਾ ਲੋਡ ਵੀ ਨਹੀਂ ਹੋਣੀ ਹੈ ਨਾ ਕਾਫੀ ਲੋਕ ਐਕਸਾਈਟਿਡ ਹੈ ਹੁੰਦਾ ਬਹੁਤ ਲੋਕ ਸਾਨੂੰ ਮੈਸੇਜ ਕਰਦੇ ਹਨਾ ਕਿਡਸ ਮੇਲਸ ਫੀਮੇਲਸ ਹਨਾ all sorts ਤੇ like I said 60 plus registrations ਹੈ ਹੁਣ ਜ਼ਿਆਦਾ ਵੀ ਹੋ ਗਏ so this weekend ਤੁਸੀਂ ਤੇ ਕੇਰੂ ਤੇ ਪਵ ਆਓਗੇ this weekend ਸੈਮੀਨਾਰ ਕਰਨ ਨੂੰ ਟ੍ਰੇਨਿੰਗ ਵੀ ਕਰੂੰਗੇ ਤੇ ਮਹਾਰਾਜ ਕਿਰਪਾ ਨਾਲ ਆਪਾਂ ਚੁੱਪਈ ਸਾਹਿਬ ਵੀ ਕਰੂੰਗੇ ਇਕੱਠੇ ਸੰਗਤ ਦੇ ਨਾਲ ਤੁਹਾਡੇ ਵਾਸਤੇ ਫਿਰ ਤੁਸੀਂ ਹੁਣ ਜੰਗ ਨੂੰ ਚੱਲੇ ਹਨਾ ਹਾਂਜੀ ਸੋ ਬਹੁਤ ਧੰਨਵਾਦ ਜੀ ਵਾਹਿਗੁਰੂ ਤੇ ਤੁਹਾਡਾ ਫਾਈਟ ਲਈ ਵੀ ਗੁੱਡ ਲੱਕ ਭਾਜੀ ਆਪਾਂ ਹੋਵਾਂਗੇ ਉੱਥੇ ਸਿਕੁਆਇਰ ਪਰ ਉੱਥੇ ਹੋਵਾਂਗੇ ਰਾਜ ਸਿੰਘ ਫਾਈਟ ਸਟਾਰ ਦਾ ਸਾਨੂੰ ਬਲੈਸ ਕੀਤਾ ਸਾਨੂੰ ਕਿਹਾ ਸਾਨੂੰ ਬੈਕ ਸਟੇਜ ਪਾਸ ਦਿੱਤਾ ਸੀ ਆਪਾਂ ਰਿਕਾਰਡ ਕਰ ਸਕਦੇ ਤੁਹਾਡਾ ਸਾਰਾ ਚਾਹਤੇ ਨਾਲ ਆਪਾਂ ਸਵਾਰ ਕੇ ਬਲੌਗ ਕਰ ਸਕਦੇ ਤੁਹਾਡਾ the whole day the whole event so the way-ins ਲਈ ਵੀ ਆਪਾਂ ਉੱਥੇ ਹੋਵਾਂਗੇ so good luck ਭਾਜੀ you clearly know what you're doing hana thank you allowing us to train with you today as well to see you and Kiru and Pav and that's it thank you so much Paolo ਵਾਹਿ ਖਾਲਸਾ ਵਾਹਿ ਫਤਿਹ ਵਾਹਿ ਜੀ ਫਤਿਹ